राम स्वरूप अणखी का नॉवल कोठे खड़क सिंह का भाग दूजा पहला अंक। असू दे नरात्या की रुत सी, तड़के का तारा चढ़न वाली। मलण अपने मंजे उत्ते उठिया, हारे च गोयां की अग उत्ते रखे पतीले च रात दे दुध की अद्धी गड़वी पाई। पतीले उत्ते ढक्कण उवें दा उवें देता, और रात नूं ही हारे की भुब्बल उत्ते दो पाथियां भन के रखता ते उत्ते पतीला धर दिंदा। पतीले दे पाणी च गुड़ ते चाह रात नूं ही पा दिंदा। पतीले ते ढक्कण रख दिंदा, सारी रात चाह गुड़ दा पाणी कड़ी जांदा। खेत नूं जाण वेले तड़के बस उहदे च दुध ही मिलाउंदा। इस तरह ही दी हुंदी सी मलण दी चाह। तड़के उठ के पहलां चाह दे फंडे उबालन ते फिर गुड़ पा के उबाला देण दा टटवैर उह तों नहीं हुंदा सी। चुल्हे च अग मचा के उहने हारे विचला पतीला चुल्हे ते धरता ते आप थाली च आटा गुन्नण लग पिया। लूण पा के मन्ना अरगियां चार पाणी हत्थ दीआं रोटियां ला लईआं। रोटियां नूं पौणे च धर के विच दो गंढे ते अंब दे अचार दी इक फाड़ी रख ली। मलण चोपड़ी रोटी नहीं खांदा सी, ना दाल सब्जी च कदे घिओ पाउंदा। कदे कदे उहदा चित करदा तां सियाळां च जम्मे होए घिओ दीआं डलियां नाल रोटी खांदा। पोटली दी रोटियां दी पोटली नूं उहने समोसे लड़ बन्निआ ते किले टंग दित्ता। तीले च पले नाल चाह दी बाटी भरी पी लई। खुरली कोल जा के देखिआ बलदां दे अद्धे कख रहिंदे सी। उन्हें बलदां दीआं बूथां भरिया, हटा के कखां च हत्थ मारिया, उन्हां दीआं पिट्ठां थापड़ियां। वह फिर काली नाल कख खाण लगे। काले रंग दे बांडे बलद नूं उहने गाल कढ़ी। उहनूं सिर हुरकण दी वाण सी। कुत्ते बिल्लियां ते कां चिड़ियां नूं वी हुरकदा रहिंदा। दूजा बग्गा बलद सील सी, काले नालों वड्डा कद, जोर भी बहुत है, जवाक उहदे सिंगां नाल खेडदे। चाह दी दूजी बाटी पीती, मोढे रोटियां वाला समोसा सुट्टिया किल्लियां नाल नालों बलद खोल के उहनां दे गलां च पंजाली पाई। पंजाली नाल हल बन के उह खेत नूं तुर पिया। पौ अजे पाटी नहीं सी। पहे पहे जा रिहा मलण सोच रिहा सी कि अज दुपहर तक उह बाकी रहिंदी सारी जमीन वाध आएगा। तिन वाहां पहलां पा के तिन्ने वार जमीन सुहाग दित्ती सी। वह चौथी वाह सी, धरती च खब्बल का तुखम भी नहीं रह गया सी। पहली वाह वेले ही खब्बल दीआं जड़ां जिहड़ियां उत्ते आ गईआं सी। उहने अपनी घरवाली दोवें मुटियार कुड़ियां ते छोटे मुंडे नूं नाल ला के सारे खेत चों भोरा भोरा करके चुगतीआं सी। दूजी वार नूं तां छड्डिआ ही कख नहीं सी ते हुण चौथी वाह वेले तां खेत दी मिट्टी बरीक रोड़ी दी शक्कर वर्गी बणी लगदी सी। दस घुमां दा कट्ठा खेत सी। उह सोच रिहा सी हुण सुहागी मार के उह खेत नूं तैयार बर तैयार रख देगा। उतली मिट्टी च जमण शक्ति इकट्ठी हो जाएगी, गिल उतां चढ़ आएगी, फिर मौका मिलदे ही अगेती कणक बीज देगा। इस वार उहदे कोल कणक दा बीज नहीं सी, पर उहने बीज वास्ते कणक झंडे तों पहले ही पुछ रखी सी। झंडा उहदा अपना ही बंदा सी, उहदे घर दी कणक हुंदी वी वधिया, मोटे मोटे दाणे वाली। मलण नूं इस गल दा डक्का वी हंदेसा नहीं सी कि झंडा सवाई लावेगा। कईआं नूं उह डूढ़ी लाउंदा, झंडे नाल उहदा घर दा संबंध है, इसे करके उहनूं सवाई लाएगा। पेड़ां वेले उह सवाई कणक मोड़ देगा, की फर्क पैंदा। दस घुमा कणक विचों तां दाणियां दे ढेर लग जाणे। टाली वाला खेत घंडा बन्ने दी जूह नाल जा लगदा, इह दूर सी। खेत जाण लई मलण नूं खासा संदेहा उठणा पैंदा। उहदा दूजा खेत तां पिंड दे नाल ही सी। इस खेत नूं उह भाई रूपे वाला खेत आखदा, पर इह थोड़ा सी, सारा 6 घुमा। मलण सोचदा भाई रूपे वाला खेत जे 10 घुमा हुंदा तां किन्ना चंगा सी, जां सारी जी सारी 16 घुमाई भाई रूपे वाले खेत दी पहली हुंदी, फिर तां बहुत ही सुखाला रहिंदा। टाली वाला खेत तां बहुत दूर सी, जिवें दूजे पिंड दी जमीन होवे। टाली वाले खेत दी जमीन बहुत नरोई सी, भाई रूपे वाले खेत दी जमीन इन्नी नरोई नहीं सी। इह जमीन रेतली सी, कपाह दी फसल इस च घट हुंदी सी, कणक भी घट ही हुंदी। इत्थे तां पशुआं वास्ते चारा बीज के रखदा, चरी गुआरा ते मक्की। पिंड नेड़े होण करके मक्की दीआं छल्लियां दी राखी भी हो जांदी। दोवां खेतां नूं ही कस्सी दा पाणी लगदा। हुण टाली वाले खेत नूं जा रिहा मलण सोच रिहा सी कि ऐतकी कणक दी फसल विच्चों मुकंदी मल दा सारा पैसा मोड़ देगा। वड्डी कुड़ी लखे दे विआह वेले जिहड़ा रुपया ब्याज उत्ते उहने लिया सी, उहदे विच्चों 2000 मुकंदी मल दा अजे रहिंदा सी। ਵੱਡੀ ਕੁੜੀ ਲੱਖੋ ਦੇ ਵਿਆਹ ਵੇਲੇ ਜਿਹੜਾ ਰੁਪਈਆ ਵਿਆਜ 'ਤੇ ਲਿਆ ਸੀ, ਉਹਦੇ 'ਚ 2000 ਮੁਕੰਦੀ ਬਲਦਾ ਅਜੇ ਰਹਿੰਦਾ ਸੀ। ਕੱਸੀ ਦੇ ਪੁਲ ਉੱਤੇ ਜਾ ਕੇ ਉਹਨੇ ਬਲਦਾਂ ਨੂੰ ਬੁਸ਼ਕਰ ਮਾਰੀ, ਉਹ ਖੜ੍ਹ ਗਏ। ਉਹਨਾਂ ਨੂੰ ਥਾਂ ਦੀ ਥਾਂ ਖੜ੍ਹੇ ਛੱਡ ਕੇ ਉਹ ਪੁਲ ਦੇ ਇੱਕ ਪਾਸੇ ਨੀਵੀਂ ਜਗ੍ਹਾ 'ਤੇ ਪਿਸ਼ਾਬ ਕਰਨ ਜਾ ਬੈਠਾ। ਮਨ 'ਚ ਹੀ ਕਹਿਣ ਲੱਗਿਆ, ਔਖੇ ਤਾਂ 3 ਸਾਲ ਹੋ ਲਏ,
ਵਿਆਜੂ ਪੈਸਾ ਮੋੜਨ 'ਚ ਹੀ ਰਹੇ। ਪਰ ਕੁੜੀ ਦਾ ਵਿਆਹ ਤਾਂ ਫੰਨੇ ਕੀਤਾ ਨਾ, ਕੇਰਾ ਤਾਂ ਮੰਨ ਗਏ ਸ਼ਰੀਕ। ਸਾਲਾ ਅੱਖ ਕਿਹੜਾ ਚੱਕਦਾ ਸਾਹਮਣੇ ਕੋਈ, ਸਾਰੇ ਗਵਾੜ ਦੀ ਪਿੱਠ ਲਾਤੀ, ਪ੍ਰਾਹੁਣੇ ਨੂੰ ਕੈਂਠਾ, ਘੋੜੀ ਤੇ ਜੋੜੀ, ਕੁੜੀ ਨੂੰ ਕਿੰਨਾ ਲਟਰ ਪਟਰ ਦਿੱਤਾ, ਸਾਰੀਆਂ ਟੂਮਾਂ ਪਾਈਆਂ ਤੇ ਮੈਂਸ ਦਿੱਤੀ ਸੱਜਰ ਸੂਈ ਦੁੱਧ ਪੀਣ ਨੂੰ। ਕਿਹੜਾ ਸਾਲਾ ਦੇ ਦੂ ਇੰਨਾ ਕੁਛ, ਕੇਰਾਂ ਤਾਂ ਨਾਮਾ ਜਾਦੀ ਕਰਤੀ ਸਾਰੇ ਭਵੇਹੇ 'ਚ। ਕਿਸੇ ਲੋਰ ਜੇ ਚਾ ਕੇ ਉਹਨੇ ਬਲਦਾਂ ਨੂੰ ਛੇੜਿਆ। ਕਾਲਾ ਇੱਕ ਵਾਰ ਆਪਣੀ ਵਾਣ ਬੁੱਧ ਅਨੁਸਾਰ ਹੁਰਕਿਆ ਤੇ ਫਿਰ ਸਿਰ ਝੁਲਾਉਂਦਾ ਸਿੱਧਾ ਹੋ ਕੇ ਚੱਲਣ ਲੱਗਿਆ। ਬੱਗਾ ਮਸਤ ਚਾਲ ਤੁਰਿਆ ਜਾ ਰਿਹਾ ਸੀ। ਮੱਲਣ ਚਿੱਤ 'ਚ ਵਿਉਂਤਾ ਬਣਾਉਣ ਲੱਗਿਆ ਕਿ ਮੁਕੰਦੀ ਮੱਲ ਦਾ 2000 ਤਾਂ ਉਹ ਐਤਕੀ ਦੀ ਹਾੜੀ ਵੇਲੇ ਲਾ ਹੀ ਜਾਏਗਾ। ਬੁੜਾ ਮਰਨ ਕਿਨਾਰੇ ਆ, ਬੁੜੇ ਦਾ ਹਕਾਮਾ ਫੱਟੇ ਚੁੱਕ ਕਰੇਗਾ। ਫਿਰ ਵੀ ਰਸਾਲਦਾਰ ਕਰਮ ਸਿੰਘ ਦਾ ਨਾਂ ਹੈ ਕੋਈ। ਮੱਲਣ ਦਾ ਬੁੱਢਾ ਬਾਪ ਰਸਾਲਦਾਰ ਕਰਮ ਸਿੰਘ ਅਜੇ ਜਿਉਂਦਾ ਸੀ, 80 ਤੋਂ ਉੱਤੇ ਦੀ ਉਮਰ ਸੀ। ਪਹਿਲੀ ਵੱਡੀ ਸੰਸਾਰ ਜੰਗ 'ਚੋਂ ਲੜਿਆ ਸੀ, ਫੂਈ ਫੂਈ ਕਰਕੇ ਪੈਸਾ ਜੋੜਿਆ। ਰਿਟਾਇਰ ਹੋਇਆ ਤਾਂ ਰੁਪਏ ਇਕੱਠੇ ਕਰਕੇ ਇਹ ਟਾਹਲੀ ਵਾਲਾ ਖੇਤ ਲੈ ਲਿਆ। ਉਦੋਂ ਇੱਥੇ ਕੀ ਸੀ? ਅੱਕ ਝਾੜ ਮਲੇ ਬੂਈਆਂ ਅਤੇ ਕਿੱਕਰਾਂ ਜੰਡ ਫਲਾਈਆਂ ਦੀ ਧਰਤੀ ਸੀ। ਕਿਤੋਂ ਉੱਚੀ ਕਿਤੋਂ ਨੀਵੀਂ, ਰਸਾਲਦਾਰ ਨੇ ਕਹੀ ਵੜ ਕੇ 2 ਸਾਲ ਦੇ ਵੇਲੀ ਮਿੱਟੀ ਨਾਲ ਮਿੱਟੀ ਹੋਇਆ, ਭੁੱਖਾਂ ਤੇਹਾਂ ਝੱਲੀਆਂ ਅਤੇ ਫਿਰ ਜਾ ਕੇ ਇਸ ਜ਼ਮੀਨ ਨੂੰ ਹਾਲੇ ਹੇਠ ਲਿਆਂਦਾ। ਲੋਕ ਕਹਿੰਦੇ ਰਸਾਲਦਾਰ ਤਾਂ ਭੂਤ ਹੈ, ਨਾ ਅੱਕਦਾ ਨਾ ਥੱਕਦਾ, ਦਿਨ ਰਾਤ ਲੱਗਿਆ ਰਹਿੰਦਾ, ਉਹਨੂੰ ਕੋਈ ਪਤਾ ਨਹੀਂ ਦਿਨ ਕਦੋਂ ਚੜ੍ਹਦਾ ਹੈ ਕਦੋਂ ਲੈਂਦਾ। ਕਰਾਹ ਲਵਾ ਕੇ ਧਰਤੀ ਪੱਧਰ ਕਰਵਾ ਲਈ। ਪਹਿਲੇ ਸਾਲ ਸਾਰੀ ਭੋਇੰ 'ਚ ਛੋਲੇ ਬੀਜਤੇ, ਫਿਰ ਛੋਲੇ ਹੋਏ, ਬੋਲਾਂ ਦੇ ਬੋਲ ਲੱਗ ਗਏ। ਫੌਜੀ ਬੰਦਾ ਸੀ, ਸਿਰੜੀ ਪੱਕਾ, ਫਿਰ ਤੁਰ ਕੇ ਜ਼ਮੀਨ ਨੂੰ ਕੱਸੀ ਦਾ ਪਾਣੀ ਵੀ ਲਵਾ ਲਿਆ। ਇੱਕ ਵਾਰ ਤਾਂ ਧੁੰਮਾਂ ਪਾਤੀਆਂ ਰਸਾਲਦਾਰ ਨੇ ਵਾਹੀ ਦੀਆਂ। ਸਾਰੀ ਉਮਰ ਉਹਨੇ ਦੇਹ ਤੋੜ ਕੇ ਕੰਮ ਕੀਤਾ, ਆਪਣੇ ਬਾਪ ਨਿੱਕਾ ਸਿੰਘ ਦੇ ਸਭ ਧੋਣੇ ਧੋਤੇ। ਪਰ ਰਸਾਲਦਾਰ ਕਰਮ ਸਿੰਘ ਫੋਕੇ ਸਮਾਜਿਕ ਰਸਮ ਰਿਵਾਜ਼ਾਂ 'ਚ ਵਿਸ਼ਵਾਸ ਨਹੀਂ ਰੱਖਦਾ ਸੀ। ਕਹਿੰਦਾ ਹੁੰਦਾ, ਇਹ ਸਭ ਫਜ਼ੂਲ ਖਰਚੀਆਂ ਨੇ, ਬੰਦਾ ਰੋਟੀ ਚੱਜ ਦੀ ਖਾਂਦਾ ਹੋਵੇ ਤਾਂ ਲੋਕ ਵੀ ਉਹਦੀ ਇੱਜ਼ਤ ਕਰਨਗੇ। ਉਹਦਾ ਬਾਪ ਮਰਿਆ ਤਾਂ ਉਹਨੇ ਬੜੇ ਸੰਕੋਚ ਨਾਲ ਖਰਚ ਕੀਤਾ। ਸ਼ਰੀਕੇ ਵਾਲੇ 2-4 ਮਹੀਨੇ ਗੱਲਾਂ ਕਰਕੇ ਚੁੱਪ ਹੋ ਗਏ। ਪਰ ਹੁਣ ਮੱਲਣ ਸੋਚ ਰਿਹਾ ਸੀ ਕਿ ਉਹ ਆਪਣੇ ਰਸਾਲਦਾਰ ਪਿਓ ਦਾ ਨਾਂ ਉੱਘਾ ਕਰੇਗਾ। ਮੱਲਣ ਦਾ ਦਾਦਾ ਮਰਿਆ ਤਾਂ ਉਹਦੀ ਉਮਰ ਛੋਟੀ ਸੀ, ਪਤਾ ਵੀ ਨਹੀਂ ਲੱਗਿਆ ਨਿੱਕਾ ਸਿੰਘ ਮਰ ਗਿਆ। ਨਾ ਲੱਡੂ ਪੱਕੇ, ਨਾ ਪੁੰਨਦਾਨ ਕੀਤਾ ਗਿਆ। ਉਹ ਖੇਤ ਪਹੁੰਚਿਆ ਤਾਂ ਚਿੱਟਾ ਦਿਨ ਚੜ੍ਹ ਆਇਆ ਸੀ। ਬਲਦ ਖੜਾ ਕੇ ਉਹਨੇ ਰੋਟੀ ਵਾਲਾ ਸਮੋਸਾ ਤੂਤ ਦੀ ਮੋਟੀ ਡਾਹਣੀ ਨਾਲ ਬੰਨ੍ਹਤਾ, ਪੰਜਾਲੀ ਨਾਲੋਂ ਹਲ ਖੋਲ੍ਹ ਕੇ ਸਿੱਧਾ ਕੀਤਾ, ਪੰਜਾਲੀ ਦੇ ਜੂਲੇ ਨਾਲ ਹਲ ਦਾ ਨਾੜ ਕੱਸ ਕੇ ਬੰਨਿਆ ਅਤੇ ਚੌ ਨੂੰ ਕੁਹਾੜੀ ਦੇ ਪੀਣ ਨਾਲ ਚੰਗੀ ਤਰ੍ਹਾਂ ਠੋਕ ਲਿਆ। ਵਾਹਿਗੁਰੂ ਦਾ ਨਾਂ ਲੈ ਕੇ ਬਲਦ ਛੇੜਦੇ ਲੰਮੀ ਰਾਲ ਵਗਣ ਲਈ ਅਤੇ ਫਿਰ ਓਰੇ ਉੱਤੇ ਓਰਾ ਚੜ੍ਹਨ ਲੱਗਿਆ। ਖੇਤ ਕੋਲ ਦੀ ਡੰਡੀ ਇੱਕ ਨਵਾਂ ਵਿਆਹਿਆ ਜੋੜਾ ਜਾ ਰਿਹਾ ਸੀ। ਕੋਈ ਘੰਡਾ ਬੰਨੇ ਤੋਂ ਬਹੂ ਲੈ ਕੇ ਭਾਈ ਰੂਪੇ ਨੂੰ ਜਾ ਰਿਹਾ ਸੀ। ਕੋਠਿਆਂ ਦਾ ਮੁੰਡਾ ਤਾਂ ਉਹ ਲੱਗਦਾ ਨਹੀਂ ਸੀ, ਹੋ ਸਕਦਾ ਭਾਈ ਰੂਪੇ ਦਾ ਵੀ ਨਾ ਹੋਵੇ, ਗਾਂਹ ਕਿਤੋਂ ਦਾ ਹੋਵੇ। ਪਰ ਉਹ ਘੰਡਾ ਬੰਨੇ ਵੱਲੋਂ ਆ ਰਹੇ ਸੀ, ਸਾਫ਼ ਸੀ ਕਿ ਉੱਥੋਂ ਦੀ ਕੁੜੀ ਸੀ। ਮੁੰਡੇ ਨੇ ਸਿਰ 'ਤੇ ਗੰਢੜੀ ਚੱਕੀ ਸੀ, ਬਹੂ ਮਗਰ ਮਟਾਕ ਮਟਾਕ ਪੈਰ ਧਰਦੀ ਤੁਰੀ ਜਾ ਰਹੀ ਸੀ। ਮੱਲਣ ਦੇ ਚਿੱਤ 'ਚ ਉਠਾਲ ਆਇਆ ਤਾਂ ਉਹ ਉੱਚੀ ਹੇਕ ਕੱਢ ਕੇ ਬੋਲ ਉੱਠਿਆ, ਪੱਟ ਫੁੱਲ ਗਏ ਤੁਰਿਆ ਨਾ ਜਾਏ ਭਾਰ ਗਰਾਰੇ ਦਾ। ਉਹਨੇ ਇੱਕ ਹੇਕ ਹੋਰ ਲਾਈ, ਤੇਰਾ ਡਿੱਗਿਆ ਰੁਮਾਲ ਫੜਾਵਾਂ ਡੰਡੀ ਡੰਡੀ ਜਾਣ ਵਾਲੀਏ। ਹਾਲੀ ਦੀ ਬੋਲੀ ਸੁਣ ਕੇ ਮੁੰਡੇ ਦੇ ਪੈਰਾਂ ਥੱਲੇ ਅੱਗ ਮੱਚ ਉੱਠੀ ਅਤੇ ਉਹ ਤੇਜ਼ ਤੇਜ਼ ਤੁਰਨ ਲੱਗਿਆ। ਬਹੂ ਦਾ ਜਿਵੇਂ ਕੰਨ ਰਸ ਗਿਆ ਹੋਵੇ, ਉਹਦੇ ਪੱਬ ਜੰਮ ਜੰਮ ਕੇ ਧਰਤੀ 'ਤੇ ਟਿਕਣ ਲੱਗੇ ਅਤੇ ਫਿਰ ਗਰਦਨ ਭੰਮਾ ਕੇ ਮੁੰਡੇ ਨੂੰ ਪਿੱਛੇ ਰਹਿ ਗਈ। ਬਹੂ ਨੂੰ ਕੁਝ ਆਖਿਆ, ਮੱਲਣ ਖਿਲਬਿਲੀਆਂ ਹੋ ਉੱਠਿਆ। ਉਹਨੇ ਬੱਗੇ ਨੂੰ ਪੁਰਾਣੀ ਲਾਈ, ਐ ਤੈਨੂੰ ਸੌੜ ਲੈ ਜੇ, ਸੂਰਜ ਸਿਰ 'ਤੇ ਆ ਖੜਾ। ਉਹਨੂੰ ਭੁੱਖ ਦੀ ਬੜੀ ਤੇਜ਼ ਲੱਗ ਗਈ। ਬਲਦਾਂ ਨੂੰ ਥਾਂ ਦੀ ਥਾਂ ਖੜਾਇਆ, ਪੰਜਾਲੀ 'ਚੋਂ ਅਰਲੀਆਂ ਕੱਢਤੀਆਂ, ਬਲਦਾਂ ਨੂੰ ਬਾਹਰ ਕੱਢ ਕੇ ਉਹਨੇ ਸਣੇ ਪੰਜਾਲੀ ਹਲ ਨੂੰ ਨੀਵਾਂ ਕਰਤਾ। ਬਲਦਾਂ ਦੀਆਂ ਨੱਥਾਂ 'ਚੋਂ ਰੱਸਾਂ ਖੋਲ੍ਹਤੀਆਂ, ਉਹਨਾਂ ਨੂੰ ਖਾਲਾਂ ਦੀਆਂ ਵੱਟਾਂ 'ਤੇ ਖੁੱਲ੍ਹਾ ਚਰਨ ਛੱਡਤਾ। ਝੁੰਬੀ 'ਚ ਜਾ ਕੇ ਤੌੜਾ ਚੁੱਕਿਆ, ਗੁਆਂਢੀ ਖੇਤ ਦੇ ਖੂਹ ਤੋਂ ਠੰਡੇ ਪਾਣੀ ਦਾ ਭਰ ਲਿਆਂਦਾ। ਉਹ ਲਸੂੜੇ ਦੀ ਥਾਂ ਥੱਲੇ ਉੱਚੇ ਥਾਂ ਬੈਠਾਣ ਵਾਹੇ ਵਾਹਣ ਵੱਲ ਝਾਕੀ ਜਾ ਰਿਹਾ ਸੀ। ਬੁਰਕੀ ਮੂੰਹ 'ਚ ਪਾ ਕੇ ਉਹ ਜੜ੍ਹਾਂ ਥੱਲੇ ਚੱਬਣ ਚਿੱਥਣ ਲੱਗਦਾ ਤਾਂ ਉਹਦੀ ਪੁੜਪੁੜੀ ਦੀਆਂ ਨਾੜਾਂ ਉੱਤੇ ਥੱਲੇ ਹੁੰਦੀਆਂ। ਉਹਨੇ ਅੰਦਾਜ਼ਾ ਲਾਇਆ ਕਿ ਚਾਹ ਪੀ ਕੇ ਉਹ ਅੱਜ ਸਾਰਾ ਖੇਤ ਨਿਬੇੜ ਦੇਗਾ, ਅੱਜ ਤਾਂ ਉਹ ਸਦਿਆਂ ਹੀ ਵਿਹਲਾ ਹੋ ਜਾਏਗਾ। ਜੇ ਉਹ ਦਿਨ ਖੜ੍ਹੇ ਪਿੰਡ ਪਹੁੰਚ ਗਿਆ ਤਾਂ ਜਾ ਕੇ ਕੇਸੀ ਨਹਾਏਗਾ। ਉਹਨੂੰ ਸਿਰ ਨਹਾਤੇ ਨੂੰ 15-20 ਦਿਨ ਹੋ ਗਏ ਸੀ। ਸਿਰ ਵਿੱਚ ਕਰ ਉਠਾਈ ਸੀ, ਖੁਰਕ ਹੁੰਦੀ ਰਹਿੰਦੀ, ਵਾਲਾਂ ਚੁੰਗਲਾਂ ਫੇਰ ਕੇ ਉਹ ਖੁਰਕ ਕਰਦਾ।
ਰੋਟੀ ਖਾ ਕੇ ਉਹਨੇ ਤੌੜੇ ਵਿੱਚੋਂ ਪਾਣੀ ਦਾ ਕਰਮੰਡਲ ਭਰਿਆ, ਮੂੰਹ ਨੂੰ ਹੱਥ ਲਾ ਕੇ ਪੀਣ ਲੱਗਿਆ। ਉਹ ਤਾਂ ਸਾਰਾ ਕਰਮੰਡਲ ਹੀ ਪੀ ਗਿਆ। ਉਹਨੂੰ ਜਿਵੇਂ ਸੁਰਤ ਜੀ ਆ ਗਈ ਹੋਵੇ, ਅੱਖਾਂ ਜਿਵੇਂ ਖੁੱਲ੍ਹ ਗਈਆਂ ਹੋਣ। ਉਹਦਾ ਜੀ ਕੀਤਾ ਉਹ ਲਸੂੜੇ ਥੱਲੇ ਬਿੰਦ ਝੱਟ ਸੁਸਤਾ ਲਵੇ, ਬਲਦ ਵੀ ਮੂੰਹ ਮਾਰ ਲੈਣਗੇ। ਉਹਨੇ ਧਰਤੀ ਨਾਲ ਪਿੱਠ ਲਾਈ ਸੀ ਕਿ ਉਹਨੂੰ ਪੰਜਾਲੀ ਦੇ ਨਾੜ ਦਾ ਖਿਆਲ ਆ ਗਿਆ, ਸਾਲਾ ਕੋਈ ਕੁੱਤਾ ਕਿੱਧਰੋਂ ਆ ਕੇ ਨਾੜ ਨੂੰ ਕੱਟ ਨਾ ਜਾਵੇ। ਇੱਕ ਦਿਨ ਉਹਦੇ ਨਾਲ ਐਵੇਂ ਜਿਵੇਂ ਹੋਇਆ, ਉੱਠਿਆ, ਹਲ ਨੂੰ ਪੰਜਾਲੀ ਨਾਲ ਬੰਨਣ ਵਾਲਾ ਚੰਮ ਦਾ ਨਾੜ ਖੋਲ੍ਹ ਲਿਆਇਆ, ਨਾੜ ਨੂੰ ਅੰਦਰ ਝੁੰਬੀ 'ਚ ਲਿਜਾ ਕੇ ਕਿੱਲੇ 'ਤੇ ਟੰਗਤਾ। ਝੁੰਬੀ ਦੇ ਸਰਕੜੇ 'ਚ ਥੁੰਨ ਕੇ ਰੱਖੀ ਗੁੜ ਚਾਹ ਦੀ ਪੋਟਲੀ ਨੂੰ ਕੱਢ ਕੇ ਵੀ ਉਹਨੇ ਦੇਖਿਆ ਅੱਜ ਜੋਗਾ ਸਮਾਨ ਹੈਗਾ ਸੀ, ਉਹ ਲਸੂੜੇ ਥੱਲੇ ਸਮੋਸਾ ਵਿਛਾ ਕੇ ਪੈ ਗਿਆ। ਉਹਦੀਆਂ ਪਲਕਾਂ ਭਾਰੀ ਹੋਣ ਲੱਗੀਆਂ। ਥੋੜ੍ਹੇ ਚਿਰ 'ਚ ਉਹਨੇ ਅੱਖਾਂ ਮੀਟ ਲਈਆਂ ਅਤੇ ਮੂੰਹ ਅੱਡ ਕੇ ਘਰਾੜੇ ਮਾਰਨ ਲੱਗਿਆ। ਆਪਣੇ ਜਾਣੇ ਉਹਨੇ ਬਿੰਦ ਝਾਟੀ ਅੱਖ ਲਾਈ ਹੋਏਗੀ ਕਿ ਉੱਠ ਕੇ ਬੈਠਾ ਹੋ ਗਿਆ। ਉਹਨੂੰ ਡਰ ਸੀ ਕਿਤੇ ਬਲਦ ਦੂਰ ਕਿਧਰੇ ਨਾ ਨਿਕਲ ਗਏ ਹੋਣ। ਬੱਗਾ ਤਾਂ ਸਾਹਮਣੇ ਖਾਲ 'ਚ ਖੜਾ ਸੀ, ਕਾਲਾ ਕਿਧਰੇ ਨਹੀਂ ਸੀ ਦਿਸਦਾ। ਉਹਨੇ ਉੱਠ ਕੇ ਦੇਖਿਆ ਦੂਰ ਜੰਡੀ ਥੱਲੇ ਜਾ ਬੈਠਾ ਸੀ। ਮੱਲਣ ਦੇ ਚਿੱਤ 'ਚ ਆਈ ਹੁਣ ਕੀ ਪੈਣਾ, ਸੂਰਜ ਤਾਂ ਕਦੋਂ ਦਾ ਟੇਢਾ ਹੋ ਗਿਆ। ਧਰਤੀ 'ਚ ਟੋਆ ਪੁੱਟ ਕੇ ਬਣਾਏ ਚੁੱਲ੍ਹੇ ਦੇ ਕੱਚੇ ਡਲਿਆਂ ਨੂੰ ਉਹਨੇ ਸੂਤ ਕੀਤਾ, ਟੋਏ 'ਚੋਂ ਸੁਆਹ ਬਾਹਰ ਕੱਢ ਕੇ ਅੱਗ ਬਾਲ ਲਈ, ਝੁੰਬੀ 'ਚੋਂ ਸੜੀ ਬਲੀ ਅਤੇ ਚਿਬਖੜੀ ਵੀ ਸਿਲਵਰ ਦੀ ਪਤੀਲੀ ਲਿਆਂਦੀ, ਪਾਣੀ ਨਾਲ ਅੰਦਰੋਂ ਧੋਤੀ, ਵਿੱਚ ਆਪਣੀ ਚਾਹ ਜੋਗਾ ਪਾਣੀ ਪਾ ਕੇ ਉਹਨੇ ਚੁੱਲ੍ਹੇ 'ਤੇ ਧਰਤਾ। ਝੁੰਬੀ ਦੇ ਛੱਪਰ 'ਚੋਂ ਚਾਹ ਗੁੜ ਲਿਆ ਕੇ ਵੀ ਪਾ ਤਾ। ਨੇੜੇ ਮਲਿਆਂ ਕੋਲ ਬੱਕਰੀਆਂ ਫਿਰ ਰਹੀਆਂ ਸੀ, ਝੋਰਾਂ ਦਾ ਮੁੰਡਾ ਕਿੱਕਰ ਥੱਲੇ ਬੈਠਾ ਧਰਤੀ 'ਤੇ ਮਿੱਟੀ ਦੀ ਢੇਰੀ ਬਣਾ ਕੇ ਉਹਨੂੰ ਸੋਟੀਆਂ ਮਾਰ ਮਾਰ ਖੇਡ ਰਿਹਾ ਸੀ। ਗਲਾਸ ਲੈ ਕੇ ਮਲਣ ਗਿਆ ਅਤੇ ਮੁੰਡੇ ਨੂੰ ਕਹਿੰਦਾ ਕਿਹੜੀ ਚੋਮਾ ਓਏ। ਮੁੰਡਾ ਬੋਲਿਆ ਜਿਹੜੀ ਮਰਜ਼ੀ ਦੇਖ ਲੈ ਮਾਮਾ, ਜੁੱਟੀ ਵਾਲੀ ਕੋਈ ਦੇਖ ਲੈ। ਚੱਲ ਨਾਲੇ ਚਾਹ ਦੀ ਘੁੱਟ ਪੀ ਲੈ, ਕਹਿ ਕੇ ਮੱਲਣ ਨੇ ਇੱਕ ਬੱਕਰੀ ਦਾ ਕੰਨ ਫੜਿਆ ਫਿਰ ਉਹਦੀ ਲੱਤ ਫੜ ਕੇ ਗਲਾਸ 'ਚ ਧਾਰਾ ਮਾਰਨ ਲੱਗਿਆ। ਅੱਧਾ ਗਲਾਸ ਕਰਕੇ ਉੱਠ ਖੜਾ, ਬੱਕਰੀ ਮੈਂ ਕਰਦੀ ਥਾਂ ਹੀ ਗੜੀ ਰਹੀ। ਮੱਲਣ ਨੇ ਉਹਨੂੰ ਦੁਬਾਰਾ ਚਾਹ ਨੂੰ ਕਿਹਾ ਤਾਂ ਮੁੰਡਾ ਕਹਿੰਦਾ ਚਾਹ ਨੂੰ ਕੀ ਆ ਮਾਮਾ, ਚਾਹ ਤਾਂ ਹੁਣ ਪਿੰਡ ਜਾ ਕੇ ਪੀਵਾਂਗੇ। ਆ ਖੜਾ ਪਿੰਡ, ਹੁਣ ਚੱਲਦਿਆਂ ਚੱਲਣ ਦਾ ਵੇਲਾ ਹੋ ਗਿਆ। ਮੁੰਡਾ ਘੰਡਾ ਬੰਨੇ ਦਾ ਸੀ, ਕੋਠੇ ਉਹਦੇ ਨਾਨਕੇ ਸੀ। ਚਾਹ ਪੀ ਕੇ ਮੱਲਣ ਨੇ ਬਲਦ ਜੋੜ ਲਏ, ਚਲੋ ਕਾਲਿਆ ਚਲੋ ਬਗਿਆ, ਥੱਲੇ ਬਈ ਸ਼ੇਰੋ ਨਹੀਂ ਰੀਸਾਂ, ਰੇਲ ਗੱਡੀ ਨੇ ਮੇਰੇ ਦੂਲੇ, ਮੂੰਹ ਭਿੱਜੇ ਬੋਲ ਉਚਾਰਨ ਮੱਲਣ ਉਰੇ ਕੱਢਣ ਲੱਗਿਆ। ਉਹਨੇ ਦਸ ਕੁ ਉਰੇ ਹੀ ਲਿਆਂਦੇ ਹੋਣਗੇ। ਘੰਡਾ ਬੰਨੇ ਦਾ ਗਊਆਂ ਦਾ ਵੱਗ ਧੂੜਾ ਉਡਾਉਂਦਾ ਪਿੰਡ ਨੂੰ ਮੁੜਿਆ ਜਾਂਦਾ ਉਹਨੇ ਦੇਖਿਆ। 50-60 ਗਊਆਂ ਵੱਛੀਆਂ, ਇੱਕ ਢੱਠਾ ਗਊਆਂ ਨਾਲੇ ਗਿੱਠ ਉੱਚਾ ਕੱਦ, ਵੰਨ ਉੱਤਰਵੀਂ ਰੰਗ ਕਾਲਾ, ਇੱਕ ਗੋਰੀ ਵਹਿੜ ਦੇ ਮਗਰ ਮਗਰ ਤੁਰਿਆ ਜਾ ਰਿਹਾ ਸੀ। ਹੋਕਾ ਪੀਂਦਾ ਇੱਕ ਬੰਦਾ ਵੱਗ ਦੇ ਮੂਹਰੇ ਮੂਹਰੇ ਅਤੇ ਇੱਕ ਜਣਾ ਮਗਰ ਮਗਰ ਹੋ ਹੋ ਕਰਦੇ ਜਾ ਰਹੇ ਸੀ। ਵੱਗ ਨੂੰ ਵੇਖ ਕੇ ਮੱਲਣ ਦੇ ਬਲਦਾਂ ਨੇ ਕੰਨ ਚੱਕੇ ਅਤੇ ਹੌਲੀ ਹੌਲੀ ਚੱਲਣ ਲੱਗੇ। ਮੱਲਣ ਨੇ ਦੋਵਾਂ ਦੀ ਇੱਕ ਇੱਕ ਪੁਰਾਣੀ ਮਾਰੀ ਤੋਂ ਪਹਿਲਾਂ ਵਾਂਗ ਹੀ ਤੱਤੇ ਹੋ ਕੇ ਤੇਜ਼ ਚੱਲ ਪਏ। ਹੁਣ ਤਾਂ ਇੱਕ ਰਾਹਲ ਹੀ ਬਾਕੀ ਸੀ। ਮੱਲਣ ਨੇ ਗੋਕਿਆਂ ਦੀਆਂ ਪੁੱਛਾਂ ਮਰੋੜੀਆਂ, ਦਿਨ ਖਾਸਾ ਢਲ ਚੜਿਆ ਸੀ। ਰਾਹਲ ਪੂਰੀ ਕਰਕੇ ਉਹਨੇ ਹਲ ਦਾ ਨਾੜ ਖੋਲ੍ਹਿਆ, ਉਲਟਾ ਕਰਕੇ ਹਲ ਨੂੰ ਪੰਜਾਲੀ ਨਾਲ ਬੰਨਿਆ, ਭਾਂਡਾ ਟਿੰਡਾ ਸਾਂਭ ਕੇ ਲੀੜਾ ਕੱਪੜਾ ਚੁੱਕ ਲਿਆ, ਜੋ ਝੁੰਬੀ 'ਚ ਰੱਖਣਾ ਸੀ ਰੱਖ ਦਿੱਤਾ ਅਤੇ ਫਿਰ ਬਲਦਾਂ ਨੂੰ ਪਹੇ ਪਾ ਲਿਆ। ਪਿੰਡ ਨੂੰ ਮੁੜ ਰਿਹਾ ਮੱਲਣ ਕੁਝ ਵੀ ਨਹੀਂ ਸੋਚ ਰਿਹਾ ਸੀ। ਹੁਣ ਤਾਂ ਉਹਦੇ ਦਿਮਾਗ 'ਚ ਇੱਕੋ ਗੱਲ ਸੀ ਕਿ ਉਹ ਦਿਨ ਖੜੇ ਖੜੇ ਜਾ ਕੇ ਕੇਸੀ ਨਾ ਲਵੇ। ਅੰਗ ਦੂਸਰਾ। ਘਰ ਪਹੁੰਚ ਕੇ ਮੱਲਣ ਨੇ ਪੰਜਾਲੀ ਨਾਲੋਂ ਹਲ ਖੋਹ ਲਿਆ, ਉਹਨੂੰ ਕੰਧ ਨਾਲ ਖੜਾ ਕਰਤਾ, ਬਲਦਾਂ ਦੇ ਗਲਾਂ 'ਚੋਂ ਪੰਜਾਲੀ ਲਾਈ ਤਾਂ ਛੂਟ ਵੱਟ ਕੇ ਕੁਰਲੀਆਂ 'ਤੇ ਜਾ ਖੜੇ। ਕੁਰਲੀਆਂ 'ਚ ਪਈ ਸੁੱਕੀ ਤੂੜੀ ਨੂੰ ਮੂੰਹ ਮਾਰਨ ਲੱਗੇ। ਕਿੱਲਿਆਂ ਨਾਲ ਬਲਦਾਂ ਦੇ ਰੱਸੇ ਬੰਨਦਿਆਂ ਮੱਲਣ ਦੇ ਨੇ ਮੀਤੋ ਨੂੰ ਹਾਕ ਮਾਰੀ ਅਤੇ ਕਿਹਾ ਉਹ ਚੁੱਲ੍ਹੇ ਪਾਣੀ ਤੱਤਾ ਧਰ ਦੇਵੇ, ਅੱਗ ਦਾ ਝੌਂਕਾ ਸਵਾਰ ਕੇ ਲਾਵੇ, ਉਹਨੇ ਸਿਰ ਨਹਾਉਣਾ। ਰਿੜਕਣੇ 'ਚ ਬਚੀ ਪਈ ਖੱਟੀ ਲੱਸੀ ਵੀ ਦੇਖੇ, ਨਹੀਂ ਤਾਂ ਇੱਕ ਛੰਨਾ ਗੁਆਂਢੀਆਂ ਦੇ ਘਰੋਂ ਮੰਗ ਲਿਆਵੇ। ਟੋਕਣੀ ਭਰ ਕੇ ਕੁੜੀ ਨੇ ਚੁੱਲ੍ਹੇ 'ਤੇ ਰੱਖੀ ਅਤੇ ਅੱਗ ਮਚਾਊ ਲੱਗੀ। ਮੱਲਣ ਨੇ ਬਲਦਾਂ ਦੀ ਖੁਰਲੀ ਸਾਫ਼ ਕੀਤੀ, ਫਿਰ ਉਹਨਾਂ ਮੂਹਰੇ ਨਵੇਂ ਕੱਖ ਲਿਆ ਕੇ ਪਾਤੇ। ਸਣੇ ਹਲ ਪੰਜਾਲੀ ਪਾਣੀ ਉਹ ਟੋਬੇ ਤੋਂ ਪੀ ਆਏ ਸੀ। ਝਲਾਨੀ 'ਚੋਂ ਧੂੰਆਂ ਨਿਕਲ ਕੇ ਅਸਮਾਨ ਨੂੰ ਚੜ੍ਹਨ ਲੱਗਿਆ। ਮੱਲਣ ਵਿਹੜੇ 'ਚ ਪੀੜ੍ਹੀ 'ਤੇ ਬੈਠ ਗਿਆ, ਕੁੜੀ ਨੂੰ ਪੁੱਛਿਆ ਮੀਤੋ ਤੇਰੀ ਮਾਂ ਕਿੱਥੇ ਆ? ਉਹ ਤਾਂ ਬਾਪੂ ਗਿੱਲਾਂ ਦੇ ਗਈ ਆ, ਕੋਈ ਆਇਆ ਵਿਆ ਉਹਨਾਂ ਦੇ, ਬੁਲਾਇਆ ਸੀ ਮਾਂ ਨੂੰ, ਕੁੜੀ ਨੇ ਸਧਾਰਨ ਜਿਹਾ ਜਵਾਬ ਦਿੱਤਾ। ਪਰ ਮੱਲਣ ਦਾ ਦਿਲ ਧੜਕਿਆ, ਕਿਤੇ ਪਰਾਉਣਾ ਨਾ ਹੋਵੇ ਉਹਨਾਂ ਦਾ। ਗਿੱਲਾਂ ਦੀ ਕੁੜੀ ਮਹਾਰਾਜ ਵੀ ਆਈ ਹੋਈ ਸੀ, ਉਹ ਤਾਂ ਧੀਆਂ ਵਾਲੀ ਸੀ, ਪਰਾਉਣਾ ਆਮ ਹੀ ਕੋਠੇ ਆਉਂਦਾ ਜਾਂਦਾ ਸੀ, ਸਿਆਣਾ ਅਤੇ ਮੰਨਿਆ ਦੰਨਿਆ ਬੰਦਾ ਸੀ। ਉਦੋਂ ਵੱਡਾ ਭਾਈ ਧੂਰਕੋਟ ਵਿਆਹਿਆ ਸੀ, ਵੱਡੇ ਭਾਈ ਦੇ ਸਾਲੇ ਦੇ ਮੁੰਡੇ ਨੂੰ ਮੱਲਣ ਦੀ ਵਿਚਕਾਰ ਲਈ ਕੁੜੀ ਮੀਤੋ ਦਾ ਸਾਕ ਲੈ ਗਿਆ ਸੀ। ਧੂਰਕੋਟ ਵਾਲਾ ਜੱਟ ਤਕੜਾ ਡਾਂਡੇ ਖਾਂਡੇ ਵਾਲਾ ਕਿਸਾਨ ਸੀ, ਵੱਡੀ ਕੁੜੀ ਲੱਖੋ ਜਿਹੜੀ ਭੈਣੀ
ਬਾਗੇ ਵਿਆਹੀ ਸੀ ਤੇ ਵਿਆਹ ਵੇਲੇ ਗਿੱਲਾਂ ਦਾ ਮਰਾਜ ਵਾਲਾ ਪ੍ਰਾਹੁਣਾ ਇੱਥੇ ਹੀ ਸੀ। ਉਹਨੇ ਲੱਖੇ ਦੀ ਖੱਟ ਦੇਖੀ ਸੀ, ਕਿੰਨਾ ਦੇਣ ਦਿੱਤਾ ਸੀ ਮੱਲਣ ਨੇ। ਮਹਾਰਾਜੀਆਂ ਤਾਂ ਦੰਗ ਰਹਿ ਗਿਆ, ਲੱਖੋ ਦੀ ਖੱਟ ਉੱਤੇ ਮੱਲਣ ਨੇ ਫੜ ਮਾਰੀ ਸੀ, ਤਿੰਨ ਨੇ, ਤਿੰਨਾਂ ਨੂੰ ਇੰਨਾ ਹੀ ਦੇਊਂ, ਛੱਪਰੀ ਦਾ ਭਾਵੇਂ ਕੱਖ ਨਾ ਰਹੇ। ਵੱਡੇ ਭਾਈ ਦੇ ਸਾਲੇ ਨਾਲ ਉਹਦੀ ਚੰਗੀ ਸਤਰੀ ਪੈਂਦੀ ਸੀ। ਉਹਦੇ ਮਨ 'ਚ ਉਸੇ ਦਿਨ ਤਾਰ ਵੱਜੀ ਸੀ ਕਿ ਉਹਨਾਂ ਵਿੱਚ ਘਰ ਲਈ ਮਿੱਤੋ ਦਾ ਸਾਗ ਧੂਰ ਕੋਟੀਆਂ ਦੇ ਲੈ ਜਾਏ। ਗਿੱਲਾਂ ਨਾਲ ਰਸਾਲਦਾਰਕਿਆਂ ਦੇ ਟੱਬਰ ਦਾ ਪੂਰਾ ਮੋਹ ਸੀ। ਖੇਤੀ ਪੱਤੀ ਵਾਲੇ ਇੱਕ ਵੇਲੇ ਇੱਕ ਦੂਜੇ ਨਾਲ ਵਿੜੀ ਉੱਤੇ ਜਾਂਦੇ, ਦੁੱਖ ਸੁੱਖ ਵੰਡਾਉਂਦੇ ਤੇ ਉੱਧਰੋਂ ਉੱਧਰੀ ਪੱਕ ਪੂਰਦੇ। ਮਹਾਰਾਜ ਵਾਲੇ ਪ੍ਰਾਹੁਣੇ ਨੇ ਮੀਤੇ ਦਾ ਸਾਕ ਮੰਗਿਆ ਤਾਂ ਮੱਲਣ ਨੇ ਹੁੱਬ ਕੇ ਆਖਿਆ ਸੀ, ਇਦੋਂ ਹੋਰ ਕੀ ਚਾਹੀਦਾ ਸਰਦਾਰ ਜੀ, ਸਿੱਧੂਆਂ ਦੇ ਸਾਕਾਂ ਨਾਲ ਸਾਡਾ ਸਾਕ ਜੁੜਦਾ, 20 ਸਾਲ ਹੋ ਗਏ ਤੈਨੂੰ ਆਉਂਦੇ ਜਾਂਦੇ ਨੂੰ, ਤੂੰ ਸਾਡਾ ਘਰ ਬਾਰ ਤਾਂ ਦੇਖਿਆ ਹੀ ਹੋਇਆ, ਉਹਨਾਂ ਦਾ ਸਾਨੂੰ ਪਤਾ ਨਹੀਂ, ਤੇਰਾ ਚਿੱਤ ਜੇ ਆਇਓ ਹੀ ਰਾਜ਼ੀ ਹੈ, ਤੈਨੂੰ ਠੀਕ ਲੱਗਦਾ ਤਾਂ ਰੁਪਈਆ ਚਾਹੇ ਅੱਜ ਫੜ ਲੈ, ਅਸੀਂ ਤਾਂ ਨਾ ਮੁੰਡਾ ਦੇਖਣਾ ਨਾ ਮੁੰਡੇ ਦੇ ਪਿਓ ਦਾ ਘਰ ਬਾਰ, ਤੂੰ ਜਾਣ ਤੂੰ ਜਾਣ, ਹਾਰ ਪੈਣਗੇ ਤਾਂ ਤੇਰੇ, ਜੁੱਤੀਆਂ ਪੈਣਗੀਆਂ ਤਾਂ ਤੇਰੇ। ਤੇ ਫਿਰ ਇੱਕ ਦਿਨ ਮੱਲਣ ਨੇ, ਮੱਲਣ ਤੇ ਮਰਾਜ ਵਾਲਾ ਗਿੱਲਾਂ ਦਾ ਪ੍ਰਾਹੁਣਾ ਗੁਰਦੇਵ ਸਿੰਘ ਧੂਰਕੋਟ ਗਏ ਸੀ। ਜੱਟ ਦਾ ਹਵੇਲੀ ਜਿੱਡਾ ਘਰ, ਲੰਮਾ ਚੌੜਾ ਦਰਵਾਜ਼ਾ, ਮੋਟੇ ਮੋਟੇ ਸਰੀਏ ਪਾ ਕੇ, 3 ਡਾਟਾਂ ਉੱਤੇ ਟੈਲਾਂ ਬਾਲਿਆਂ ਦੀ ਛੱਤ, ਦਰਵਾਜ਼ੇ ਦਾ ਕਿਲੇ ਨੁਮਾ ਮਹਿਰਾਬੀ ਬਾਹਰ, ਚੌੜਾ ਵਿਹੜਾ ਤੇ ਮਗਰ ਲੰਮਾ ਵਰਾਂਡਾ ਪਾ ਕੇ 4 ਸਬਾਤਾਂ। ਵਿਹੜੇ 'ਚ ਇੱਕ ਪਾਸੇ ਲੰਮੀ ਇੱਟ ਸੀਮਿੰਟ ਦੀ ਪੱਕੀ ਖੁਰਲੀ, 4 ਬਲਦ, 1 ਊਠ ਤੇ 2 ਮੈਸਾਂ। ਉਹ 3 ਭਾਈ ਸੀ, ਬੁੜਾ ਬੁੜੀ ਵੀ ਜਿਉਂਦੇ ਸੀ। ਇਕੱਠਾ ਟੱਬਰ, ਜ਼ਮੀਨ ਜਾਇਦਾਦ ਦਾ ਕੋਈ ਅੰਤ ਨਾ। ਮੱਲਣ ਦੀਆਂ ਅੱਖਾਂ ਟੱਡੀਆਂ ਰਹਿ ਗਈਆਂ, ਮੁੰਡਾ ਕਬੂਤਰ ਅਰਗਾ, ਮੀਤੋ ਨਾਲ ਉਹਦਾ ਪੂਰਾ ਮੇਲ ਸੀ, ਜੋੜੀ ਤਾਂ ਬਣ ਬਣ ਉੱਠੂ। ਮੱਲਣ ਨੇ ਟਿਕਟਿਕੀ ਲਾ ਕੇ ਮੁੰਡੇ ਦੀ ਸ਼ਕਲ ਦੇਖੀ, ਉੱਥੇ ਹੀ ਹਾਂ ਕਰਤੀ। ਰਾਤ ਨੂੰ ਉਹ ਧੂਰਕੋਟ ਹੀ ਰਹੇ, ਸਾਰੇ ਟੱਬਰ ਦੀਆਂ ਗੱਲਾਂ ਸੁਣੀਆਂ, ਗੱਲਾਂ ਕੀਤੀਆਂ। ਗੁਰਦੇਵ ਸਿੰਘ ਦੇ ਮੂੰਹੋਂ ਮੱਲਣ ਦਾ ਦੇਣ ਲੈਣ ਸੁਣ ਕੇ ਉਹ ਮੰਨ ਗਏ। ਸਾਲੇ ਨੂੰ ਭਨੋਈਏ ਦੇ ਭਰਾ ਉੱਤੇ ਪੂਰੀ ਮਾਤਬਰੀ ਸੀ। 10 ਦਿਨਾਂ ਦੇ ਅੰਦਰ ਅੰਦਰ ਹੀ ਮੱਲਣ ਨੇ ਇੱਕ ਸੁੱਕ ਲਿਆ ਕੇ ਧੂਰਕੋਟ ਮੀਤੋ ਦਾ ਮੰਗਣਾ ਕਰ ਗਿਆ। ਧੂਰਕੋਟ ਕੁੜੀ ਮੰਗ ਕੇ ਮੱਲਣ ਬਾਹਰੋਂ ਤਾਂ ਬਹੁਤ ਖੁਸ਼ ਸੀ, ਸ਼ਰੀਕੇ ਕਬੀਲੇ 'ਚ ਹੁੱਬ ਹੁੱਬ ਗੱਲਾਂ ਕਰਦਾ, ਪਰ ਅੰਦਰੋਂ ਉਹਦੀ ਜਾਨ ਕੜਿੱਕੀ 'ਚ ਆ ਗਈ ਲੱਗਦੀ ਸੀ। ਲੱਖੋ ਵੇਲੇ ਦਾ ਘਰ 'ਚ ਵੀ ਕੁਝ ਗਿੱਲ ਸੀ, ਉਦੋਂ ਤਾਂ ਰੁਪਈਆ ਦਿਲ ਖੋਲ੍ਹ ਕੇ ਵਿਆਜੂ ਚੁੱਕ ਲਿਆ ਸੀ, ਬੱਲੇ ਬੱਲੇ ਤਾਂ ਹੋ ਗਈ ਸੀ, ਪਰ ਉਹੀ ਜਾਣਦਾ ਸੀ 3 ਸਾਲ ਕਿਵੇਂ ਔਖਾ ਰਿਹਾ। ਮਸਾਂ ਕਿਤੇ ਜਾ ਕੇ ਵਿਆਜੂ ਪੈਸੇ ਦਾ ਜੂੜ ਵੱਢਿਆ ਸੀ, ਅਜੇ ਵੀ 2000 ਮਕੰਦੀ ਮਲ ਦਾ ਬਾਕੀ ਸੀ, ਇਹ 2000 ਤਾਂ ਉਹਨੇ ਕਣਕ ਕੱਢ ਕੇ ਲਾ ਹੀ ਦੇਣਾ ਸੀ। ਪਰ ਅੱਜ ਕੁੜੀ ਮੂੰਹੋਂ ਉਹਦੀ ਮਾਂ ਦਾ ਗਿੱਲਾਂ ਦੇ ਘਰ ਜਾਣਾ ਸੁਣ ਕੇ ਉਹ ਡਰ ਜਿਹਾ ਗਿਆ, ਪ੍ਰਾਹੁਣਾ ਕਿਤੇ ਵਿਆਹ ਲੈਣ ਨਾ ਆ ਗਿਆ ਹੋਵੇ। ਉਹੀ ਗੱਲ ਹੋਈ, ਉਹ ਕੇਸੀ ਨਹਾ ਕੇ ਮੋਢਿਆਂ 'ਤੇ ਵਾਲ ਖਲਿਆਰਦਾ ਦਰਵਾਜ਼ੇ ਮੂਹਰੇ ਆ ਖੜਾ, ਉੱਧਰੋਂ ਮੀਤੋ ਦੀ ਮਾਂ ਵੀ ਗਲੀ ਦੇ ਮੋੜ 'ਤੇ ਆਉਂਦੀ ਉਹਨੂੰ ਦਿਸੀ। ਸਿਰ ਨੀਵਾਂ ਕਰਕੇ ਉਹਨੇ ਵਾਲਾਂ ਨੂੰ ਫੇਰ ਪ੍ਰਛੰਡਾ ਜਿਹਾ ਮਾਰਿਆ, ਪਾਣੀ ਦੀਆਂ ਨਿੱਕੀਆਂ ਨਿੱਕੀਆਂ ਬੂੰਦਾਂ ਫੁਹਾਰਾ ਬਣ ਕੇ ਧਰਤੀ 'ਤੇ ਝੜ ਗਈਆਂ। ਉਹਨੇ ਝਟਕਾ ਮਾਰ ਕੇ ਪਿੱਠ ਪਿੱਛੇ ਵਾਲ ਸੁੱਟੇ ਤਾਂ ਉਹ ਨੇੜੇ ਆ ਗਈ ਸੀ। ਕਹਿੰਦੀ ਆਹ ਵੇਲਾ ਹੈ ਕੋਈ ਸਿਰ ਨਹਾਉਣ ਦਾ, ਨਹਾਉਣਾ ਹੀ ਸੀ ਤਾਂ ਸਦੇਹਾਂ ਘਰ ਵੜਦਾ, ਹੁਣ ਸਿਰ ਸੁੱਕੂ ਕਦੋਂ? ਉਹ ਸਿਰ ਤਾਂ ਸੁੱਕਦਾ ਫੁਰੂ, ਤੂੰ ਗਿੱਲਾਂ ਦੇ ਗਈ ਸੀ? ਹਾਂ ਉੱਥੋਂ ਹੀ ਆਈ ਹਾਂ, ਗੁਰਦੇਵ ਸਿੰਘ ਆਇਆ ਵਿਆ ਕੀ ਬੋਲਦਾ? ਉਹ ਧੂਰਕੋਟ ਵਾਲਿਆਂ ਦਾ ਸੁਨੇਹਾ ਲਿਆਇਆ, ਸੁਣ ਲਈ? ਰੋਟੀ ਖਾ ਕੇ ਆਊਂ ਤੇਰੇ ਕੋਲ, ਆ ਪੀਓ ਨਾ। ਕਹਿੰਦਾ ਕੀ ਹੈ? ਵਿਆਹ ਮੰਗਦੇ ਹੋਣਗੇ ਧੂਰਕੋਟੀਏ, ਧੜਕਦੇ ਦਿਲ ਨਾਲ ਉਹ ਪਤਨੀ ਦੇ ਮਗਰ ਹੋ ਗਿਆ। ਵਿਆਹ ਬਸ, ਹੋਰ ਕੀ? ਚੰਦ ਕੁਰ ਨੇ ਸਧਾਰਨ ਨਹੀਂ ਕਿਹਾ ਤੇ ਚੁੱਲ੍ਹੇ ਮੂਹਰੇ ਆਟਾ ਗੁੰਨ ਰਹੀ ਮੀਤੋ ਵੱਲ ਝਾਕ ਕੇ ਮੁਸਕਰਾਈ। ਕੁੜੀ ਸ਼ਰਮਾ ਗਈ, ਦੰਦਾਂ ਹੇਠ ਬੁੱਲ ਦੱਬ ਕੇ ਆਟੇ ਨੂੰ ਮੁੱਕੀ ਦੇਣ ਲੱਗੀ। ਮੱਲਣ ਜਿਵੇਂ ਪੰਗਰ ਕੇ ਰਹਿ ਗਿਆ ਹੋਵੇ, ਉਹ ਥਾਂ ਦੀ ਥਾਂ ਪੀੜ੍ਹੀ 'ਤੇ ਬਹਿ ਗਿਆ। ਚੰਦ ਕੁਰ ਨੂੰ ਕਹਿੰਦਾ ਇਹ ਕੋਈ ਰੁੱਤਾ ਵਿਆਹ ਦੀ? ਹੱਥ ਨਾ ਪੱਲੇ, ਬਾਜ਼ਾਰ ਖੜ੍ਹੀ ਹੱਲੇ, ਨਾ ਉੱਧਰ ਨਾ ਉੱਧਰ, ਜਿਵੇਂ ਲੱਖੋ ਵੇਲੇ ਕੀਤਾ ਉਵੇਂ ਹੁਣ ਕਰਾਂਗੇ। ਸ਼ੁਕਰ ਹੈ, ਮੈਂ ਤਾਂ ਕਹਿੰਦੀ ਹਾਂ ਕੁੜੀ ਬਾਹਰੋਂ ਉੱਠੇ, ਇਹ ਜਾਵੇ ਤਾਂ ਤੀਜੀ ਦਾ ਕੁਛ ਕਰੀਏ, ਜ਼ਮਾਨਾ ਕਿਹੜਾ ਉੱਤੋਂ, ਧੀ ਤਾਂ ਆਪਦੇ ਘਰ ਹੀ ਚੰਗੀ ਹੈ। ਚੰਦ ਕੁਰ ਖੁਸ਼ ਸੀ। ਜੀਤੋ ਨੇ ਵਾੜੇ ਵਿੱਚੋਂ ਲੱਕੜਾਂ ਦੀ ਭਰੀ ਲਿਆ ਕੇ ਸੁੱਟੀ। ਬਲਕਾਰ ਨੇ ਪੁਰਾਣੀ ਵਾੜ ਦੀਆਂ ਮਿਹੜੀਆਂ 'ਚੋਂ ਹੱਥ ਡੇਢ ਡੇਢ ਹੱਥ ਦੇ ਡੰਡੇ ਜੇ ਵੱਢ ਕੇ ਉਹਨੂੰ ਦਿੱਤੇ। ਬਾਅਦ 'ਚ ਕੰਡਿਆਂ ਵਾਲੀਆਂ ਡਾਹਣੀਆਂ ਉਹਨੇ ਇੱਕ ਮੋਟੇ ਸੋਟੇ ਨਾਲ ਕੁੱਟੀਆਂ ਸੀ, ਉਹਨਾਂ ਦਾ ਮਲੀਦਾ ਜਿਹਾ ਬਣਾ ਕੇ ਦੌੜੇ 'ਚ ਪੰਡ ਬੰਨੀ ਸੀ ਤੇ ਘਰ ਨੂੰ ਚੁੱਕ ਲਿਆ ਸੀ। ਕਹਿੰਦਾ ਇੱਕ ਰੁੱਗ ਚੁੱਲ੍ਹੇ 'ਚ ਸੁੱਟੋ, ਭਾਂਬੜ ਨਿਕਲੂ, ਡੱਬੀ ਦੀਆਂ ਸੀਖਾਂ ਵਰਗਾ ਮਸਾਲਾ ਹੁੰਦਾ ਇਹਦੇ 'ਚ। ਹਾਰੇ 'ਚ ਤਪਲਾ ਕੱਢ ਕੇ ਜੀਤੋ ਦਾਲ ਘੁੱਟਣ ਲੱਗੇ। ਚੰਦ ਕੁਰ ਨੇ ਰਿੜਕਣੇ ਵਿੱਚੋਂ ਤੌੜੀ ਦਾ ਦੁੱਧ ਵਧਾ ਲਿਆ, ਮੀਤੋ ਰੋਟੀਆਂ ਲਾ ਰਹੀ ਸੀ। ਬਲਕਾਰ ਜੀਤੋ ਨੂੰ ਕਹਿੰਦਾ ਕੀ ਹੋਇਆ ਨੀ ਤੈਨੂੰ, ਦੰਦ ਕੱਢੀ ਜਾਂਦੀ ਆ? ਮੈਨੂੰ ਨਹੀਂ, ਉਹ ਖੁੱਲ੍ਹ ਗਿਆ ਸੀ। ਹੋਰ ਕਿਹਨੂੰ? ਬਲਕਾਰ ਦੋਵਾਂ ਵੱਲ ਗਾਉਣ ਨਾਲ ਵੇਖਣ ਲੱਗਿਆ।
आ भैन जी नूं पुछ लै, इहदा बचोला आया विआ फुफड़ मराज आला, जीतो ने गोडियां च मूँह दे लिया। पेड़ा कर दी मीतो जीतो वाल ओली ते फिर कसमी मुक्की उहदी पिट ते धरती। हरंबड़ बोलणों नहीं हटदी। ਇਹ ਗੱਲ ਹੈ, ਬਲਕਾਰ ਨੇ ਆਖਿਆ ਤੇ ਪਲ ਛਿੰਦੀ ਮੁਸਕਾਨ ਬੁੱਲਾਂ ਤੇ ਲਿਆ ਕੇ ਬਾਪੂ ਕੋਲ ਜਾ ਖੜਾ। ਨਵਾਂ ਝੱਗਾ ਸਮਾਉਣ ਲਈ ਅਰਜੋਈਆਂ ਜਿਹੀਆਂ ਕਰਨ ਲੱਗਿਆ। ਮੱਲਣ ਪੀੜ੍ਹੀ ਤੋਂ ਉੱਠਿਆ ਤੇ ਇੱਕ ਲੱਪੜ ਮੁੰਡੇ ਦੇ ਕੰਨ 'ਤੇ ਜੜਤਾ। ਕਹਿੰਦਾ ਸਾਲਾ ਝੱਗੇ ਦਾ, ਦੇਵਾਂ ਤੋਸ਼ਕਾਂ, ਇੱਧਰ ਅੱਡ ਜਾਣ ਨੂੰ ਬਣੀ ਪਈ ਆ, ਇਹ ਭਾਲਦਾ ਝੱਗੇ ਹੁਣ। ਮੁੰਡਾ ਕੰਨ ਵਲੇਟ ਕੇ ਬਾਹਰ ਨੂੰ ਤੁਰ ਗਿਆ ਤੇ ਬੀਹੀ ਦੇ ਜਵਾਕਾਂ 'ਚ ਖੇਡਣ ਅਤੇ ਨੱਚਣ ਟੱਪਣ ਲੱਗ ਪਿਆ। ਚੰਦ ਕੌਰ ਜੀਤੋ ਨੂੰ ਕਹਿੰਦੀ, ਕੁੜੇ ਪਹਿਲਾਂ ਬਾਬੇ ਨੂੰ ਰੋਟੀ ਦੇ ਆ। ਲਹਿੰਦੀ ਲਹਿੰਦੀ ਠੰਡੀ ਰੋਟੀ, ਕਹਿੰਦਾ ਚੱਬੀ ਨਹੀਂ ਜਾਂਦੀ। ਰੋਟੀ ਚੋਪੜੀ ਨਾ ਬਾਬੇ ਦੀ, ਬਾਟੀ 'ਚ ਇੱਕ ਕੜਛੀ ਦਾਲ ਦੀ ਪਾ ਦੇ ਅਤੇ ਦੋ ਰੋਟੀਆਂ ਦੇ ਆ, ਪਾਣੀ ਦਾ ਡੋਲਣਾ ਵੀ ਰੱਖ ਦੇ। ਰਸਾਲਦਾਰ ਬਹੁਤ ਬੁੱਢਾ ਹੋ ਚੁੱਕਿਆ ਸੀ ਪਰ ਦੰਦ ਅਜੇ ਕਾਇਮ ਸੀ, ਨਜ਼ਰ ਵੀ ਹੈਗੀ ਸੀ। ਵੱਡਾ ਨੁਕਸ ਗੋਡਿਆਂ ਦਾ ਸੀ, ਗੋਡੇ ਤਾਂ ਲਗਭਗ ਖੜ ਹੀ ਗਏ ਸੀ, ਵਿੰਗੇ ਹੋ ਕੇ ਬਾਹਰ ਨੂੰ ਨਿਕਲ ਆਏ ਸੀ। ਸੋਟੀ ਫੜ ਕੇ ਰਸਾਲਦਾਰ ਮਸਾਂ ਹੀ ਵਿਹੜੇ 'ਚ ਫਿਰ ਤੁਰ ਸਕਦਾ ਸੀ। ਉਦੋਂ ਕੋਲੋਂ ਹੁਣ ਬਾਹਰ ਨਿਆਈ 'ਚ ਪਹਿਲਾਂ ਵਾਂਗ ਜੰਗਲ ਪਾਣੀ ਨਹੀਂ ਜਾਇਆ ਜਾਂਦਾ ਸੀ। ਘਰ 'ਚ ਹੀ ਵਿਹੜੇ ਦੇ ਇੱਕ ਪਾਸੇ ਮੱਲਣ ਨੇ ਉਹਦੇ ਲਈ ਕੋਟਾ ਜਿਹਾ ਬਣਾ ਦਿੱਤਾ ਸੀ। ਉੱਥੇ ਰਸਾਲਦਾਰ ਜੰਗਲ ਪਾਣੀ ਬੈਠਦਾ, ਚੰਦ ਕੌਰ ਜਾਂ ਕੋਈ ਕੁੜੀ ਕਹੀ ਅਤੇ ਬੁੜੇ ਦਾ ਗੰਦਾ ਪਾਉਂਦੀ ਅਤੇ ਬਾਹਰ ਮੂਹਰੇ ਲੱਗੀ ਰੂੜੀ ਉੱਤੇ ਸੁੱਟ ਦਿੰਦੀ। ਸਾਰਾ ਸਾਰਾ ਦਿਨ ਰਸਾਲਦਾਰ ਕਰਮ ਸਿੰਘ ਬੈਠਕ 'ਚ ਪਿਆ ਰਹਿੰਦਾ, ਆਏ ਗਏ ਨਾਲ ਬੈਠਾ ਹੋ ਕੇ ਗੱਲਾਂ ਕਰਦਾ, ਅੰਗਰੇਜ਼ਾਂ ਦੀਆਂ ਗੱਲਾਂ ਸੁਣਾਉਂਦਾ, ਲੜਾਈ ਦੀ ਹਿਸਟਰੀ ਤੋਰ ਲੈਂਦਾ, ਫੌਜ ਦੀਆਂ ਗੱਲਾਂ 'ਚ ਪਾਣੀ ਬਹੁਤ ਪਾਉਂਦਾ। ਸੁਣਨ ਵਾਲੇ ਨੂੰ ਆਪਣੇ ਆਪ ਨਾਲ ਹੀ ਅਕੇਵਾਂ ਹੋਣ ਲੱਗਦਾ। ਰਸਾਲਦਾਰ ਨੂੰ ਯਾਦ ਨਹੀਂ ਰਹਿੰਦਾ ਸੀ ਇੱਕੋ ਆਦਮੀ ਨੂੰ ਇੱਕੋ ਗੱਲ ਉਹਨੇ ਕਈ ਵਾਰ ਸੁਣਾਈ ਸੀ। ਮਿਲਖਾ ਸਿੰਘ ਉਹਦੇ ਕੋਲ ਬੈਠਕ ਵਿੱਚ ਅਕਸਰ ਹੀ ਆ ਕੇ ਬੈਠਦਾ, ਫੌਜੀ ਪੈਨਸ਼ੀਆ ਸੀ। ਮਿਲਖਾ ਸਿੰਘ ਆਪਣੀਆਂ ਸੁਣਾਉਣ ਲੱਗਦਾ, ਰਸਾਲਦਾਰ ਉਨਾ ਹੀ ਹੁੰਗਾਰਾ ਭਰਦਾ, ਪਰ ਮਿਲਖਾ ਸਿੰਘ ਛੇਤੀ ਥੱਕ ਜਾਂਦਾ, ਉਹਨੂੰ ਉੱਚਾ ਬੋਲਣਾ ਪੈਂਦਾ ਸੀ। ਰਸਾਲਦਾਰ ਦੇ ਕੰਨ ਵੀ ਜਵਾਬ ਦੇ ਗਏ ਸੀ, ਉਹਦੇ ਕੰਨ ਕੋਲ ਮੂੰਹ ਕਰਕੇ ਬੋਲਣਾ ਪੈਂਦਾ ਸੀ। ਬੈਠਕ 'ਚ ਟੀਨ ਦੇ ਛੋਟੇ ਲੰਪ ਦਾ ਚਾਨਣਾ ਸੀ। ਮੱਲਣ ਬੈਠਕ 'ਚ ਗਿਆ ਤਾਂ ਬੁੜਾ ਆਖਰੀ ਬੁਰਕੀ ਬਾਟੀ ਨਾਲ ਪੂੰਝ ਕੇ ਮੂੰਹ 'ਚ ਪਾ ਰਿਹਾ ਸੀ। ਮੱਲਣ ਨੇ ਪੁੱਛਿਆ, ਬਾਪੂ ਜੀ ਹੋਰ ਫੁਲਕਾ? ਰਸਾਲਦਾਰ ਖੰਘਿਆ, ਕਹਿੰਦਾ ਬਸ ਭਾਈ ਹੋਰ ਨਹੀਂ ਲੋੜ, ਭੁੱਖ ਘੱਟ ਗਈ ਲੱਗਦੀ ਆ ਤੁਹਾਡੀ, ਅੱਗੇ ਤਾਂ 3 ਰੋਟੀਆਂ ਖਾ ਲੈਂਦੇ ਸੀ, ਹਾਂ ਹੁਣ ਤਾਂ 2 ਹੀ ਬਹੁਤੀਆਂ ਲੱਗਦੀਆਂ ਨੇ। ਚਲੋ ਠੀਕ ਹੈ, ਕੀ ਲੈਣਾ ਬਹੁਤਾ ਖਾ ਕੇ, ਕੀ ਪਿਆ ਬਹੁਤੇ ਅੰਨ 'ਚ? ਵਕਾਰ ਹੀ ਪੈਦਾ ਹੁੰਦਾ ਸਰੀਰ 'ਚ। ਬਾਟੀ 'ਚ ਡੋਲਣੇ ਦਾ ਪਾਣੀ ਪਾ ਕੇ ਰਸਾਲਦਾਰ ਪੀਣ ਲੱਗਿਆ। ਦੇਖੀ ਹੋਰ ਨਾ ਕਿਤੇ ਬੁਰੀ ਚਿਤ ਕੇ ਮੱਲਣ ਨੇ ਮਨ 'ਚ ਫਿਕਰ ਕੀਤਾ ਅਤੇ ਪਿਓ ਕੋਲੋਂ ਹਿੱਲ ਕੇ ਸਵਾਦ 'ਚ ਆ ਗਿਆ। ਜੀਤੋ ਥਾਲੀ 'ਚ ਰੋਟੀ ਪਾ ਕੇ ਲੈ ਆਈ। ਮੱਲਣ ਕਹਿੰਦਾ, ਠਹਿਰ ਜਾ ਕੁੜੀਏ, ਹਲੇ ਕੀ ਆ? ਅਤੇ ਫਿਰ ਚੰਦ ਕੌਰ ਨੂੰ ਪੁੱਛਣ ਲੱਗਾ, ਕਦੋਂ ਕੋ ਕਹਿੰਦਾ ਸੀ ਗੁਰਦੇਵ ਸਿੰਘ ਘਰ ਆਉਣ ਨੂੰ? ਉਹ ਕਹਿੰਦੀ, ਰੋਟੀ ਟੁੱਕ ਖਾ ਕੇ ਹੀ ਆਊਂ ਹੁਣ, ਰੋਟੀ ਟੁੱਕ ਖਾ ਕੇ ਹੀ ਆਊ ਹੁਣ। ਮੈਂ ਕਹਿੰਦਾ ਬਲਕਾਰ ਨੂੰ ਭੇਜ ਕੇ ਬੁਲਾ ਨਾ ਲਈਏ, ਇੱਥੇ ਹੀ ਖਾ ਲੈਂਦਾ ਰੋਟੀ ਤਾਂ, ਕੋਈ ਗੱਲ ਜੇ ਵਾਲੀ ਮੰਗ ਲੈਂਦੇ ਟੁੰਡੇ ਦਿਓ, ਤੇਰੀ ਮਰਜ਼ੀ ਆ, ਬੁਲਾਵਾਂ ਬਲਕਾਰ ਨੂੰ? ਉਹਨੇ ਹੱਥ ਦੀ ਇੱਕ ਉਂਗਲ ਨਾਲ ਸਿਰ 'ਚ ਖੁਰਕ ਕੀਤਾ, ਕਹਿੰਦਾ ਹਾਂ। ਬਲਕਾਰ ਨੇ ਆ ਕੇ ਦੱਸਿਆ, ਫੁੱਫੜ ਤਾਂ ਰੋਟੀ ਖਾਈ ਜਾਂਦਾ ਸੀ, ਕਹਿੰਦਾ ਆਉਣਾ ਹੁਣੇ, ਉਹ ਬੀਹੀ ਵੱਲ ਹੀ ਫੇਰ ਭੱਜ ਗਿਆ। ਜੀਤੋ ਹਾਕਾ ਮਾਰਦੀ ਰਹਿ ਗਈ ਅਤੇ ਵੇ ਚੰਦਰਿਆ ਰੋਟੀ, ਮੱਲਣ ਨੇ ਆਖਰੀ ਬੁਰਕੀ ਮੂੰਹ 'ਚ ਪਾਈ। ਗੁਰਦੇਵ ਸਿੰਘ ਨੇ ਵਿਹੜੇ 'ਚ ਆ ਕੇ ਖੰਗੂਰ ਮਾਰੀ। ਅੰਗ ਤੀਸਰਾ। ਵਰਾਂਡੇ 'ਚ 2 ਮੰਜੇ ਡਾਹ ਕੇ ਉਹ ਬੈਠ ਗਏ। ਗੁਰਦੇਵ ਸਿੰਘ ਵਾਸਤੇ ਚੰਦ ਕੌਰ ਨੇ ਦਰੀ ਵਿਛਾਤੀ ਸੀ, ਉੱਤੇ ਵਿਛਾਉਣੇ ਨੂੰ ਫੁੱਲਾਂ ਕੱਢੀ ਚਾਦਰ ਅਤੇ ਸਿਰਹਾਣਾ ਵੀ ਦੇ ਦਿੱਤਾ। ਉਹ ਨਹੀਂ ਨਹੀਂ ਕਰਦਾ ਰਿਹਾ, ਕਹਿੰਦਾ ਸੀ ਮੈਨੂੰ ਕੀ ਹੈ, ਮੈਂ ਤਾਂ ਹੁਣ ਪੁਰਾਣਾ ਹੋ ਗਿਆ, ਨਵੇਂ ਪ੍ਰਾਹੁਣਿਆਂ ਨੂੰ ਸੋਭਦੀਆਂ ਨੇ ਇਹ ਚੀਜ਼ਾਂ। ਚੰਦ ਕੌਰ ਕਹਿੰਦੀ, ਲੈ ਭਾਈ ਪੁਰਾਣਾ ਕਿਉਂ ਸੁੱਖੀ ਸਾਂਦੀ, ਪ੍ਰਾਹੁਣਾ ਦਾ ਪ੍ਰਾਹੁਣਾ ਹੀ ਰਹਿੰਦਾ ਹੈ, ਚਾਹੇ 100 ਸਾਲ ਦਾ ਹੋ ਜੇ, ਸਾਡੇ ਵਾਸਤੇ ਤਾਂ ਤੂੰ ਚੰਦ ਸੂਰਜ ਦੀਆਂ ਕਿਰਨਾਂ ਹੈ ਭਾਈ। ਉਹ ਹੱਸ ਕੇ ਕਹਿਣ ਲੱਗਾ, ਹੁਣੇ ਕਹਿੰਦੀ ਹਾਂ ਚੰਦ ਕੌਰੇ, ਕੁੜੀ ਵਿਆਹੀ ਤੋਂ ਫਿਰ ਤਾਂ ਜੁੱਤੀ ਵੀ ਨਹੀਂ ਮਾਰਨੀ ਸਿਰ 'ਚ, ਫਿਰ ਤਾਂ ਤੂੰ ਕੌਣ ਮੈਂ ਕੌਣ, ਫਿਰ ਤਾਂ ਧੂਰਕੋਟ ਵਾਲਿਆਂ ਦਾ ਜੋਰਾ ਪਹਿਰਾ ਹੀ ਹੋਜੂ। ਉਹ ਬੋਲੀ, ਨਾ ਵੀਰਾ, ਤੂੰ ਪਹਿਲਾਂ ਉਹ ਮਗਰੋਂ, ਤੇਰੀ ਥਾਂ ਤੇਰੇ ਥਾਂ, ਉਹਨਾਂ ਦੀ ਥਾਂ ਉਹਨਾਂ ਦੀ ਥਾਂ, ਸਾਨੂੰ ਤਾਂ ਤੂੰ ਰੱਬ ਪਰਮੇਸ਼ਰ ਹੈ ਜਿਹੜਾ ਕੁੜੀ ਨੂੰ ਪੱਲੇ ਪਾ ਕੇ ਲੈ ਗਿਆ। ਚੰਗਾ ਦੇਖ ਲਾਂਗੇ ਭੈਣੇ, ਹਾਲਾ ਅਤੇ ਪਾਲਾ ਕੋਲ ਕੋਲ ਹੀ ਤਾਂ ਜਾਂਦੇ ਨਹੀਂ, ਆਹ 2 ਮਹੀਨਿਆਂ ਦੀ ਗੱਲ ਹੈ, ਦੰਦਾਂ 'ਚ ਜੀਵ। ਗੁਰਦੇਵ ਸਿੰਘ ਅਤੇ ਚੰਦ ਕੌਰ ਦੀ ਵਾਰਤਾਲਾਪ ਸੁਣ ਕੇ ਮੱਲਣ ਹੋਰ ਵੀ ਪਿਚਕ ਗਿਆ। ਉਹਨੂੰ ਪੱਕਾ ਯਕੀਨ ਹੋ ਗਿਆ ਕਿ ਉਹ ਵਿਆਹ ਲੈਣ ਹੀ ਆਇਆ। ਉਹਨੇ ਸੰਗ ਘਰੋੜ ਕੇ ਪਰਾਂ ਥੁੱਕਿਆ ਅਤੇ ਮੁੱਛਾਂ ਨੂੰ ਵੱਟ ਜਿਹਾ ਦੇਣ ਲੱਗਿਆ। ਪਹਿਲਾਂ ਤੋਂ ਮੀਂਹ ਪਾਣੀ ਅਤੇ ਫਸਲਾਂ ਦੀਆਂ ਗੱਲਾਂ ਕਰਦੇ ਰਹੇ। ਮੱਲਣ ਦਿਲ ਜਮਾ ਕੇ ਜਵਾਬ ਦੇ ਗਿਆ। ਉਹਨੂੰ ਧੁੜਕੂ ਲੱਗਿਆ ਹੋਇਆ ਸੀ, ਪ੍ਰਾਹੁਣੇ ਦੇ ਵਿਆਹ ਦੀ ਗੱਲ ਹੁਣ ਛੇੜੀ,
फिर गुरदेव सिंह ने पूछा, कणक बीज ली? हाले कित्थे, अजे तो चौथी वाह अज मुकाई आ, हुण कित्थे जाके मूँह सिर जा बणिया जमीन का, बस कल परसों झोली बनूंगा, केरा ही बीज देनी है सारी दी सारी। मल्लण ने हौसला दिखाया, किन्नी भोए रखी है कणक नूं? गुरदेव सिंह ने कोई अंदाजा जिहा लाउणा चाहिया, सारा खेत ही टाली आला दस कुमा दी दस कुमा एन बनाई पई आ मांझ थाल अर्गी। मल्लण ने मुछ नूं वट दिता, मांझे थाल अर्गी, फिर तां बहुत कणक होजू ऐतकी दी, जमीन भी चंगी आ, वो तां फसल देण वाली धरती आ। हाँ डाकर है, दाणा दाणा हरा हुंदा, फसल मल दी भी बहुत है, झाड़ दा अंत नहीं रहिंदा, रूड़ी पाए तो तां गेड़ा खा के ऐ उठदी है कणक काली कटारगी। चंगा भाई चंगा चंगा, कणक तां वाहुण दा तां ऐतकी धूरकोट आलिआं ने वी बड़ा बणाया, उन्होंने तो बीजती किन्ने कमां बीजी है, उन्होंने तो तेरे वांगू सारे का सारा खेत बीजता। कन ने कहा, नाल लगती 30 कमां इको थां, तैनू पता ही है, उदों दिखा के नहीं सी लिया तैनू वो जमीन? जमीन का तो की अंत है, झोटे दे सिर अर्गी आखेरा मार फड़ के, धूरकोट आलिआं दी जमीन का अपनी जमीन नाल मुकाबला करके एक तरह नाल उहदा अपना सिर जिवें धरती च ही गड्डिया गया होवे। एक बिंदु ने मन च आई, मत्था तो वड्डियां नाल ही ला लिया, हाथियां नाल वाह पा के बार भीड़े रखिया नहीं सरना, किवें भी अक तो चबना ही पऊगा, हुण फस गई तो फड़कण की, उहने सोचिया। पर जे आप तो छोटे जां घट्टो घट्ट बराबर दे घर नाल संबंध जोड़दा तो किन्ना सुखाला रहना सी, सूत सिर का खर्च हुंदा, हुण धूरकोट आलिआं नूं किन्ना भी दिंदा, नक् बोल तो फिर भी कढ़णगे, वड्डियां दा ढिड कौन भर सकदा, भैनी बागे वाले हुण भी मोटा मूँह रखते ने, थोड़ा देन दिता सी उन्होंने। ख्यालां ख्यालां च जिवें मल्लण दी पीणक लग गई होवे, उन्हें सुत्ता पिया उठ के बोलण वाले वांग हूँ आख्या, गुरदेव सिंह पता नहीं की पुछ रहा सी, नींद आ गई? गुरदेव सिंह हसन लग पिया, फिर कहिंदा, चल हुण मतलब की गल करिए, गल यह भाई धूरकोट आलिआं दी रहिंदी है बुढ़ी बीमार, पता नहीं कदों पूरी हो जाए, कदों सह निकल जाण, वह हिंड पई हुई है, अगे पोते का विह देख के मरना, ये आखिरी विह घर च, तैनू पता ही है तिने भाइयों के सारे जवाक जले व्याहे गए, छोटे का यही मुंडा रहा बस अपने आला। हाँ वड्डे दे तां एक कुड़ी कुड़ी सी, तो विचाले दे दो मुंडे, दोवें ब्याहे हुए आ, तो ये छोटे दे एक कुड़ी एक मुंडा, कुड़ी पर साल ब्याहती सी, हुण समझो बस यही मुंडा रहा सारे परिवार चो। मल्लण ने अलसाए जे बोल च धूरकोट आलिआं दा सारा लेखा जोखा करता, तू तो एक एक नूं उंगलां ते गिणी बैठा है, बई कमाल है तेरे मगज दी। गुरदेव सिंह हसन लग गया, चंद कुर सजरा दुध तत्ता करके विच खंड घोल के दो छन्ने भर लए, एक एक छन्ना दोवें हत्थां च फड़ के कहिंदी, पीण वाला ठार के लियाईआं पहले। गुरदेव सिंह ओह करन लग्या, कहिंदा इन्ना दुध भाई चंद कुरे अंदर किवें सट्टांगे, रोटी तो गल ताईं आई पई आ, इह तां रोटी नूं थले मारू वीरा, पी लो किहड़ा दुध है इह, चूली चूली तो है, चंद कुर जांदी जांदी कह गई। दुध दे घुट भर के बल्लण पुछण लग्या, तूं खासा जोर दे के उन्होंने विआह मंगिया, होर इसे करके तो आया मैं कम छड के, मैं आप भी तो बीजनी है जी, धूरकोट आलिआं ने बुढ़ा भेजिया सी मेरे कोल महाराज, मैं आख्या जाने भाई विचोलगिरी तो उखली च सिर हुंदा डर कहदा, लह कमला उखली च सिर वाली कि गल आखी, जिमें आखेगा करांगे, बोल दे दे हुक्म। मल्लण ने जेरा करके जिमें खुला रस्सा झड़ता होवे, बस हुक्म समझ लै, चाहे अर्ज आख लै, रिश्तेदारां नूं राजी चाहीदा, तू ही दस कदों करना विआह, जदों दा आखो, कल नूं कहें कल नूं लैके आ जाओ जान, वजा दिओ बाजे, अखे वज रही बंसरिया। मल्लण ने बेसुध जहा होके उत्तों उत्तों दलेरी दिखाई, ना जदों तू सूत समझे, दिवाली पिछों मगर दी कर लै, नहीं तो माघ फगण दा कर लै, चेत ताई जाना है तां भी देख लै। गुरदेव सिंह ने खुलियां छोटा दे रखियां सी, चंद कुर नूं पुछ लैने आ। मल्लण ने उन्हूं हाक मारी, उस सिर ते पल्ले नाल नक् नूं घुटदी पूंझदी उन्हां कोल आई, कहन लगी की आ होना की आ, दस फिर कदों दा कह दीए। मल्लण ने कहा, जदों तैनू लोट लगदा है, नहीं वीर जिवें कहिंदा इहनूं पुछ लै, आपां कितें भज्जे वी हां वीर दे हिसाब जिहा ला के। मल्लण आखण लग्या, मगर तां आया ही पिया, मगर च किहड़ा गोडे ने, तूं सियाणा तैयारी ब्यारी तां फिर भी करनी करनी हुंदी है, पोह लंघा के कर लैंदे आ, माघ दा कर लो जां फगण दा कर लो, ऊं फगण दी रुत्त ठीक हुंदी है, पाला चक्किया जांदा फगण ठीक है।
हाँ फग्गन च ऊं भी वेल हुंदी है, आराम नाल सारा काम क्यों टलांगे, गुरदेव सिंह ने हामी भरी। कोल खड़ी चंद कौर भी आखन लगी, माघ फग्गन चेत तिन्ना महीनिया च कोई दिन निकल आवे ठीक ही ठीक है, बाखरू की मेहर चाहिए है बस, तड़के गोदी नू पुछ लांगे। मलन ने दिमाग लड़ाया, मना पैसे बंक च तां रखे नहीं होए, ना मोरनी सौंदी है कोई, फसल भी कितने जेठ चा के हाथ पऊ, वैसे तो ब्याजू ही लैने पैणगे, अज लै लिए कल लै लिए की पता जमीन ही गहने धरनी पै जाए। उन्हें एक दलेरी होर दिखाई, गेंदी नू पुछण नू की है, कहो पत्रा लै आवे ते विआह दा दिन कढ के परे करे, गुरदेव सौंदे हाथी भेज दिंदे आ विआह दी चिट्ठी। दूजे दिन मलन खेत नहीं गया, सवेरे सवेरे गोंदी बामण नू घर बुलाया, आख्या पत्रा लै के आवे। गुरदेव सिंह भी तड़के आ बैठा सी, अखां ते टुट्टी कमाणी वाली ऐनक चढ़ा के गोंदी ने गोविंद बल्लभ दी जंतरी तो डोर खोली, लगन देखण लग्या फग्गण दा साहा निकलिया, तीन फग्गण दिन बुधवार। मलन सिंह वल्लों विआह दी चिट्ठी मोटे मोटे पंजाबी अखरां च गोंदी ने लिखती, हल्दी घसा के चिट्ठी ते पानी दे छिट्टे मारते, कागज़ दी पूनी जी वट के ते उत्तों शगनां दी लाल खमणी बनती। गुरदेव सिंह दे हाथ चिट्ठी फड़ा के मलन ने आख्या, आ चक सरदार जी तीन फग्गण नू आ जाओ सुख नाल, हुण तां खुश हो पूरे। खुश तां सारे ही आ, विआह तां विआह ही हुंदा है, पर विचोला तां खुश उदों हुंदा है जदों मुंडे वाले भी खुश, कुड़ी वाले भी खुश, असीं तां खुश ही खुश हां गुरदेव सिंह, जिवें कहेंगा उवें करी जावांगे। जट दी खुशी दा तैनूं पता होऊ, ओए ओ आपां तों की बाहर है, जिवें कर देंगे उन्हें नहीं बोलना, वह तां खुश ही खुश है। तू हुण ऐं दस बई जन किन्ने बंदे लैके आईए, जिन्ने मर्जी भावें सारा धूरकोट लै आओ, ये तो तू देखना गुरदेव सिंह, जिन्ने लै आएगा झलांगे, मेरी सुनना फिर। हाँ दस, बंदे सारे पंजाह तो नहीं बदते, जवाक जले का गिनना की है, बस ठीक है ना, जदों एक कहती तैनू बई तू आपकी मर्जी वरत, बस ठीक है पंजाह ठीक है, दस वध जाण तां वी की, जिथे कट्टियां दा उथे वच्छियां दा। चिट्ठी लैके गुरदेव सिंह चला गया, मलन खेत नहीं गया ना ही पिंड च किधरे निकलिया, दोपहर की रोटी खाधी चादर लैके मंजे ते पै गया, उन्हूं नींद भी नहीं आई। चंद कौर उन्हूं फिकर उहदी फिकर नूं जाणदी सी, उह घर च इधर उधर चुप चाप ही फिर तुर रही सी, कुड़ियां कोल आउंदी तां हसन लगदी, उन्हां नूं झिड़कदी, क्यों चकचोलर पाया कुड़ियो, थोड़े प्यो दा चित ठीक नहीं, एवें ना दंद कढ़ी जा, नहीं जीतो मरिए। मां इधर उधर हुंदे जीतो मीतो दी वक्खी चुंडियां वढ़न लगदी, नहीं मीतो बीबी होई है पराई, मीतो उत्तो उत्तो खिंचदी पर मुस्कड़ियां हसन लगदी। बलकार स्कूलों आया तो जीतो ने उन्हूं सने बस्ता फट्टी गोदी चुक लिया, केलकारी मार के बोली, वे बिल्लू विआह अपनी मीतों का कित्थे आ, उपमतरिया जे बोलिया, वे होगा हाले तो कमूता, अज कित्थे होना सी, फग्गन च होगा, आहा जी गीत गावांगे, उन्हूं गोदियों ला के जीतो टप्पण लगी। बलकार मां वल होया तो कहिंदा, लड्डू पकावांगे मां, वे जा सिद्धरा, लड्डू जलेबियां पकौड़े बर्फी बालूशाही सब कुछ करांगे, जिहड़ा विआह च हुंदा है टब्बर दे भा दा, जिवें अज ही मीतो दा विआह होवे। सिर दी चुन्नी दा पल्ला मूँह च लैके चंद कौर बैठक च गई, सहुरे नूं उच्ची उच्ची बोल के दसन लगी, मीतो दा विआह कढ़वा के लै गया बाबा जी विचोला, हला कदों आया सी भाई, ओह मिलके तां गया नहीं, रात आया सी बाबा जी, अज ही गया, चंगा भाई चंगा चंगा, धरती नमस्कार भाई, धी तां घरों विदा होई चंगी आ। पिछले पैर दी चाह पी के मलन चंद कौर नाल गली पै गया, तीवें आदमी फिक्र करन लगे कि ढाणस बनाया जावे, चार महीने तो लंघे समझ, इस बार तो सोना भी लैना, कुड़ी का नक कन्न गल सिर हथ तो किवें ढकने पैणगे, दरियां खेस चाहे चंद कौर बनाई बैठी सी, सूटां दे कपड़े भी वह चोरियों चपोरियों पिंड च आई डगी आलियां तो खरीद लैंदी रही सी, पर अजे तो बहुत कुछ सी जिहड़ा मंडी जाके मुल लियाउणा वाला सी, सौदे पत्ते उत्ते भी हजारों रुपए लग जाएंगे, बरातियां दी पूरी सेवा ना की गई तो सारी उम्र वास्ते धूरकोट आले मूँह कालस मल देंगे। फिर भी रसालदार करम सिंह का घर है, पिंड च गल तुरनी चाहिए, अखीर पति पत्नी ने गल मुकाई कि पैसा तो हत्थां दी मैल है, विआह सिरे सट करांगे, व्याजू पैसा सिर चढ़ जाएगा तो काम फसलां चंगियां ता कि फसलां चंगियां लगदियां रहियां तो साल दे साल पैसा सिर उतार दिया जाएगा।
ਜਦੋਂ ਜ਼ਮੀਨ ਦੇ ਮਾਲਕ ਆ ਫੇਰ ਕਾਹਦਾ, ਜੱਟ ਕੋਲ ਦੋ ਸਿਰ ਮਿੱਟੀ ਹੋਣੀ ਚਾਹੀਦੀ ਆ, ਫੇਰ ਉਹ ਕਿਸੇ ਦੇ ਲੈਣ ਦਾ ਨਹੀਂ। ਜ਼ਮੀਨ ਦੇ ਸਿਰ ਉੱਤੇ ਤਾਂ ਚਾਹੇ ਜੱਟ ਕਿੱਡਾ ਵੱਡਾ ਖੂਹ ਪੁੱਟ ਲਵੇ, ਜ਼ਮੀਨ ਤਾਂ ਜੱਟ ਦੀ ਟਕਸਾਲ ਹੁੰਦੀ ਆ, ਸੋਨਾ ਉਗਲਦੀ ਆ। ਜ਼ਮੀਨ 'ਚ ਤਾਂ ਚਾਹੇ ਕੋਈ ਬੰਦਾ ਹਰਾ ਕਰ ਲਵੇ। ਅੰਗ ਚੌਥਾ, ਮੱਲਣ ਦਾ ਸੀਰੀ 4 ਦਿਨ ਤੋਂ ਕੰਮ 'ਤੇ ਨਹੀਂ ਆਇਆ ਸੀ। ਉਹਦੀ ਸਾਲੀ ਦੇ ਮੁੰਡੇ ਦਾ ਵਿਆਹ ਸੀ ਅਤੇ ਉਹਦਾ ਸਾਰਾ ਟੱਬਰ ਗਿਆ ਸੀ। 5ਵੇਂ ਦਿਨ ਤੜਕੇ ਸਦਿਆਂ ਹੀ ਉਹ ਆਇਆ ਅਤੇ ਆਲੇ 'ਚ ਪਈ ਆਪਣੀ ਪਿੱਤਲ ਦੀ ਬਾਟੀ ਚੁੱਕ ਕੇ ਬੈਠ ਗਿਆ। ਜੀਤੋ ਨੇ ਉਹਨੂੰ ਚਾਹ ਪਾ ਦਿੱਤੀ। ਮੱਲਣ ਉਹਨੂੰ ਸਾਲੀ ਦਾ ਹਾਲ ਚਾਲ ਪੁੱਛਣ ਲੱਗਿਆ ਅਤੇ ਜੋ ਇੱਕ ਘੁੱਟ ਚਾਹ ਦੀ ਭਰਦਾ ਅਤੇ ਵਿਆਹ ਦੀਆਂ ਗੱਲਾਂ ਦੱਸਦਾ ਤੁਰਿਆ ਜਾਂਦਾ। ਮੱਲਕ ਮੱਲਕ ਬੋਲਦਾ, ਚਾਹ ਪੀ ਕੇ ਤੇਜੂ ਨੇ ਬਾਟੀ 'ਚ ਮਿੱਟੀ ਪਾਈ ਅਤੇ ਉਹਨੂੰ ਰਗੜ ਰਗੜ ਕੇ ਮਾਂਜਣ ਲੱਗਿਆ। ਆਲੇ 'ਚ ਬਾਟੀ ਰੱਖ ਕੇ ਉਹਨੇ ਪੁੱਛਿਆ, ਅੱਜ ਫੇਰ? ਟਾਹਲੀ ਵਾਲਾ ਸਾਰਾ ਸੁਹਾਗਿਆ ਪਿਆ, ਕੱਲ੍ਹ ਨੂੰ ਬਿਜਾਈ ਕਰਾਂਗੇ, ਚੱਲ ਆਪਾਂ ਝੰਡੇ 'ਤੇ ਚੱਲਦੇ ਹਾਂ। ਗੱਲ ਮੇਰੀ ਕੀਤੀ ਵੀ ਆ, ਵੀ ਧੁਲਾ ਲਿਆਈ ਹੈ ਸਦਿਆਂ ਸਦਿਆਂ, ਫੇਰ ਉਹਦਾ ਪਤਾ ਨਹੀਂ ਕਦੋਂ ਕਿੱਧਰ ਉੱਠ ਜੇ। ਮੱਲਣ ਨੇ ਕਿਹਾ ਅਤੇ 2 ਪੁਰਾਣੀਆਂ ਬੁਰਾਣੀ ਬੋਰੀਆਂ ਲੈ ਕੇ ਝੰਡੇ ਦੇ ਘਰ ਵੱਲ ਤੁਰ ਪਏ। ਝੰਡਾ ਘਰ ਹੀ ਸੀ, ਤੱਕੜੀ ਪਸੇਰੀ ਲੈ ਕੇ ਉਹ ਆਪ ਹੀ ਬੀਜ ਤੋਲਣ ਬੈਠ ਗਿਆ। ਇੱਕ ਬੋਰੀ 'ਚ 2 ਮਣ ਕਣਕ ਪਵਾ ਕੇ ਮੱਲਣ ਨੇ ਬੋਰੀ ਦਾ ਮੂੰਹ ਬੰਨਿਆ, ਤੇਜੂ ਨੂੰ ਚੁਕਵਾ ਦਿੱਤੀ। ਦੂਜੀ ਬੋਰੀ 'ਚ 2 ਮਣ ਹੋਰ ਪਵਾਈ, ਮੂੰਹ ਬੰਨ ਲਿਆ, ਹੋਰ 2 ਮਣ ਜੋਕ ਕੇ ਝੰਡੇ ਨੇ ਭੂੰਜੇ ਢੇਰੀ ਲਾ ਦਿੱਤੀ। ਸਭਾ 'ਚ ਤਲੀ ਦਿੱਤੀ ਹੋਈ ਸੀ, ਕਣਕ 'ਚ ਭੋਰਾ ਵੀ ਰੇਤਾ ਰਲਣ ਦਾ ਡਰ ਨਹੀਂ ਸੀ। ਸੀਰੀ ਮੁੜ ਕੇ ਆਇਆ ਤਾਂ ਉਹਦੀ ਖਾਲੀ ਬੋਰੀ 'ਚ ਤੇਲ ਤੋਲ ਕੇ ਰੱਖੀ 2 ਮਣ ਪਾ ਦਿੱਤੀ। ਝੰਡਾ ਪੁੱਛਣ ਲੱਗਿਆ, ਲੈ 6 ਮਣ ਹੋ ਗਈ ਬਹੁਤ ਆ। ਹਾਂ 6 ਮਣ ਤਾਂ ਵਾਧੂ ਆ, 10 ਘੁਮਾ ਨੂੰ ਮੁੱਕਦੀ ਨਹੀਂ, ਬਚ ਬਿਸ਼ੱਕ ਜਾਵੇ। ਹੋਰ ਕਹੇ ਹੋਰ ਤੋਲ ਦੇਣਾ, ਹੁਣ ਤਾਂ ਦੱਸ ਦੇ। ਨਹੀਂ ਹੋਰ ਨਹੀਂ, ਬਸ ਜਿਉਂਦਾ ਰਹੇ। ਸਿਰ 'ਤੇ ਬੋਰੀਆਂ ਚੁੱਕ ਕੇ ਮੱਲਣ ਦੇ ਅਤੇ ਤੇਜੂ ਘਰ ਨੂੰ ਚੱਲ ਪਏ। ਜਾਂਦਿਆਂ ਨੂੰ ਝੰਡਾ ਕਹਿੰਦਾ, ਚੰਗਾ ਮੱਲਣਾ, ਫਿਰ ਆਥਣੇ ਮੁਕੰਦੀ ਦੀ ਹੱਟ 'ਤੇ ਆ ਜਾਈਂ, ਬਹੀ ਲੈ ਚੱਲਾਂਗੇ, ਲਿਖਤ ਕਰ ਲਾਂਗੇ, ਚੰਗੀ ਰਹਿੰਦੀ ਆ, ਸਵਾਈ ਲਾਊਂ ਤੈਨੂੰ, ਡੂਡੀ ਨੂੰ ਹੋਰ ਬਹੁਤ ਨੇ। ਚੰਗਾ, ਸ਼ਾਬਾਸ਼ ਭਾਈ ਤੇਰੇ ਅਰਥ ਸਾਰਤਾ ਜਿਹੜਾ, ਮੈਂ ਘਰੇ ਹੀ ਹਾਂ, ਅੱਜ ਜਦੋਂ ਮਰਜ਼ੀ ਹਾਕ ਮਾਰ ਲਈ, ਮੁੰਡਾ ਭੇਜ ਦੀ ਕੋਈ ਮੁਕੰਦੀ ਨੂੰ, ਮੁਕੰਦੀ ਦੇ ਆ ਜਾਊਂ ਮੈਂ। 6 ਮਣ ਦੀ 6 ਮਣ ਵਰਾਂਡੇ 'ਚ ਸੁੱਟ ਕੇ ਮੱਲਣ ਨੇ ਚੰਦਕੁਰ ਨੂੰ ਆਖਿਆ ਕਿ 2 ਘੁਮਣ ਅੱਜ ਆਥਣੇ ਨੂੰ ਹੀ ਅੱਛੀ ਕਰ ਦੇਵੇ, ਦੋਵਾਂ ਕੁੜੀਆਂ ਨੂੰ ਨਾਲ ਲਾ ਲਵੇ, ਸਵਾਰ ਕੇ ਝੰਡੇ, ਕਣਕ ਮਿਰਮਰੀ ਦਾ ਭੋਰਾ ਵੀ ਵਿੱਚ ਨਾ ਰਹੇ। ਦਿਨ ਛਿਪੇ ਜੇ ਇੱਕ ਮੁੰਡਾ ਮੱਲਣ ਨੂੰ ਲੈਣ ਆ ਗਿਆ। ਉਹਨੂੰ ਮੁਕੰਦੀ ਦੀ ਦੁਕਾਨ 'ਤੇ ਬੁਲਾਇਆ ਗਿਆ ਸੀ। ਉਹ ਸਮਝ ਗਿਆ ਝੰਡੇ ਦੀ ਬਹੀ ਉੱਤੇ ਮੁਕੰਦੀ ਨੇ ਲਿਖਤ ਕੀਤੀ ਅਤੇ ਮੱਲਣ ਦਾ ਗੂਠਾ ਲਵਾ ਦਿੱਤਾ। ਹਾੜੀ ਨੂੰ 7.5 ਮਣ ਕਣਕ ਲੈਣੀ ਕਰ ਲਈ। ਗੂਠਾ ਲਾ ਕੇ ਮੱਲਣ ਨੇ ਧਰਤੀ ਉੱਤੇ ਘਸਾਇਆ। ਮੁਕੰਦੀ ਨੂੰ ਰਾਮ ਰਾਮ ਬੁਲਾ ਕੇ ਘਰ ਨੂੰ ਆ ਗਿਆ। ਉਹਦਾ ਚਿੱਤ ਬਹੁਤ ਖਰਾਬ ਸੀ। ਉਹਨਾਂ ਦੇ ਘਰ 'ਚ ਪਹਿਲੀ ਵਾਰ ਹੋਇਆ ਸੀ ਕਿ ਉਹਨਾਂ ਕੋਲ ਬੀਜ ਪਾਉਣ ਲਈ ਵੀ ਕਣਕ ਨਹੀਂ ਰਹਿ ਗਈ ਸੀ। ਨਵੀਂ ਕਣਕ ਤਾਂ ਅਜੇ 7 ਮਹੀਨਿਆਂ ਨੂੰ ਘਰ ਆਉਣੀ ਸੀ ਅਤੇ 7 ਮਹੀਨਿਆਂ ਲਈ ਉਹ ਢਿੱਡ ਦਾ ਬੰਦੋਬਸਤ ਕਰਨਾ ਵੀ ਜ਼ਰੂਰੀ ਸੀ। ਉਹਨੇ ਚੁੱਪ ਕੀਤੇ ਨੇ ਆਥਣੇ ਦੀ ਰੋਟੀ ਖਾਧੀ। ਬੈਠਕ 'ਚ ਪਿਓ ਕੋਲ ਬੈਠ ਕੇ ਇੱਧਰ ਉੱਧਰ ਦੀਆਂ 2-4 ਗੱਲਾਂ ਕੀਤੀਆਂ। ਲੰਪ ਡੰਗ ਦਿੱਤਾ, ਜੀਤੋ ਬਾਬੇ ਖਾਤਰ ਰੋਟੀ ਲਿਆਈ ਤਾਂ ਆਪਣੇ ਪਿਓ ਦੇ ਉਦਾਸ ਚਿਹਰੇ ਨੂੰ ਦੇਖ ਕੇ ਚੁੱਪ ਕੀਤੀ ਮੁੜ ਗਈ। ਜਾ ਕੇ ਮਾਂ ਨੂੰ ਕਿਹਾ, ਬਾਪੂ ਦਾ ਦੁਖਦਾ ਹੈ ਕੁਛ ਮਾਂ? ਚੰਦਕੌਰ ਨੇ ਕੋਈ ਜਵਾਬ ਨਹੀਂ ਦਿੱਤਾ। ਉਹ ਮੱਲਣ ਦੇ ਅੰਦਰਲੇ ਰੋਗ ਨੂੰ ਭਲੀ ਭਾਂਤ ਜਾਣਦੀ ਸੀ। ਮਾਂ ਦੇ ਚੁੱਪ ਚਿਹਰੇ ਨੂੰ ਵੇਖ ਕੇ ਮੀਤੂ ਵੀ ਫਿਕਰਮੰਦ ਜੀ ਹੋ ਗਈ। ਉਹਦੇ ਬੁੱਲਾਂ ਨਾਲ ਉਤਲਾ ਪਹਿਲਾਂ ਵਾਲਾ ਚਾਹ ਪਤਾ ਨਹੀਂ ਕਿੱਧਰ ਉੱਡ ਗਿਆ। ਖਾਓ ਪੀਓ ਵੇਲਾ ਟਪਾ ਕੇ ਡੂੰਘੇ ਹਨੇਰੇ ਮੱਲਣ ਅਗਵਾੜ 'ਚ ਗਿਆ। ਕਈ ਘਰਾਂ 'ਚ ਜਾ ਕੇ ਪੁੱਛਿਆ, ਹਰ ਕੋਈ ਕਹਿ ਰਿਹਾ ਸੀ ਕਿ ਉਹਨਾਂ ਨੇ ਆਪ ਕੱਲ੍ਹ ਨੂੰ ਬਿਜਾਈ ਕਰਨ ਜਾਣਾ। ਮੱਲਣ ਚਾਹੁੰਦਾ ਸੀ 2 ਹਲ ਹੋਰ ਬਿੜੀ ਉੱਤੇ ਲੈ ਲਵੇ ਤਾਂ ਜੋ ਬਿਜਾਈ ਦਾ ਕੰਮ ਛੇਤੀ ਨਿਬੜੇ। ਵਾਹ ਸੰਵਾਰ ਕੇ 10 ਦੀ 10 ਘੁਮਾ ਜ਼ਮੀਨ ਸੁਹਾਗੀ ਪਈ ਸੀ। ਅਖੀਰ ਪ੍ਰੀਤਮ ਆਪਣਾ ਹਲ ਦੇਣ ਲਈ ਮੰਨ ਗਿਆ। ਉਹਨੇ ਆਪ ਹੀ ਜਾਣਾ ਸੀ, ਥੋੜ੍ਹੀ ਜ਼ਮੀਨ ਸੀ, ਸੀਰੀ ਉਹਨੇ ਕੀ ਕਰਨਾ ਸੀ। ਕੁਛ ਹੋਰ ਜ਼ਮੀਨ ਹਿੱਸੇ ਜਾਂ ਠੇਕੇ 'ਤੇ ਲੈ ਕੇ ਉਹ ਆਪਣੀ ਕਬੀਲਦਾਰੀ ਧੋਰੀ ਜਾਂਦਾ। ਉਹਨੇ ਬਿਜਾਈ ਦਾ ਕੰਮ ਮੁਕਾ ਲਿਆ ਸੀ। ਤੜਕੇ ਨੂੰ ਸਿਧਿਆਂ ਉੱਠ ਕੇ 3 ਹਲ ਮੱਲਣ ਦੇ ਟਾਹਲੀ ਵਾਲੇ ਖੇਤ ਪਹੁੰਚ ਗਏ। ਤੇਜੂ ਪੂਰਾ ਹਲੀਆ ਸੀ, ਬੰਦਾ ਵੀ ਕਾਢੂ ਸੀ। ਪਹਿਲੀ ਝੋਲੀ ਉਹਨੇ ਭਰੀ, ਉਹਦੇ ਮਗਰ ਪ੍ਰੀਤਮ ਅਤੇ ਪ੍ਰੀਤਮ ਦੇ ਮਗਰ ਨਾਜਰ ਦਾ ਹਲ। ਮੱਲਣ ਖੁਦ ਵੀ ਬੀਜ ਦੀ ਬੋਰੀ ਚੁੱਕ ਕੇ ਲੈ ਗਿਆ ਹਾਲੀਆਂ ਨੂੰ ਪਾਣੀ ਧਾਣੀ ਦੇਣ, ਚਾਹ ਕਰਨ ਅਤੇ ਸਲਾਹ ਬਲਾਹ ਕਰਨ ਲਈ। ਉਹਦਾ ਖੇਤ 'ਚ ਰਹਿਣਾ ਜ਼ਰੂਰੀ ਸੀ। ਦੁਪਹਿਰ ਦੀ ਰੋਟੀ ਚੰਦਕੁਰ ਅਤੇ ਜੀਤੋ ਲੈ ਆਈਆਂ। ਹਨੇਰਾ ਹੋਣ ਤੱਕ ਉਹਨਾਂ ਨੇ ਅੱਧਾ ਵੀ ਖੇਤ ਬੀਜਤਾ। ਮੱਲਣ ਨੇ ਦੂਜੇ ਦਿਨ ਲਈ ਵੀ ਪ੍ਰੀਤਮ ਅਤੇ ਨਾਜਰ ਮੂਹਰੇ ਹੱਥ ਜੋੜੇ ਮੰਨ ਗਏ। ਕਹਿੰਦੇ, ਹੁਣ ਆ ਗਏ ਹਾਂ ਤਾਂ ਕੰਮ ਸਿਰੇ ਲਾ ਕੇ ਜਾਵਾਂਗੇ। ਭਾਈ ਰੂਪੇ ਵਾਲੇ ਖੇਤ 'ਚ 2 ਘੁਮਾ ਦੀ ਕਪਾਹ ਚੁੱਕ ਕੇ ਉਹਨਾਂ ਨੇ ਸਬਾਤ ਵਿੱਚ 1 ਖੁੰਜੇ ਢੇਰ ਲਾ ਕੇ ਰੱਖ ਲਈ ਸੀ। ਹੁਣ ਇਸ ਥਾਂ
ਗੋਡੇ ਗੰਢੇ ਚਾਰਾ ਖੜਾ ਸੀ। ਖੱਪਰਿਆਂ ਨਾਲ ਛਟੀਆਂ ਵੱਢ ਕੇ ਉਹ ਗੱਡਾ ਭਰਦੇ ਪਿੰਡ ਲਿਆ ਕੇ ਵਾੜੇ 'ਚ ਢੇਰ ਲਾਉਂਦੇ ਜਾਂਦੇ। ਛਟੀਆਂ ਵੱਢਣ ਵਾਲੇ ਦਿਨ ਬਲਕਾਰ ਵੀ ਖੇਤ ਨੂੰ ਚਲਾ ਗਿਆ। ਉਸ ਦਿਨ ਛੁੱਟੀ ਸੀ ਸਕੂਲ 'ਚ। ਤੇਜੂ ਦੇ ਦੋਵੇਂ ਮੁੰਡੇ ਵੀ ਖੇਤ ਗਏ, ਉਹਦੇ ਹਾਣੀ ਸੀ ਪਰ ਉਹ ਪੜ੍ਹਦੇ ਨਹੀਂ ਸੀ। ਉਹਨਾਂ ਦਿਨਾਂ 'ਚ ਦਲਿਤ ਆਪਣੇ ਬੱਚਿਆਂ ਨੂੰ ਸਕੂਲ ਭੇਜਣ ਲਈ ਇੰਨਾ ਗੌਹ ਨਹੀਂ ਸੀ ਕਰਦੇ। ਜਵਾਕ ਥੋੜ੍ਹਾ ਜਿਹਾ ਹੀ ਉਡਾਰ ਹੁੰਦਾ ਤਾਂ ਝੱਟ ਉਹਨੂੰ ਮਹੀਆਂ ਮਗਰ ਲਾ ਦਿੱਤਾ ਜਾਂਦਾ, ਹੋਰ ਨਹੀਂ ਤਾਂ ਬੱਕਰੀ ਚਾਰ ਕੇ ਲਿਆਉਂਦਾ। ਬਲਕਾਰ ਦੂਜੀ ਜਮਾਤ 'ਚ ਪੜ੍ਹਦਾ ਸੀ। ਕਦੇ ਕਦੇ ਤੇਜੂ ਦੇ ਮੁੰਡੇ ਮੱਲਣ ਦੇ ਘਰ ਆਉਂਦੇ ਤੇ ਬਲਕਾਰ ਨਾਲ ਖੇਡਣ ਲੱਗਦੇ। ਉਹ ਬਸਤਾ ਖੋਲ੍ਹੀ ਬੈਠਾ ਹੁੰਦਾ ਤਾਂ ਬਿਟਰ ਬਿਟਰ ਉਹਦੀਆਂ ਕਿਤਾਬਾਂ, ਕਾਪੀਆਂ, ਕਲਮ, ਪੈਨਸਲ, ਸਪਾਈ ਸਿਆਹੀ ਦੀ ਦੀਵਾਰ 'ਤੇ ਸਲੇਟ ਪੱਟੀ ਵੱਲ ਝਾਕਦੀ ਰਹਿੰਦੀ। ਉਹਨੂੰ ਸਕੂਲ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਪੁੱਛਦੇ। ਇੱਕ ਦਿਨ ਬਲਕਾਰ ਨੇ ਖੁੱਚਾਂ ਹੇਠ ਦੀ ਬਾਹਾਂ ਕੱਢ ਕੇ ਕੰਨ ਫੜੇ ਤਾਂ ਉਹ ਦੇਖ ਕੇ ਹੈਰਾਨ ਹੀ ਰਹਿ ਗਏ। ਘਰ ਜਾ ਕੇ ਬਲਕਾਰ ਵਾਂਗ ਕੰਨ ਫੜ ਫੜ ਕੇ ਖੇਡਣ ਦੀ ਮਸ਼ਕ ਕਰਨ ਲੱਗੇ। ਉਹਨਾਂ ਦੀ ਮਾਂ ਪੁੱਛਦੀ ਸੀ, ਵੇਖ ਰੁਦੀਓ ਆਏ ਕਿ ਨਵੀਂ ਕਥਿਤ ਸਿੱਖ ਕੇ ਆਏ ਹੋ। ਅੱਜ ਜਦੋਂ ਖੇਤ 'ਚ ਛਟੀਆਂ ਵੱਢੀਆਂ ਜਾ ਰਹੀਆਂ ਸੀ ਤਾਂ ਉਹ ਤਿੰਨੇ ਜਣੇ ਚਾਰੇ 'ਚ ਭੱਜੇ ਫਿਰਦੇ ਸੀ। ਮੱਲਣ ਕਈ ਵਾਰ ਉਹਨਾਂ ਨੂੰ ਝਿੜਕ ਚੁੱਕਿਆ ਸੀ, ਸਾਲੇ ਉਹ ਕੰਜਰ ਦੇ ਪੁੱਤੋ, ਚਾਰਾ ਮਿੱਧਤਾ ਸਾਰਾ, ਹਟਦੇ ਨਹੀਂ ਤੁਸੀਂ। ਤੇਜੂ ਨੇ ਆਪਣੇ ਵੱਡੇ ਮੁੰਡੇ ਦੇ ਕੰਨ 'ਤੇ ਚਪੇੜ ਮਾਰੀ, ਪਰ ਨਾ ਉਹ ਤਾਂ ਗਾਲਾਂ ਝਿੜਕਾਂ ਨੂੰ ਗੌਲਦੇ ਹੀ ਨਹੀਂ ਸੀ। ਅਸਲ 'ਚ ਗੱਲ ਇਹ ਸੀ ਕਿ ਬਲਕਾਰ ਦਾ ਗੀਝਾ ਕੌਡੀਆਂ ਨਾਲ ਭਰਿਆ ਹੋਇਆ ਸੀ। ਤੇਜੂ ਦੇ ਮੁੰਡਿਆਂ ਨੇ ਉਹ ਤੋਂ ਕੌਡੀਆਂ ਮੰਗੀਆਂ, ਉਹ ਦਿੰਦਾ ਨਹੀਂ ਸੀ। ਉਹਨਾਂ ਨਾਲ ਕੌਡੀਆਂ ਉਹ ਖੇਡਦਾ ਵੀ ਨਹੀਂ ਸੀ, ਉਹਨੂੰ ਡਰ ਸੀ ਉਹ ਜਿੱਤ ਜਾਣਗੇ। ਅਤੇ ਹੁਣ ਉਹ ਅੱਗੇ ਅੱਗੇ ਭੱਜਦਾ, ਤੇਜੂ ਦੇ ਮੁੰਡੇ ਉਹਦੇ ਪਿੱਛੇ ਪਿੱਛੇ। ਬਲਕਾਰ ਭੱਜਦਾ ਤਾਂ ਉਹਦੇ ਗੀਝੇ ਵਿੱਚੋਂ ਕੌਡੀਆਂ ਛਲ ਕੇ ਬਾਹਰ ਡਿੱਗਦੀਆਂ। ਤੇਜੂ ਦੇ ਮੁੰਡੇ ਨਾਲ ਦੀ ਨਾਲ ਅੱਖ ਬਚਾ ਕੇ ਕੌਡੀਆਂ ਚੁਗਦੇ ਜਾਂਦੇ। ਉਹਨੂੰ ਰੜੇ ਮੈਦਾਨ ਵੱਲ ਘੇਰ ਕੇ ਲਿਆਉਂਦੇ ਤਾਂ ਜੋ ਗੀਝਿਓ ਡਿੱਗੀਆਂ ਕੌਡੀਆਂ ਸਾਰੀਆਂ ਦੀਆਂ ਸਾਰੀਆਂ ਉਹ ਆਸਾਨੀ ਨਾਲ ਚੁਗ ਸਕਣ। ਪਰ ਉਹ ਫਿਰ ਗੇੜਾ ਖਾ ਕੇ ਚਾਰੇ ਦੇ ਕਿਆਰਿਆਂ 'ਚ ਭੱਜਣ ਲੱਗਦਾ। ਲੱਖ ਗੀਝੇ ਨੂੰ ਹੱਥ ਪਾਉਂਦਾ ਪਰ ਕੌਡੀਆਂ ਫਿਰ ਵੀ ਕਿਰ ਜਾਂਦੀਆਂ। ਹੰਭ ਕੇ ਉਹ ਵੱਟ ਉੱਤੇ ਬੈਠਾ, ਦੇਖਿਆ ਕਿ ਕੌਡੀਆਂ ਦਾ ਤਾਂ ਅੱਧਾ ਗੀਝਾ ਰਹਿ ਗਿਆ। ਪਰ ਉਹਨੂੰ ਪਤਾ ਨਹੀਂ ਸੀ ਕਿ ਉਹਦੇ ਨਾਲ ਕੀ ਠੱਗੀ ਵਾਪਰ ਗਈ ਹੈ। ਤੇਜੂ ਦੇ ਮੁੰਡੇ ਹੱਸਦੇ ਸੀ ਅਤੇ ਹੱਸੀ ਜਾ ਰਹੇ ਸੀ। ਮੱਲਣ ਸਿਆਂ, ਕਪਾਹ ਵਾਲੀ ਜ਼ਮੀਨ ਤਾਂ ਇਹ ਹੈ ਨਹੀਂ, ਐਵੇਂ ਧੱਕਾ ਕਰਦੇ ਹਾਂ ਆਪਾਂ। ਹਰ ਸਾਲ ਹੀ ਛੱਟੀਆਂ ਸਾਲੀਆਂ ਹੀ ਸਾਲੀਆਂ 'ਚ ਜਮ੍ਹਾਂ ਹੀ ਜਾਨ ਨਹੀਂ, ਤੇਜੂ ਕਹਿ ਰਿਹਾ ਸੀ। ਕਪਾਹ ਵੀ ਕਿਹੜੀ ਹੋਈ ਹੈ, ਛੱਟੀਆਂ 'ਚ ਜਾਨ ਹੋਵੇ ਤਾਂ ਕਪਾਹ ਵੀ ਹੋਵੇ, ਮੱਲਣ ਬੋਲਿਆ। ਹੋਰ ਉਹੀ ਤਾਂ ਮੈਂ ਕਹਿੰਦਾ, ਛੱਡੋ ਕਪਾਹ ਦਾ, ਕੁਛ ਹੋਰ ਬੀਜ ਲਿਆ ਕਰੀਏ। ਬਸ ਹੁਣ ਨਹੀਂ ਬੀਜਦੇ ਕਪਾਹ, ਤੇਰੀ ਮੰਨ ਲਈ। ਭਾਈ ਰੁਪਏ ਵਾਲੇ ਖੇਤ ਵਿੱਚ 2 ਘੁਮਾ ਮੱਕੀ ਸੀ, ਖਾਸੀ ਹੋਈ ਖੜੀ ਸੀ। ਬਾਕੀ ਦੇ 2 ਘੁਮਾ 'ਚ 1 ਘੁਮਾ ਇੱਕ ਅਤੇ 1 ਘੁਮਾ ਹੁਣ ਛੋਲੇ ਬੀਜ ਰੱਖੇ, ਮਾਰੂ ਛੋਲੇ। ਇਹ 1 ਘੁਮਾ ਦਾ ਥਾਂ ਕੁਝ ਉੱਚੀ ਸੀ, ਪਾਣੀ ਮਸਾਂ ਚੜ੍ਹਦਾ ਸੀ, ਸੋ ਇਸ 'ਚ ਮੱਲਣ ਹਰ ਸਾਲ ਛੋਲੇ ਬੀਜਦਾ ਜਾਂ ਸਰੋਂ। ਥੋੜ੍ਹੇ ਘਣੇ ਛੋਲੇ ਅਤੇ ਸਰੋਂ ਹਰ ਕਿਰਸਾਨੀ ਘਰ 'ਚ ਹੋਣੇ ਲਾਜ਼ਮੀ ਹੈ, ਨਾ ਦਾਲ ਬਿਨਾਂ ਸਰਦਾ ਨਾ ਤੇਲ ਬਗੈਰ। ਖੇਤੀ ਪੱਤੀ ਦੇ ਸਾਰੇ ਮੋਟੇ ਕੰਮ ਮੁਕਾ ਕੇ ਮੱਲਣ ਮੀਤੋ ਦੇ ਵਿਆਹ ਬਾਰੇ ਸੋਚਣ ਲੱਗਿਆ। ਅਜੇ ਤਾਂ ਕੁਝ ਵੀ ਨਹੀਂ ਬਣਾਇਆ ਸੀ, ਕੁਝ ਵੀ ਨਹੀਂ ਖਰੀਦਿਆ ਸੀ, ਸਾਰਾ ਕੁਛ ਹੀ ਕਰਨ ਵਾਲਾ ਰਹਿੰਦਾ ਸੀ। ਉੱਤੋਂ ਦਿਨ ਚੜ੍ਹਦੇ ਆ ਰਹੇ ਸੀ, ਦੀਵਾਲੀ ਕਦੋਂ ਦੀ ਲੰਘ ਗਈ, ਲੋਹੜੀ ਆਉਣ ਵਾਲੀ ਸੀ। ਲੋਹੜੀ ਵਾਲੇ ਦਿਨ ਉਹ ਸਦਿਆਂ ਹੀ ਮੁਕੰਦੀ ਮੱਲ ਦੀ ਹੱਟੀ 'ਤੇ ਜਾ ਬੈਠਾ। ਮੁਕੰਦੀ ਪੁੱਛਣ ਲੱਗਿਆ, ਕੀ ਗੱਲ ਮੱਲਣਾ, ਅੱਜ ਸਿਧਿਆਂ ਹੀ ਕਿਵੇਂ ਦਰਸ਼ਨ ਦਿੱਤੇ? ਲੋਹੜੀ ਦਾ ਦਿਨ ਹੈ, ਸਰਦਾਰਨੀ ਨੇ ਭੂਤ ਪਿੰਨੇ ਨਹੀਂ ਦਿੱਤੇ ਬਣਾ ਕੇ। ਉਹ ਭੂਤ ਪਿੰਨੇ ਤਿਲਾਂ ਦੇ ਤਲੋਏ, ਬਾਜਰੇ, ਜਵਾਰ ਦੀਆਂ ਕਿੱਲਾਂ ਦਾ ਲਟਾ ਪਟਾ, ਕਿੰਨਾ ਹੀ ਕੁਛ ਬਣਾਈ ਬੈਠੀ ਹੈ ਉਹ ਤਾਂ, ਪਰ ਕੰਜਰ ਦਾ ਦਿਲ ਹੀ ਨਹੀਂ ਮੰਨਦਾ ਕੁਛ ਖਾਣ ਨੂੰ। ਮੱਲਣ ਨੇ ਢਿੱਲੇ ਢਿੱਲੇ ਬੋਲ ਕੱਢੇ, ਤਾਂ ਕੋਈ ਅੰਦਰਲੀ ਬਿਮਾਰੀ ਹੋਊ ਭਾਈ, ਇਹ ਨਹੀਂ ਤਾਂ ਅੰਦਰਲੀ ਬਿਮਾਰੀ ਦਾ ਤੈਨੂੰ ਨਹੀਂ ਪਤਾ। ਨਾ ਬਈ ਮੱਲਣ ਸਿਆਂ, ਦੇਵੀ ਸੌਂ, ਰੱਬ ਦੇਖਦਾ ਉੱਤੋਂ, ਮੈਨੂੰ ਕੋਈ ਇਲਮ ਨਹੀਂ। ਹੁੱਕੇ 'ਤੇ ਚਿਲਮ ਧਰ ਕੇ ਮੁਕੰਦੀ ਨੇ ਨੜੀ ਮੂੰਹ 'ਚ ਲੈ ਲਈ ਅਤੇ ਮੱਲਣ ਵੱਲ ਖੋਜ ਭਰੀਆਂ ਅੱਖਾਂ ਨਾਲ ਝਾਕਣ ਲੱਗਿਆ। ਉਹ ਚੋਲਾ ਵਿਆਹ ਕਢਾ ਕੇ ਲੈ ਗਿਆ, ਗਲ ਘਰੜਾ ਦੇ ਕੇ ਵਿਆਹ ਲਿਆ ਜੱਟ ਨੇ ਇੰਨੀ ਛੇਤੀ, ਫਿਰ ਕੀ ਫਿਕਰ ਹੋ ਗਿਆ ਤੈਨੂੰ, ਜਾਇਦਾਦ ਦਾ ਮਾਲਕ ਹੈ। 16 ਘੁਮਾਤ ਕਿਸੇ ਕਹਿੰਦੇ ਕਹਾਉਂਦੇ ਜੱਟ ਕੋਲ ਮਸਾਂ ਹੁੰਦੀ ਹੈ, ਕੋਈ ਹੋਰ ਕਾਣ ਮੀਣ ਹੈ ਤਾਂ ਦੱਸ ਦੇ ਭਾਈ, ਜਿੰਨੇ ਜੋਗੇ ਹੈਗੇ ਆ ਲਾ ਦਿਆਂਗੇ ਜ਼ੋਰ। ਇਹੀ ਤਾਂ ਗੱਲ ਕਰਦਾ ਤੇਰੇ ਕੋਲ, ਤਾਂ ਹੀ ਤਾਂ ਆਇਆ ਮੈਂ। ਫੇਰ ਤਾਂ ਲੋਹੜੀ ਵਾਲੇ ਗੁੜ ਲੈ ਕੇ ਆ ਬੈਠਣਗੇ ਤੇਰੇ ਕੋਲ, ਗੱਲ ਸੁਣ ਲੈ ਮੇਰੀ। ਆਖੇ ਸ਼ਾਹ ਬਿਨਾਂ ਪੱਤ ਨਹੀਂ, ਰੁਪਈਆ ਚਾਹੀਦਾ ਵੀ 6,000। 6,000? 6,000 ਤਾਂ ਠੀਕਰੀਆਂ ਨਹੀਂ ਇਕੱਠੀਆਂ ਹੁੰਦੀਆਂ ਕਿਤੋਂ? ਰਾਮ ਰਾਮ ਕਰ, ਇੰਨਾ ਤਾਂ ਮੁਸ਼ਕਲ ਆ ਭਾਈ, ਘੱਟ ਨਾਲ ਨਹੀਂ ਸਰਦਾ? ਨਾ, ਮੇਰਾ ਸਾਰਾ ਹਿਸਾਬ ਲਾਇਆ ਪਿਆ, 6,000 ਦਾ ਤਾਂ ਸਿਉਣਾ ਆਊ ਇਕੱਲਾ, ਬਾਕੀ ਹੋਰ 20 ਖਰਚ ਨੇ। ਤੂੰ 6,000 ਕਰ ਦੇ, ਬਾਕੀ ਮੈਂ ਕਿਤੋਂ ਹੋਰ ਕਰੂੰ? ਹੂਲਾ ਤਾਂ ਪੱਕਣਾ ਹੀ ਪਊ,
सोच सोच के मुकंदी ने हिसाब जहा लाया, चुप ही कर गया। बगले वांग अखां मीच लिया। मलन ने हथां च लाई डके नूं धरती ते सुट्टिया ते कहिंदा फिर। मुकंदी ने अखां उघेड़ियां पुछिया रकम चाहीदी किदां? बस कल नूं कर दे चाहे परसों कर दे चौथे, छेती तो छेती चाहिए ने पैसे। तो यह मेरे साले की सियोना चीज ही ऐसी है, नगद दियो तां मिलती है, उधार शुधार वाली चीज़ होंगी तो होर गल सी। पहला भी 2000 का नामा चलता। हाँ वह तो खरा दुध अरगा, वह तो ऐतकी जूड़ वढ़ता हुंदा। कणक देखी तू गरे लग जाएंगे, 10 घुमा बीजी है। पर आ भाणे का की पता सी विआह दा? अखां जिहां मीच के मुकंदी ने पुछिया गहने कित्थों बनवाउणे ने, रामपुरियां जां भाई रूपियो? भाई बूपे वाले सुनियार ही ठीक है, नाले वाह पहले दिनों बंदे भी ईमानदार ने। ईमानदारी दे तां छड़ दे गल, सुनियार ने तां मां दे हस चों सियोना रख लिया सी। पर ठीक है, तेरा उन्हां कोल जकीन बजिया विआ है तां भाई रूपे ठीक है, तू ऐ करी। मलन पब्बां भार होके बह गया, उहदियां अखां च पूरा चानण सी। कहिंदा अच्छा तड़के तां मग ही है, तिहार दे दिन कानू एवें परसों नूं आ जी सदियां ही, लिखत कर लांगे बही ते। पहला वाला 2000 भी विचे पा लांगे, दोपहर नूं चलांगे भाई रूपे, उत्थे 6000 तैनूं खरा कर देंगे। रकम मेरी उत्थे पई आ किसे मतलब मातबर बंदे कोल, रिश्तेदारी है अपना। तो फिर हौली जे मलन दे नेड़े मूँह करके उन्हें कहा मैं आपदे कोल नहीं रखता हुंदा, तैनूं पता है जमाना किहड़ा। मुकंदी ने करेड़ा खाधे, दंद कढ़े ते आख्या दो गवाह लियाई चंगे हुंदे आ, पक्का काम हो जांदा गवाही पै के। चल अद्धा फिक्र तां मुक्किया, सोच के मलन मुकंदी दी हट तों उठाया। साथ च लोहड़ी दियां लाटां उठ रहियां सी, जुत्ती ला के उन्हें एक पैर सेकिया। घर दा बार वड़दिया उहदा जी कीता ललकारा मार के चंद कौर नूं अपनी खुशी दसी। अंग पंजवां, झंडे ने अपनियां दोवें कुड़ियां व्याहतियां। मुंडा हरदित भी व्याह लिया, हरदित की बहू कोल गां एक कुड़ी भी हो चुकी सी। हरदित का विआह 17-18 साल की उम्र च ही करता गया। खासा हुंदड़हेल सी, दाज लैण च झंडे ने जट नूं खुंगल करता। चन्नण वाल जन गई तो बहुत थोड़े बंदे सी, सारे रिश्तेदार ही लगभग सरीखे कबीले वाले तो 5-7 मसां सी। झंडा कहिंदा अगलिया ने बहुती बरात नहीं सद्दी, असल च गल ये सी कि झंडे नूं लालच सी, जिन्नी बरात थोड़ी होएगी उन्ना देण बहुता दिता जाऊगा। जट की समझौती उन्हूं याद सी, सरदार जी बंदे घट लियाने तो सेवा चंगी हो जाऊ, असी तो लाना ही लाना, बरात की सेवा च ना लग्या तो तुहाडे घर च जाना। सरीके कबीले का उन्हूं की सी, वह आप मसा ही किसी के बरात च जाता तो ना हरदित नूं जान दिंदा, दोवें प्यो पुत दारू नहीं पीते। अपने नाल एक सीरी तो झंडे ने पहले दिनों रखिया सी, हुण जदों हरदित हाली बन गया उन्हें सीरी नूं फिर भी रखी रखिया। गल यह सी कि झंडा आप हुण खेत के काम च घट हाथ पाउंदा, पिंड च उहनूं बहुत कम रहिंदे, उहदे तां जोड़ तोड़ ही नहीं मुकदे सी। इंज वेला जिहा रहिण ते हरदित उहदे नाल गुस्से नहीं हुंदा सी, सगों खुश सी। उहदे वेला रहिण दी खट्टी सी कि उहने पिछले थोड़े सालां च ही 10 घुमा जमीन हरदित नूं गहने लैके दित्ती सी। झंडा मुकंदी बाणीए दी हट ते जा बैठदा, उत्थे सारा अगवाड़ आउंदा, सारे घरां दीआं गल्लां मुकंदी दी हट ते पहुँच जांदीआं। मुकंदी ने झंडा रल के धंधा चलाउंदे, मुकंदी थोड़े टुटे जट्टां नूं व्याजू पैसे दिंदा, दलितां नूं वी ओह पैसे दिंदा पर थोड़े, छोटियां जातां नूं ओह 100 रुपए तों वध नहीं दिंदा सी। झंडा थोड़े टुटे जट्टां दी जमीन गहने लैंदा, अपना रुपया मुकंदी नूं फड़ा के रखदा, उही उहदा हिसाब किताब रखदा ते बही ते लिखत काम करन दा काम भी कर दिंदा। हरदित दा चाचा अर्जन जदों दा कतल होया सी उहनां कोल 20 घुमा पैली इकट्ठी घर दी हो गई सी, हुण 10 घुमा गहने लै के 30 घुमा जमीन दी वाही सी। 30 घुमा दा फन्ने जमीन हुंदी, हरदित 4 बलद ते 1 ऊठ रखदा, 2 हलां दी वाही, ऊठ गड्डे दे काम विच बिंडी जुड़दा, किधरे आउण जाण लई पौण दे काम भी आउंदा। उहनां दे घर 2 मझां रहिंदियां, इक हमेशा दुध दिंदी, इक सूई हुंदी ते दूजी गब्बण हो जांदी, जदों उहनूं दूजी सूंदी पहली गब्बण हो जांदी। इंज हमेशा इह सिलसिला चलदा रहिंदा, घर च खाण पीण नूं घिओ दुध आम सी। झंडा ते बंतो सरदारी करदे, उहनां दा सीरी देबू चमियार कई वरियां तों उहनां दे नाल सी।
ਦੂਜੇ ਸੀਰੀਆਂ ਵਿੱਚੋਂ ਬੈਠ ਕੇ ਉਹ ਗੱਲਾਂ ਕਰਦਾ। ਖਾਣ ਪੀਣ ਨੂੰ ਚਾਹੇ ਹੱਥ ਘੁੱਟਦੇ ਨੇ, ਰੁੱਖੇ ਵੀ ਬੜੇ ਨੇ ਕੰਜਰ ਦੇ, ਪਰ ਦਾਣੇ ਕੁੱਲ ਸੀਰੀਆਂ ਨਾਲੋਂ ਵੱਧ ਆਉਂਦੇ ਨੇ ਮੈਨੂੰ, ਹਿਸਾਬ ਲਾ ਕੇ ਦੇਖ ਲਓ। ਇਹੀ ਕਾਰਨ ਸੀ ਕਿ ਉਹ ਹਮੇਸ਼ਾ ਹੀ ਝੰਡੇ ਨਾਲ ਸੀਰ ਕਰਦਾ। ਕੰਮ 'ਚ ਉਹਨੂੰ ਪੂਰਾ ਔਖਾ ਹੋਣਾ ਪੈਂਦਾ, ਝੰਡਾ ਨਾ ਦਿਨ ਦੇਖਦਾ ਨਾ ਰਾਤ, ਦੱਬੀ ਫਿਰਦਾ ਰਹਿੰਦਾ। ਆਪ ਵੀ ਤਾਂ ਪਸ਼ੂਆਂ ਵਰਗਾ ਬੰਦਾ ਸੀ, ਹਰਦਿੱਤ ਨੇ ਵੀ ਉਹਨੂੰ ਇਸੇ ਢੱਬ ਪਾ ਲਿਆ ਸੀ। ਇੱਕ ਗੱਲ ਝੰਡੇ ਨੂੰ ਪਤਾ ਨਹੀਂ ਕੌਣ ਦੱਸ ਗਿਆ, ਦੇਸ਼ 'ਚ ਪਹਿਲੀਆਂ ਆਮ ਚੋਣਾਂ ਹੋਈਆਂ ਤਾਂ ਉਹਨੇ ਕਾਂਗਰਸੀ ਉਮੀਦਵਾਰ ਦਾ ਪੱਖ ਕੀਤਾ। ਦੇਸ਼ ਨਵਾਂ ਨਵਾਂ ਆਜ਼ਾਦ ਹੋਇਆ ਸੀ, ਇਹ ਗੱਲ ਹਰ ਮੂੰਹ 'ਤੇ ਸੀ ਵੀ ਕਾਂਗਰਸ ਪਾਰਟੀ ਨੇ ਅੰਗਰੇਜ਼ਾਂ ਨੂੰ ਹਿੰਦੁਸਤਾਨ 'ਚੋਂ ਕੱਢਿਆ, ਗੁਲਾਮੀ ਦਾ ਜੂਲਾ ਤੋੜ ਕੇ ਆਜ਼ਾਦੀ ਲਿਆਂਦੀ ਹੈ। ਹੁਣ ਅੰਗਰੇਜ਼ਾਂ ਦੀ ਥਾਂ ਇਹ ਕਾਂਗਰਸ ਲੋਕ ਹੀ ਰਾਜ ਕਰਨਗੇ, ਦੂਜੀਆਂ ਪਾਰਟੀਆਂ ਤਾਂ ਐਵੇਂ ਲੱਤੜ ਆਉਂਦੀਆਂ, ਰਾਜ ਭਾਗ 'ਚੋਂ ਹਿੱਸਾ ਵੰਡਾਉਣਾ ਚਾਹੁੰਦੀਆਂ। ਕਾਂਗਰਸੀ ਉਮੀਦਵਾਰ ਜਿਹੜਾ ਇੱਕ ਪੁਰਾਣਾ ਪਰਜਾ ਮੰਡਲੀਆ ਵੀ ਸੀ, ਦੀ ਕੁਰਬਾਨੀ ਬਹੁਤ ਸੀ, ਉਹ ਪੱਕੀ ਉਮੀਦ ਸੀ ਕਿ ਉਹ MLA ਬਣ ਕੇ ਵਜ਼ੀਰ ਵੀ ਜ਼ਰੂਰ ਬਣੂਗਾ। ਪੜ੍ਹਿਆ ਲਿਖਿਆ ਬੰਦਾ ਸੀ, ਸਟੇਜ ਦਾ ਸਿਰ ਕੱਢ ਬੁਲਾਰਾ ਸੀ, ਅਤੇ ਦੂਜੇ ਹਲਕਿਆਂ ਦੇ ਕਾਂਗਰਸੀ ਉਮੀਦਵਾਰ ਉਹਦੀ ਇੱਜ਼ਤ ਕਰਦੇ ਸੀ। ਉਹਨੇ ਅੰਗਰੇਜ਼ਾਂ ਅਤੇ ਮਹਾਰਾਜੇ ਦੀਆਂ ਜੇਲ੍ਹਾਂ 'ਚ ਕਿੰਨੇ ਕਿੰਨੇ ਸਾਲ ਕਾਲ ਕੋਠੜੀਆਂ ਦੇ ਤਸੀਹੇ ਝੱਲੇ ਸੀ, ਅਤੇ ਹੁਣ ਸਾਰਾ ਇਲਾਕਾ ਇਸ ਬੁੱਢੇ ਬਾਬੇ ਦੀ ਮਦਦ ਨਾਲ ਉਲਰਿਆ ਪਿਆ ਸੀ। ਝੰਡੇ ਦਾ ਮੁੰਡਾ ਹਰਦਿੱਤ ਬਾਬੇ ਦੀ ਸਪੋਰਟ ਲਈ ਜੀਪ 'ਚ ਚੜ੍ਹ ਕੇ ਇੱਧਰ ਉੱਧਰ ਪਿੰਡਾਂ 'ਚ ਜਾਂਦਾ, ਝੰਡਾ ਵੀ ਸਾਰੀਆਂ ਸਾਕ ਸਕੀਰੀਆਂ 'ਚ ਜਾ ਕੇ ਆਇਆ ਕਰੇ। ਝੰਡੇ 'ਤੇ ਹਰਦਿੱਤ ਨੇ ਸਿਰਾਂ 'ਤੇ ਚਿੱਟੀਆਂ ਪੱਗਾਂ ਬੰਨ੍ਹੀਆਂ, ਝੰਡੇ ਨੇ ਤਾਂ ਸਗੋਂ ਖੱਦਰ ਦੀ ਚਿੱਟੀ ਪੱਗ ਬੰਨ੍ਹੀ। ਚੋਣ ਫੰਡ ਵਿੱਚ ਚੋਰੀਆਂ ਪਰ ਬਾਬੇ ਨੂੰ ਜਿਤਾ ਕੇ ਝੰਡੇ ਨੇ 100 ਦੇ 5 ਨੋਟ ਦਿੱਤੇ। ਬਾਬੇ ਦਾ ਦੇ ਵਿਰੁੱਧ ਕਮਿਊਨਿਸਟਾਂ ਅਤੇ ਅਕਾਲੀਆਂ ਨੇ ਵੀ ਆਪਣੇ ਉਮੀਦਵਾਰ ਖੜ੍ਹੇ ਕੀਤੇ, ਪਰ ਉਹਨਾਂ ਦਾ ਬਹੁਤ ਘੱਟ ਪ੍ਰਚਾਰ ਹੋਇਆ। ਅਖੀਰ ਬਾਬਾ ਹੀ ਜਿੱਤਿਆ, ਸਾਰੇ ਇਲਾਕੇ 'ਚ ਖੁਸ਼ੀਆਂ ਮਨਾਈਆਂ ਗਈਆਂ, ਪਰ ਪੈਪਸੂ ਦੇ ਮੰਤਰੀ ਮੰਡਲ 'ਚ ਬਾਬੇ ਦਾ ਨਾਂ ਕਿਧਰੇ ਵੀ ਨਹੀਂ ਆਇਆ। ਉਹਦੀ ਥਾਂ 'ਤੇ ਇੱਕ ਨਵਾਂ ਬਣਿਆ ਨੌਜਵਾਨ ਕਾਂਗਰਸੀ MLA ਪੈਸੇ ਦੇ ਜ਼ੋਰ ਨਾਲ ਵਜ਼ੀਰ ਬਣ ਗਿਆ। ਬਾਬੇ ਦੇ ਤਿਆਗ ਸਦਕਾ ਹੀ ਅਜਿਹਾ ਹੋ ਸਕਿਆ। ਨੌਜਵਾਨ MLA ਨੇ ਪਿੰਡ ਦੀਆਂ ਪੰਚਾਇਤਾਂ ਇਕੱਠੀਆਂ ਕਰਕੇ ਬਾਬੇ ਦੇ ਪੈਰਾਂ 'ਤੇ ਆਪਣੀ ਪੱਗ ਰੱਖੀ। ਬਾਬਾ ਸਿਰੜ ਦਾ ਪੱਕਾ ਸੀ ਪਰ ਤਿਆਗੀ ਵੀ ਹੱਦ ਦਰਜੇ ਦਾ ਸੀ। ਅਖੀਰ ਪੰਚਾਇਤਾਂ ਦਾ ਆਖਾ ਮੰਨ ਕੇ ਉਹਨੇ ਨੌਜਵਾਨ ਮੁੰਡੇ ਨੂੰ ਆਸ਼ੀਰਵਾਦ ਦੇ ਦਿੱਤੀ, ਸਗੋਂ ਉਹਨੂੰ ਵਜ਼ੀਰ ਬਣਾਉਣ ਲਈ ਬਾਬਾ ਆਪ ਉਹਦੇ ਨਾਲ ਦਿੱਲੀ ਗਿਆ। ਚੋਣਾਂ ਤੋਂ ਬਾਅਦ ਵੀ ਕਈ ਮਹੀਨਿਆਂ ਤੱਕ ਝੰਡੇ ਦੇ ਘਰ ਉੱਤੇ ਜੰਗਲੇ ਨਾਲ ਬੰਨਿਆ ਤਿਰੰਗਾ ਝੰਡਾ ਲਹਿਰਾਉਂਦਾ ਰਿਹਾ। ਨੌਜਵਾਨ MLA ਹਰਦਿਲ ਸਿੰਘ ਵਜ਼ੀਰ ਬਣ ਕੇ ਪਿੰਡਾਂ 'ਚ ਲੋਕਾਂ ਦਾ ਧੰਨਵਾਦ ਕਰਨ ਆਇਆ। ਬਾਬਾ ਵੀ ਉਹਦੇ ਨਾਲ ਹੁੰਦਾ, ਬਾਬਾ ਵਧਾ ਚੜ੍ਹਾ ਕੇ ਹਰਦਿਲ ਸਿੰਘ ਦੀ ਤਾਰੀਫ ਕਰਦਾ, ਅਤੇ ਹਰਦਿਲ ਸਿੰਘ ਵਾਰ ਵਾਰ ਦੱਸਦਾ ਕਿ ਬਾਬੇ ਦੀ ਕਿਰਪਾ ਨਾਲ ਉਹ ਇਸ ਪਦਵੀ ਉੱਤੇ ਪਹੁੰਚਿਆ। ਕੋਠੇ ਖੜਕ ਸਿੰਘ ਆਏ, ਝੰਡੇ ਨੇ ਉਹਨਾਂ ਦੀ ਰੋਟੀ ਪਾਣੀ ਦਾ ਸਾਰਾ ਇੰਤਜ਼ਾਮ ਆਪਣੇ ਘਰ ਕੀਤਾ। 50 ਬੰਦਿਆਂ ਦੀ ਰੋਟੀ ਬਣੀ ਹੋਏਗੀ, ਜਿਵੇਂ ਝੰਡੇ ਦੇ ਘਰ ਕਿਸੇ ਮੁੰਡੇ ਕੁੜੀ ਦਾ ਵਿਆਹ ਹੋਵੇ। ਪਿੰਡ 'ਚ ਗੱਲਾਂ ਹੋਣ ਲੱਗੀਆਂ, ਵਜ਼ੀਰ ਤੋਂ ਕੋਈ ਕੰਮ ਲੈਣਾ ਹੋਏਗਾ ਝੰਡੇ ਨੇ, ਨਹੀਂ ਤਾਂ ਕਿਸੇ ਦੀ ਵੱਡੀ ਉਂਗਲੀ 'ਤੇ ਮੁੱਤਣ ਨੂੰ ਤਿਆਰ ਨਹੀਂ ਇਹ। ਇੰਨਾ ਖਰਚ ਕਿਸੇ ਗੱਲ ਨੂੰ ਹੀ ਕੀਤਾ ਹੋਊ, ਲੋਕਾਂ ਦੀ ਗੱਲ ਸੀ ਵੀ ਸੱਚ। ਝੰਡਾ ਸਰਕਾਰੀ ਦਰਬਾਰੇ ਆਪਣੀ ਪੈਂਠ ਬਣਾਉਣ ਦੀ ਤਿਆਰੀ 'ਚ ਸੀ, ਹੁਣ ਤਾਂ ਵਜ਼ੀਰ ਹੀ ਰਾਜੇ ਮਹਾਰਾਜਿਆਂ ਦੀ ਥਾਂ ਲੈਣਗੇ, ਇਹਨਾਂ ਨਾਲ ਬਣਾ ਕੇ ਹੀ ਬੰਦਾ ਉੱਚਾ ਉੱਠ ਸਕੇਗਾ, ਕੰਮ ਚਾਹੇ ਕੋਈ ਨਾ ਹੋਵੇ। ਉਂਝ ਨਾਮਧਾਰੀ ਨਾਮਾਜ਼ਾਦੀ ਸੀ ਕਿ ਝੰਡਾ ਸਿੰਘ ਦੇ ਘਰ ਆ ਕੇ ਹਰਦਿਲ ਸਿੰਘ ਵਜ਼ੀਰ ਨੇ ਰੋਟੀ ਖਾਧੀ। ਉਹਦੇ ਨਾਲ ਹੋਰ ਕਿੰਨੇ ਜਣੇ ਸੀ, ਖੱਦਰ ਦੇ ਚਿੱਟੇ ਪਜਾਮੇ ਕੁੜਤੇ, ਖੱਦਰ ਦੀਆਂ ਚਿੱਟੀਆਂ ਪੱਗਾਂ, ਮੁੱਛਾਂ ਨੂੰ ਵੱਟ ਦਿੱਤੇ, ਦਾੜੀਆਂ ਅਤੇ ਢਾਠੀਆਂ ਬੰਨੀਆਂ ਹੋਈਆਂ, ਲੱਗਦਾ ਸੀ ਜਿਵੇਂ ਵਜ਼ੀਰ ਹੀ ਹੋਣ ਪੂਰੇ ਰੋਬਦਾ ਵਾਲੇ। ਇੱਕ ਬਾਬਾ ਸੀ ਬਸ ਜਿਸ 'ਚ ਪੂਰੀ ਹਲੀਮੀ ਸੀ, ਲੱਗਦਾ ਜਿਵੇਂ ਇਹਨਾਂ ਕੱਲ੍ਹ ਦੇ ਬਣੇ ਕਾਂਗਰਸੀਆਂ ਛੋਕਰਿਆਂ 'ਚ ਬਸ ਐਵੇਂ ਆ ਫਸਿਆ ਹੋਵੇ। ਅਤੇ ਫਿਰ ਝੰਡਾ ਸਿੰਘ ਨੇ ਪਟਿਆਲੇ ਦਾ ਚੱਕਰ ਵੀ ਮਾਰ ਲਿਆ। ਹਰਦਿਲ ਸਿੰਘ ਉਹਨੂੰ ਉਸ ਦਿਨ ਉੱਥੇ ਹੀ ਮਿਲ ਗਿਆ। ਹਰਦਿਲ ਸਿੰਘ ਨੇ ਉਹਨੂੰ ਬਹੁਤ ਜ਼ੋਰ ਲਾਇਆ ਕਿ ਉਸ ਰਾਤ ਉਹਦੀ ਕੋਠੀ ਚੱਲ ਕੇ ਠਹਿਰੇ। ਉਹਦੇ ਕੋਲ ਸ਼ਹਿਰੀਆਂ ਵਾਲੀ ਫੋਕੀ ਆ, ਉਹ ਭਗਤ ਨਹੀਂ, ਪਿੰਡਾਂ ਵਾਲਾ ਹੀ ਖੁੱਲ੍ਹਾ ਕੰਮ ਹੈ। ਕੋਠੀ 'ਚ ਨਿੱਤ ਪਿੰਡਾਂ ਤੋਂ ਆਏ 15-15 20-20 ਆਦਮੀ ਠਹਿਰਦੇ ਆ, ਖੁੱਲ੍ਹਾ ਲੰਗਰ ਚੱਲਦਾ, ਦਾਰੂ ਪੀਣ ਵਾਲਿਆਂ ਨੂੰ ਦਾਰੂ ਵੀ ਮਿਲਦੀ ਹੈ। ਪਰ ਝੰਡਾ ਸਿੰਘ ਹੱਥ ਬੰਨ ਕੇ ਸਿਰ ਹੀ ਮਾਰਦਾ ਰਿਹਾ, ਨਾ ਮਹਾਰਾਜ ਦਾਰੂ ਦਾ ਕਦੇ ਮੂੰਹ 'ਤੇ ਨਹੀਂ ਧਰੀ ਮੈਂ, ਹੋਰ ਵੀ ਕਿਹਾ ਕੋਈ ਚਾਹਨਾ ਨਹੀਂ, ਬਸ ਜਿਉਂਦੇ ਰਹੋ, ਆਈ ਇੱਕ ਕੰਮ ਕਰਵਾ ਦਿਓ। ਹਰਦਿੱਤ ਸਿਉਂ ਗਲ ਪਿਆ ਹੋਇਆ ਅਤੇ ਫਿਰ ਕਹਿੰਦਾ, ਮੈਂ ਤਾਂ ਆਖਿਆ ਸੀ ਕੀ ਕਰਨੀ ਹੈ, ਦਮੂਖ ਤੈਂ ਆਪਣੀ ਕਿਹੜੀ ਦੁਸ਼ਮਣੀ ਹੈ ਕਿਸੇ ਨਾਲ, ਪਰ ਕਹਿੰਦਾ ਆਪਾਂ ਕੋਈ ਬੰਦਾ ਥੋੜ੍ਹਾ ਮਾਰਨਾ, ਬਸ ਠੁੱਕ ਬਣੀ ਰਹਿੰਦੀ ਹੈ, ਲਓ ਦੱਸੋ। ਚੰਗੀ ਠੁੱਕ ਹੈ ਬਈ ਇਹ, ਹਰਦਿਲ ਸਿੰਘ ਨੇ ਉਹਨੂੰ ਆਖਿਆ। ਝੰਡਾ ਸਿਆ, ਮੈਂ 10 ਦਿਨ ਤੱਕ ਰਾਮਪੁਰੇ ਆਊਂਗਾ, ਤੂੰ ਪਤਾ ਰੱਖੀ, ਉੱਥੇ ਭੇਜ ਦੀ ਹਰਦਿੱਤ ਨੂੰ, DSP ਸਾਹਮਣੇ ਕਰ ਦੂੰ ਮੈਂ ਉਹਨੂੰ।
ਇਹ ਬੰਦੂਕ ਦਾ ਲਾਇਸੈਂਸ ਕੋਈ ਵੱਡੀ ਗੱਲ ਨਹੀਂ ਬਣ ਜੂਗਾ। ਝੰਡਾ ਸਿੰਘ ਸਵੇਰ ਦੀ ਗੱਡੀ ਗਿਆ ਸੀ, ਆਥਣ ਦੀ ਗੱਡੀ ਵਾਪਸ ਰਾਮਪੁਰਾ ਫੂਲ ਆ ਗਿਆ। ਉਸ ਰਾਤ ਉਹ ਆਪਣੇ ਪਿੰਡ ਵਾਲੇ ਆੜ੍ਹਤੀਆਂ ਦੀ ਹੱਟ ਉੱਤੇ ਠਹਿਰ ਗਿਆ। ਉਹਨਾਂ ਕੋਲ ਜਾਣ ਤੋਂ ਪਹਿਲਾਂ ਹੀ ਢਾਬੇ 'ਤੇ ਰੋਟੀ ਖਾਧੀ, ਫਿਰ ਉਹਨਾਂ ਦੀ ਹੱਟ ਮੂਹਰੇ ਮੰਜਾ ਲੈ ਕੇ ਪੈ ਗਿਆ। ਜੇਠ ਹਾੜ ਦਾ ਮਹੀਨਾ ਸੀ, ਹਾੜ ਉੱਤੇ ਲਈ ਕੱਪੜੇ ਦੀ ਲੋੜ ਹੀ ਨਹੀਂ ਸੀ। ਸਵੇਰੇ ਸਦਿਆਂ ਉੱਠ ਕੇ ਉਹ ਲੰਮੇ ਪਤਲੇ ਨੌਜਵਾਨ ਕਾਂਗਰਸੀ ਵਰਕਰ ਦੇ ਘਰ ਗਿਆ। ਉਹਨੂੰ ਬੇਨਤੀ ਕੀਤੀ ਕਿ ਹੁਣ ਜਦੋਂ ਵੀ ਹਰਦਿਲ ਸਿੰਘ ਇੱਥੇ ਰਾਮਪੁਰੇ ਆਵੇ ਤਾਂ ਉਹ ਇੱਕ ਦਿਨ ਪਹਿਲਾਂ ਉਹਨੂੰ ਕੋਠਿਆਂ ਦੇ ਕਿਸੇ ਬੰਦੇ ਹੱਥ ਸੁਨੇਹਾ ਜ਼ਰੂਰ ਭੇਜ ਦੇਵੇ। ਉਹਨੂੰ ਹਰਦਿਲ ਸਿੰਘ ਤਾਂ ਇੱਕ ਖਾਸ ਕੰਮ ਸੀ। ਨੌਜਵਾਨ ਕਾਂਗਰਸੀ ਵਰਕਰ ਨੇ ਝੰਡਾ ਸਿੰਘ ਨੂੰ ਚਾਹ ਪਾਣੀ ਪਿਆਇਆ ਅਤੇ ਉਹਦਾ ਨਾਂ ਆਪਣੀ ਡਾਇਰੀ 'ਚ ਨੋਟ ਕਰ ਲਿਆ। ਉਹਦਾ ਪਿੰਡ ਵੀ ਆਖਿਆ, ਝੰਡਾ ਸਿੰਘ ਜੀ ਤੁਸੀਂ ਫਿਕਰ ਨਾ ਕਰੋ, ਹਰਦਿਲ ਸਿੰਘ ਨੇ ਜਿਸ ਦਿਨ ਆਉਣਾ ਹੋਇਆ ਇੱਕ ਦਿਨ ਪਹਿਲਾਂ ਤੁਹਾਡੇ ਪਿੰਡ ਦੇ ਆੜ੍ਹਤੀਏ ਨੂੰ ਮੈਂ ਆਪ ਦੁਕਾਨ 'ਤੇ ਜਾ ਕੇ ਦੱਸ ਕੇ ਆਊਂ। ਆੜ੍ਹਤੀਏ ਕੋਲ ਕੋਠਿਆਂ ਤੋਂ ਕੋਈ ਨਾ ਕੋਈ ਨਿੱਤ ਆਉਂਦਾ ਹੀ ਰਹਿੰਦਾ ਕਿਸੇ ਨਾ ਕਿਸੇ ਕੰਮ। ਹਰਦਿਲ ਸਿੰਘ ਜਿਸ ਦਿਨ ਰਾਮਪੁਰੇ ਆਇਆ, ਝੰਡਾ ਸਿੰਘ ਸੁਨੇਹਾ ਸੁਣ ਕੇ ਆ ਗਿਆ। DSP ਸਾਹਮਣੇ ਉਹਨੂੰ ਪੇਸ਼ ਕਰਤਾ ਗਿਆ। DSP ਹਰਦਿਲ ਨੂੰ ਕਹਿੰਦਾ, ਸਰਦਾਰ ਜੀ, ਝੰਡਾ ਸਿੰਘ ਦਾ ਨਾਂ ਦਾ ਕੋਈ ਬੰਦਾ ਸਾਡੇ ਕਾਗਜ਼ਾਂ 'ਚ ਨਹੀਂ, ਇਹਨੂੰ ਬੰਦੂਕ ਕਾਹਦੇ ਵਾਸਤੇ ਚਾਹੀਦੀ ਹੈ, ਕਿਹਦੇ ਡਰ ਤੋਂ ਇਹ ਬੰਦੂਕ ਲੈਂਦਾ? ਦੁਸ਼ਮਣੀ ਦੀ ਗੱਲ ਨਹੀਂ DSP ਸਾਹਿਬ, ਝੰਡਾ ਸਿੰਘ ਦੇ ਮੁੰਡੇ ਹਰਦਿਤ ਸਿੰਘ ਨੂੰ 12 ਬੋਰ ਦੀ ਦੁਨਾਲੀ ਦਾ ਲਾਇਸੈਂਸ ਮਿਲਣਾ ਚਾਹੀਦਾ, ਬਸ। ਹਰਦਿਲ ਸਿੰਘ ਦੀਆਂ ਗਹਿਰੀਆਂ ਅੱਖਾਂ ਦੇਖ ਕੇ DSP ਨੇ ਸਲੂਟ ਮਾਰਿਆ, ਜੀ ਸਾਹਿਬ। ਅਤੇ ਫਿਰ ਹਰਦਿਲ ਸਿੰਘ ਹੱਸ ਕੇ ਬੋਲਿਆ, ਜੱਟ ਦੀ ਦੁਸ਼ਮਣੀ ਕਿਹਦੇ ਨਾਲ ਨਹੀਂ ਹੁੰਦੀ, ਜੱਟ ਦਾ ਤਾਂ ਹਰ ਕੋਈ ਦੁਸ਼ਮਣ ਹੈ। ਕੋਠੇ ਖੜਕ ਸਿੰਘ ਵਿੱਚ ਝੰਡਾ ਸਿੰਘ ਦੀ ਬਹੁਤ ਮਸ਼ਹੂਰੀ ਹੋ ਗਈ। ਹਰ ਕੋਈ ਕਹਿੰਦਾ ਝੰਡਾ ਸਿੰਘ ਦੀ ਹਰਦਿਲ ਸਿੰਘ ਵਜ਼ੀਰ ਨਾਲ ਪੂਰੀ ਬਣਦੀ ਹੈ, ਉਹਦੇ ਕੋਲੇ ਤਾਂ ਇਹ ਜਿਹੜਾ ਮਰਜ਼ੀ ਕੰਮ ਕਰਵਾ ਲਵੇ। ਅਤੇ ਹਰਦਿਤ ਜਦੋਂ ਕਦੇ ਰਾਮਪੁਰੇ ਮੰਡੀ ਜਾਂਦਾ ਤਾਂ ਮੋਢੇ ਦਨਾਲੀ ਰੱਖਦਾ, ਕੁੜਤੇ 'ਤੇ ਗੀਜੇ ਵਿੱਚ 4-5 ਕਾਰਤੂਸ, ਰਿਸ਼ਤੇਦਾਰੀ 'ਚ ਵੀ ਇਹ ਬੰਦੂਕ ਲੈ ਕੇ ਜਾਂਦਾ, ਪਰ ਆਪਣੇ ਪਿੰਡ ਵਿੱਚ ਜਾਂ ਖੇਤ ਬੰਦੂਕ ਨਹੀਂ ਲਿਜਾਂਦਾ ਸੀ। ਪਿੰਡ ਦੇ ਲੋਕ ਗੱਲਾਂ ਕਰਦੇ, ਦੱਸੋ ਭਲਾ ਬਈ ਝੰਡੇ ਦੇ ਮੁੰਡੇ ਨੂੰ ਪਸੇਰੀ ਭਾਰ ਚੱਕੇ ਬਿਨਾਂ ਜੰਗਲ ਨਹੀਂ ਉਤਰਦਾ, ਕਿਸੇ ਨਾਲ ਲਾਗ ਨਹੀਂ, ਡਾਂਟ ਨਹੀਂ, ਕਦੇ ਕੋਈ ਬੋਲ ਬੁਲਾਰਾ ਨਹੀਂ ਹੋਇਆ ਕਿਸੇ ਨਾਲ, ਐਵੇਂ ਵਾਧੂ ਦੀਆਂ ਬੜਕਾਂ ਮਾਰਦਾ ਫਿਰਦਾ, ਇਹਨੂੰ ਖੜਾ ਕੇ ਪੁੱਛੇ ਕੋਈ ਵੀ ਚਲਾਉਣ ਦੀ ਹਿੰਮਤ ਹੈਗੀ ਹੈ? ਚਿੜੀ ਜਿੰਨਾ ਦਿਲ ਨਹੀਂ, ਚੱਕੀ ਫਿਰਦਾ ਧੋਪੜਾ। ਅੰਗ 6 ਮੁਕੰਦੀ ਦੀ 6000 ਨਾਲ ਸਾਰੇ ਗਹਿਣੇ ਬਣ ਗਏ, ਪ੍ਰਾਹੁਣੇ ਨੂੰ ਕੈਂਠਾ ਜੋੜੀ ਵੀ। ਲਿਖਤ ਕਰਨ ਵਾਲੇ ਦਿਨੀ ਮੁਕੰਦੀ ਮੱਲਣ ਨਾਲ ਭਾਈ ਰੂਪੇ ਗਿਆ ਸੀ, ਗਹਿਣਿਆਂ ਦੀ ਤਫਸੀਲ ਸੁਨਿਆਰ ਦੇ ਚਪੱਤੇ 'ਤੇ ਲਿਖਵਾਈ ਸੀ। ਮੁਕੰਦੀ ਨੇ ਗਿਣ ਗਿਣ ਕੇ 4000 ਸੁਨਿਆਰ ਨੂੰ ਫੜਾਇਆ ਅਤੇ ਉਹ ਕੋਠਿਆਂ ਨੂੰ ਵਾਪਸ ਆ ਗਏ। 2010 ਦਿਨਾਂ ਬਾਅਦ ਦੇਣਾ ਕੀਤਾ ਸੀ, ਵਿੱਚੋਂ ਗਹਿਣਿਆਂ ਦੀ ਕਢਾਈ ਬਣਾਈ। ਫਿਰ ਇਕਰਾਰ ਵਾਲੇ ਦਿਨ ਉਹ ਦੋਵੇਂ ਭਾਈ ਰੂਪ ਗਏ। ਇਕੱਲੀ ਇਕੱਲੀ ਟੂਮ ਤਲਵਾਈ ਮੱਲਣ ਆਪਣੇ ਘਰ ਦੀ ਬਹੀ ਨਾਲ ਲੈ ਗਿਆ ਸੀ। ਉਹਦੀ ਬਹੀ ਉੱਤੇ ਇੱਕ ਇੱਕ ਟੂਮ ਦਾ ਵਜ਼ਨ ਲਿਖ ਕੇ ਸਾਰੀਆਂ ਟੂਮਾਂ 4 ਰੱਤੀ ਤੋਲੇ ਦੀਆਂ ਕਸਾਈ ਕੱਟ ਕੇ ਕਦੋਂ ਵੀ ਵਾਪਸ ਮੋੜੀਆਂ ਜਾ ਸਕਦੀਆਂ ਸੀ। ਸਾਰੀਆਂ ਟੂਮਾਂ ਦਾ ਜੋੜ ਕਰਨ ਵੇਲੇ ਸਣੇ ਕਢਾਈ ਬਣਵਾਈ 6000 ਅਤੇ 160 ਰੁਪਏ ਵਾਧੇ ਸੀ। ਮੁਕੰਦੀ ਨੇ ਰੌਲਾ ਪਾਇਆ ਅਤੇ ਬਾਣੀਆਂ ਵਾਲੀ ਜਰਾ ਕੀਤੀ ਤਾਂ ਸੁਨਿਆਰ ਨੇ 60 ਰੁਪਏ ਛੱਡਤੇ। 100 ਰੁਪਏ ਵਾਧੂ ਮੁਕੰਦੀ ਨੇ ਸੁਨਿਆਰ ਨੂੰ ਆਪਣੇ ਕੋਲੋਂ ਦੇ ਦਿੱਤਾ। ਇਹ 100 ਰੁਪਇਆ ਕਿਸੇ ਲਿਖਤ 'ਚ ਨਹੀਂ ਸੀ, ਮੱਲਣ ਨੇ ਹੱਥ ਉਧਾਰ ਮੁਕੰਦੀ ਦਾ ਦੇਣਾ ਸੀ। ਸਾਰੀਆਂ ਟੂਮਾਂ ਅਲੱਗ ਅਲੱਗ ਹਰੇ ਪਤੰਗੀ ਕਾਗਜ਼ਾਂ 'ਚ ਵਲੇਟ ਕੇ ਅਤੇ ਫਿਰ ਗੱਤੇ ਦੇ ਇੱਕ ਡੱਬੇ 'ਚ ਪਾ ਕੇ ਉੱਤੋਂ ਦੀ ਸੀਡ ਨਾਲ ਬੰਨ੍ਹ ਕੇ ਸੁਨਿਆਰ ਨੇ ਮੱਲਣ ਦੇ ਸਮੋਸੇ ਲੜ ਬੰਨ੍ਹਣਾ ਡੱਬਾ ਬੰਨ੍ਹਤਾ। ਮੱਲਣ ਨੇ ਸਮੋਸੇ ਦੀ ਗੰਢ ਉੱਤੋਂ ਦੀ ਦੂਜਾ ਲੜ ਵੀ ਵਲੇਟਿਆ, ਪੋਟਲੀ ਜੀ ਬਣਾ ਕੇ ਉਹਨੂੰ ਜਵਾਕ ਵਾਂਗੂ ਹੱਥਾਂ 'ਚ ਚੁੱਕ ਲਿਆ। ਮੁਕੰਦੀ ਕਹਿੰਦਾ, ਇਉਂ ਹੀ ਠੀਕ ਹੈ, ਇਉਂ ਤਾਂ ਬੁਰਾ ਜਿਹਾ ਲੱਗਦਾ, ਇਹਨੂੰ ਕੱਛ 'ਚ ਲੈ ਲੈ। ਟੂਮਾ ਲੈ ਕੇ ਪਿੰਡ ਆ ਵੜੇ, ਬਾਹਰ ਅੜਾ ਕੇ ਚੰਦ ਕੁਰ ਦੇ ਦੋਵੇਂ ਕੁੜੀਆਂ ਡੱਬੇ 'ਚ ਹਰੇ ਕਾਗਜ਼ ਖੋਲ੍ਹ ਖੋਲ੍ਹ ਟੂਮਾ ਦੇਖਣ ਲੱਗੀਆਂ, ਜਿਵੇਂ ਚਾਨਣ ਹੋਇਆ ਪਿਆ ਹੋਵੇ। ਅਤੇ ਫਿਰ ਟੂਮਾ ਵਾਲਾ ਡੱਬਾ ਚੰਦ ਕੁਰ ਨੇ ਸੰਦੂਕ 'ਚ ਛਪਾ ਕੇ ਰੱਖਤਾ, ਸੰਦੂਕ ਨੂੰ ਜੰਦਾ ਲਾਤਾ। ਜੰਦੇ ਨੂੰ ਇੱਕ ਵਾਰੀ ਖਿੱਚ ਕੇ ਦੇਖਿਆ ਅਤੇ ਕੁੰਜੀ ਆਪਣੀ ਸੁੱਥਣ ਦੇ ਨਾਲੇ ਨਾਲ ਬੰਨ੍ਹ ਲਈ। ਹੁਣ ਬਾਕੀ ਰਹਿ ਗਈ ਦੂਜੀ ਕੁੱਲ ਚੀਜ਼ ਵਾਸਤੇ, ਕੁੜੀ ਦੇ ਸੂਟ, ਹੋਰ ਲੀੜਾ ਕੱਪੜਾ, ਲੱਕੜ ਦੀ ਵੱਡੀ ਪੇਟੀ, ਘੋੜੀ ਦੇ ਪੈਸੇ। ਘਰੇ ਖਾਣ ਨੂੰ ਕਣਕ ਤਾਂ ਬੀਜ ਬਿਜਾਈ ਵੇਲੇ ਹੀ ਮੁੱਕੀ ਸੀ, ਹੁਣ ਲੋਹੜੀ ਤੱਕ ਉਹਨਾਂ 2 ਬੋਰੀਆਂ ਨਾਲ ਡੰਗ ਟਪਾ ਲਿਆ, ਜਿਹੜੀਆਂ ਕਪਾਹ ਵੇਚ ਕੇ ਮੱਲਣ ਨੇ ਨਗਦ ਪੈਸਿਆਂ ਦੀਆਂ ਮੁੱਲ ਲਈਆਂ ਸੀ। ਦੇਣ ਵਾਲੇ ਨੇ ਚੁੱਕਵਾਂ ਭਾਅ ਲਾਇਆ ਸੀ, ਕਪਾਹ ਦੇ ਵੱਟੇ ਬਾਕੀ ਪੈਸੇ ਘਰ ਦੀ ਕਬੀਲਦਾਰੀ 'ਚ ਇੱਧਰ ਉੱਧਰ ਖੱਡੀ ਵੜ ਗਏ ਸੀ। ਦਿਲ 'ਤੇ ਪੱਥਰ ਰੱਖ ਕੇ ਮੱਲਣ ਝੰਡੇ ਦੇ ਘਰ ਗਿਆ। ਦਿਨ ਦੇ ਚਪਾਹ ਵੇਲਾ ਸੀ, ਸੱਥ 'ਚ ਲੋਕ ਧੂਣੀ ਲਾਈ ਬੈਠੇ ਸੀ, 5-7 ਬੰਦੇ ਜਿਨ੍ਹਾਂ 'ਚ ਜਵਾਕ ਵੀ ਸੀ ਅੱਗ ਸੇਕ ਰਹੇ ਸੀ।
ਦੋ ਬੰਦੇ ਪਰਾਂ ਖੁੰਡ ਕੋਲ ਗਰਨੇ ਕੱਢ ਰਹੇ ਸੀ। ਉਹ ਕਿਸੇ ਦੀ ਗੱਲ ਵੀ ਕਰੀ ਜਾ ਰਹੇ ਸੀ। ਮੱਲਣ ਆਪਣੇ ਘਰੋਂ ਆਇਆ, ਸੜਸੜਾਉਂਦਾ ਸੱਥ ਵਿੱਚ ਦੀ ਲੰਘ ਗਿਆ। ਉਹਨੂੰ ਮਹਿਸੂਸ ਹੋਇਆ ਕਿ ਸੱਥ 'ਚ ਬੈਠੇ ਕਿਸੇ ਵੀ ਬੰਦੇ ਨੇ ਉਹਨੂੰ ਨਹੀਂ ਦੇਖਿਆ। ਧੂਣੀ ਸੇਕਣ ਵਾਲੇ ਆਪਣੇ ਧਿਆਨ 'ਚ ਮਗਨ ਸੀ ਅਤੇ ਗਰਨੇ ਕੱਢਣ ਵਾਲੇ ਆਪਣੇ ਗੱਲ 'ਚ ਗੁਆਚੇ ਹੋਏ। ਦੂਰ ਜਾ ਕੇ ਉਹਨੇ ਸੱਥ ਵੱਲ ਮੁੜ ਕੇ ਵੀ ਦੇਖਿਆ, ਉਹਦੇ ਵੱਲ ਕੋਈ ਝਾਕ ਨਹੀਂ ਸੀ ਰਿਹਾ। ਇਸ ਬਚਾਓ ਜਿਹੇ 'ਚ ਉਹਦੇ ਮਨ ਨੂੰ ਕੁਝ ਕੁਝ ਤਸੱਲੀ ਹੋਈ। ਝੰਡਾ ਘਰ ਨਹੀਂ ਸੀ। ਹਰਦਿੱਤ ਆਪਣੇ ਪਾਲੀ ਨੂੰ ਨਾਲ ਲੈ ਕੇ ਬੰਦੂਕ ਸਾਫ਼ ਕਰ ਰਿਹਾ ਸੀ। ਮੱਲਣ ਗਿਆ ਤਾਂ ਹਰਦਿੱਤ ਬੰਦੂਕ ਦੀ ਨਾਲੀ 'ਚ ਇੱਕ ਅੱਖ ਦੱਬ ਕੇ ਝਾਕਦਾ ਪੁੱਛਣ ਲੱਗਿਆ, ਆ ਵੀ ਚਾਚਾ ਸਿਆਂ ਕਿੱਧਰ? ਉਹ ਚਲਾਈ ਤਾਂ ਕਦੇ ਹੈ ਨਹੀਂ, ਇਹਨੂੰ ਸਾਫ਼ ਕਰਨ ਨੂੰ ਕੀ ਲੱਗਿਆ? ਮੱਲਣ ਨੇ ਸਧਾਰਨ ਗੱਲ ਕੀਤੀ, ਚਲਾਓ ਚਾਹੇ ਨਾ ਚਲਾਓ, ਸਾਫ਼ ਤਾਂ ਰੱਖਣੀ ਪੈਂਦੀ ਹੈ। ਲੋਹਾ ਹੈ ਫਿਰ ਵੀ, ਪਿਆ ਪਿਆ ਹੀ ਜੰਗਾਲ ਖਾ ਜਾਂਦਾ, ਸਮਝੇ ਚਾਚਾ ਜੀ? ਤੇਰਾ ਪਿਓ ਨਹੀਂ ਦਿੰਦਾ ਕਿਧਰੇ, ਘਰੇ ਹੀ ਹੈ? ਮੱਲਣ ਨੇ ਮਤਲਬ ਦੀ ਗੱਲ ਹਰਦਿੱਤ ਨੂੰ ਪੁੱਛੀ। ਬਾਪੂ ਉਹ ਬੈਠਕ 'ਚ ਪਿਆ, ਕਿਉਂ, ਕੰਮ ਹੈ ਕੋਈ? ਹਰਦਿੱਤ ਮੱਲਣ ਵੱਲ ਗੁੱਝੀਆਂ ਅੱਖਾਂ ਨਾਲ ਝਾਕਣ ਲੱਗਿਆ, ਕੰਮ ਵੀ ਹੈਗਾ, ਵਗ ਜਾ, ਇਕੱਲਾ ਹੀ ਹੈ ਬੈਠਕ 'ਚ। ਮੱਲਣ ਬੈਠਕ 'ਚ ਗਿਆ, ਝੰਡਾ ਭੂਰੇ ਦੀ ਬੱਕਲ ਮਾਰੀ ਬੈਠਾ ਸੀ, ਕੁਝ ਸੋਚ ਰਿਹਾ ਸੀ। ਮੱਲਣ ਨੂੰ ਦੇਖ ਕੇ ਉਹਨੇ ਆਪਣੀ ਪੱਗ ਠੀਕ ਕੀਤੀ, ਉਹਦਾ ਹਾਲ ਚਾਲ ਪੁੱਛਿਆ। ਨਾਲ ਲੱਗਦੇ ਮੰਜੇ 'ਤੇ ਮੱਲਣ ਝੰਡੇ ਕੋਲ ਬਹਿ ਗਿਆ। ਕਿਵੇਂ ਆਉਣ ਹੋਇਆ? ਝੰਡੇ ਨੇ ਪੁੱਛਿਆ। ਆਉਣਾ ਤਾਂ ਬਸ ਝੰਡਾ ਸੀ, ਛੱਡ ਦੇ ਗੱਲ, ਔਖੇ ਬਹੁਤ ਆ, ਕੁੜੀ ਦਾ ਵਿਆਹ ਆ ਗਿਆ, ਕੋਲ ਕੁਛ ਹੈ ਨਹੀਂ, ਨੱਕ ਤਾਂ ਰੱਖਣਾ ਹੀ ਪਊ। ਲਹਿ ਦੇਖ ਨੱਕ ਕਿਵੇਂ ਨਾ ਕਿਵੇਂ ਰੱਖੋ ਬਈ, ਤੂੰ ਜਾਇਦਾਦ ਦਾ ਮਾਲਕ ਹੈ, ਜਿੰਨੇ ਜੋਗੇ ਹੈਗੇ ਆ ਸੇਵਾ ਦਾ। ਝੰਡੇ ਨੇ ਭੂਰਾ ਪਰੇ ਹਟਾ ਕੇ ਸਿਰ ਤੋਂ ਪੱਗ ਲਾਈ ਅਤੇ ਉਹਦੇ ਵੱਲ ਕੱਢ ਕੇ ਉਹਨੂੰ ਦੁਬਾਰਾ ਬੰਨਣ ਲੱਗਿਆ। ਹੋਰ ਫਿਰ ਤਾਂ ਹੀ ਆਇਆ, ਰੁਪਈਆ 8,000 ਚਾਹੀਦਾ, ਕਿਵੇਂ ਕਰ, ਮੇਰਾ ਬੜਾ ਬੇੜਾ ਬੰਨੇ ਲਾ ਦੇ। ਇੰਨਾ ਰੁਪਈਆ, ਇੰਨੀ ਮਾਇਆ ਕਿੱਥੋਂ ਬਣੂ? ਮੱਲਣ ਸਿਆ, ਉਹ ਕਿਤੋਂ ਘਰ, ਚਾਹੇ ਕਾਲੇ ਚੋਰ ਤੋਂ ਲਿਆ ਕੇ ਦੇ, ਵਿਆਜ ਖਰਾ ਦੁੱਧ ਅਰਗਾ ਲਾ, ਜਿਹੜਾ ਰਾਹ ਹੈ ਵਿਆਜ, ਵਿਆਜੂ ਪੈਸਾ ਤਾਂ ਆਪਾਂ ਕਦੇ ਦਿੱਤਾ ਨਹੀਂ। ਮੱਲਣ ਸਿਆ, ਹੋਰ ਫਿਰ ਭੋਏ, ਤੇਰਾ ਚਿੱਤ ਮੰਨਦਾ ਤਾਂ ਕਰ ਲਾਂਗੇ। ਜ਼ਮੀਨ ਗਹਿਣੇ? ਹਾਂ, ਉਹ ਜ਼ਮੀਨ ਗਹਿਣੇ ਧਰਨ ਦਾ ਫੈਸਲਾ ਕਰਕੇ, ਚਾਹੇ ਉਹ ਘਰੋਂ ਤੁਰਿਆ ਸੀ, ਪਰ ਸ਼ਰੀਕ ਦੇ ਮੂੰਹੋਂ ਗਹਿਣੇ ਦਾ ਸ਼ਬਦ ਸੁਣ ਕੇ ਉਹਨੂੰ ਇੱਕ ਝਟਕਾ ਜਿਹਾ ਲੱਗਿਆ। ਜ਼ਮੀਨ ਗਹਿਣੇ ਦੇਣ ਦਾ ਖਿਆਲ ਮੱਲਣ ਦੇ ਸਿਰ 'ਚੋਂ ਦੀ ਬਿਜਲੀ ਦੀ ਤਾਰ ਵਾਂਗ ਲੰਘ ਗਿਆ। ਜ਼ਮੀਨ ਗਹਿਣੇ ਅਤੇ ਉਹ ਵੀ ਸ਼ਰੀਕ ਨੂੰ। ਝੰਡੇ ਨੇ ਭੂਰੇ ਦੀ ਬੁੱਕਲ ਖੋਲ੍ਹੀ, ਮੰਜੇ ਤੋਂ ਥੱਲੇ ਲੱਤਾਂ ਲਮਕਾ ਕੇ ਬੈਠ ਗਿਆ। ਕਹਿਣ ਲੱਗਾ, ਵਿਆਜ 'ਤੇ ਪੈਸਾ ਤਾਂ ਬਾਣੀਏ ਬਕਾਲ ਦਿੰਦੇ ਨੇ, ਵਿਆਜ 'ਤੇ ਹੀ ਲੈਣੇ ਆ ਤਾਂ ਕਿਸੇ ਮਹਾਜਨ ਨੂੰ ਪੁੱਛ ਲੈ, ਆਪਾਂ ਜੱਟਾਂ ਨੂੰ ਵਿਆਜੂ ਪੈਸਾ ਦੇਣਾ ਕੀ ਆਖੇ, ਅਤੇ ਨਾਲੇ ਮੈਂ ਕਿਹੜਾ ਘਰੋਂ ਕੱਢ ਕੇ ਦੇ ਦੂੰ ਤੈਨੂੰ? ਰੋਕੜੀ, ਮੈਂ ਵੀ ਤਾਂ ਇੱਧਰੋਂ ਉੱਧਰੋਂ ਹੀ ਇਕੱਠਾ ਕਰੂੰ ਪੈਸਾ, ਕੀ ਪਤਾ ਥੋੜ੍ਹਾ ਘਣਾ ਕਿਸੇ ਬਾਣੀਏ ਤੋਂ ਵਿਆਜ 'ਤੇ ਫੜਾਂ। ਫਿਰ ਪੁੱਛਿਆ, ਤੈਨੂੰ ਚਾਹੀਦਾ ਕਿੰਨਾ? ਦੱਸਿਆ ਤਾਂ ਹੈ 8,000। ਤਾਂ ਫਿਰ ਸਿੱਧੀ ਗੱਲ ਹੈ, 2 ਘੁਮਾ 'ਤੇ ਕਰ ਲਾਂਗੇ, 8,000 ਖਰਾ ਕਰੀ, ਕਿਤੇ ਕਰਾਂ ਕਿਵੇਂ ਕਰਾਂ, ਇਹ ਮੇਰਾ ਕੰਮ ਹੈ, ਤੂੰ ਆਪਦਾ ਧੰਦਾ ਸਾਰ। ਸੋਚ ਕੇ ਮੱਲਣ ਕਹਿਣ ਲੱਗਾ, ਇੱਕ ਗੱਲ ਹੈ ਝੰਡਾ ਸਿਆਂ। ਕੀ? ਉਹ ਵੀ ਦੱਸ ਲੈ। ਚੱਲ ਜ਼ਮੀਨ ਹੀ ਲੈ ਲੈ ਫਿਰ, ਜਦੋਂ ਸਰਦਾ ਨਹੀਂ ਹੋਰ ਕਿਵੇਂ ਕਰੀਏ, ਜਦੋਂ ਹੱਥ ਨਹੀਂ ਪੈਂਦਾ ਹੋਰ ਕਿਧਰੇ, ਟਾਹਲੀ ਵਾਲੇ 'ਚੋਂ 2 ਦਿਨਾਂ ਪਰ ਜ਼ਮੀਨ ਮੇਰੇ ਕੋਲ ਹੀ ਰਹਿਣ ਦੇ, ਬਾਹੂ ਵਿੱਚੋਂ ਮੈਂ ਹੀ ਫਸਲ ਦਾ ਹਿੱਸਾ ਲੈਂਦਾ ਰਹੀ, ਜਿਹੜਾ ਰਾਹ ਹੈ ਦੁਨੀਆ ਦਾ। ਹਾਂ, ਇਹ ਤੇਰੀ ਖੁਸ਼ੀ ਹੈ, ਹੁਣ ਤੂੰ ਹੀ ਰੱਖ, ਚਾਹੇ ਹਾੜੀ ਤਾਈਂ 2 ਘੁਮਾਂ 'ਚੋਂ ਜਿੰਨੀ ਹਿੱਸੇ ਦੀ ਕਣਕ ਬਣੀ ਦੇ ਦੀ, ਅਗਲੇ ਸਾਲ ਵੀ ਤੈਨੂੰ ਦੇ ਦੂੰ, ਚੰਗੀ ਫਸਲ ਦਿੰਦਾ ਰਹੇਗਾ ਤਾਂ ਤੂੰ ਹੀ ਰੱਖੀ, ਪਰ ਮੇਰੀ ਮਰਜ਼ੀ ਹੋਈ ਤਾਂ ਬਦਲ ਵੀ ਦਿਓ। ਪੱਕਾ ਨਹੀਂ ਵੀ ਤੂੰ 10 ਸਾਲ ਜ਼ਮੀਨ ਛਡਾਵੇਂ ਵੀ ਨਾ ਅਤੇ ਕਬਜ਼ਾ ਵੀ ਆਪਦਾ ਹੀ ਰੱਖੇ? ਮੱਲਣ ਦੇ ਦਿਮਾਗ 'ਚ ਕੁੜੀ ਦਾ ਵਿਆਹ ਸੀ, ਹੋਰ ਸਭ ਛੱਡ ਕੇ ਉਹਨੇ ਗੱਲ ਤੋੜੀ। ਚੰਗਾ ਠੀਕ ਹੈ, ਸਭ ਠੀਕ ਹੈ, 8,000 ਦਾ ਪ੍ਰਬੰਧ 4-5 ਦਿਨਾਂ 'ਚ ਹੀ ਕਰ ਦੇ, ਜ਼ਮੀਨ ਜਦੋਂ ਮਰਜ਼ੀ ਲਿਖਾ ਲਈ, 2 ਘੁਮਾ ਤੇਰੀ ਹੋ ਚੁੱਕੀ। ਜ਼ਮੀਨ ਤਾਂ ਲਿਖਾ ਲਾਂਗੇ, ਜ਼ਮੀਨ ਕਿਧਰੇ ਨਹੀਂ ਭੱਜੀ ਜਾਂਦੀ, ਉਹ ਤਾਂ ਹੋ ਜੂ। ਚੰਗਾ ਫਿਰ ਮੈਂ ਕੱਲ੍ਹ ਨੂੰ ਹੀ ਕਣਕ ਦਾ ਗੱਡਾ ਭਰਦਾ ਰਾਮਪੁਰੇ ਨੂੰ, ਉੱਥੋਂ ਆੜ੍ਹਤੀਆਂ ਤੋਂ ਪੈਸੇ ਵੀ ਪੁੱਛ ਆਊਂ। ਪਰਸੋਂ ਤੂੰ ਖਰੀਖਤ ਚੌਥ, ਤੇਰਾ 8,000 ਪੱਲੇ ਪਾ ਦੂੰ, ਤੂੰ ਬਸੰਤ ਹੋ ਜਾ, ਢੋਲਿਆਂ ਦੀਆਂ ਲਾ। ਮੱਲਣ ਦੇ ਚਿਹਰੇ 'ਤੇ ਇੱਕ ਸਮੈਲੀ ਜਿਹੀ ਖੁਸ਼ੀ ਜਗੂ ਬੁਝੂ ਕਰਦੀ ਖੇਡ ਉੱਠੀ। ਉਹਨੇ ਸੁਪਨਿਆਂ ਨੂੰ ਜਿਵੇਂ ਸ਼ਕਲ ਮਿਲ ਗਈ ਹੋਵੇ, ਮੰਜੇ ਤੋਂ ਉੱਠ ਕੇ ਘਰ ਨੂੰ ਜਾਣ ਲੱਗਿਆ। ਝੰਡਾ ਕਹਿੰਦਾ, ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ 8,000 ਮੇਰੇ ਕੋਲ ਹੈ ਨਹੀਂ, ਕੁਛ ਤਾਂ ਕਣਕ ਪਾ ਕੇ ਰਾਮਪੁਰਿਓਂ ਲੈ ਆਊਂ, ਬਾਕੀ ਦਾ ਫਿਰ ਮੈਨੂੰ ਬਾਣੀਏ ਤੋਂ ਵਿਆਜੂ ਬਣਨਾ ਪਊ। ਖੈਰ ਕਿਵੇਂ ਕਰਾਂ, ਮੈਂ ਤੇਰਾ 8,000 ਪੂਰਾ ਕਰੂੰ। ਮੱਲਣ ਦੇ ਚਿਹਰੇ 'ਤੇ ਉਦਾਸੀ ਦੀ ਇੱਕ ਪਰਤ ਜਿਹੀ ਚੜ ਗਈ, ਉਹਦੀਆਂ ਅੱਖਾਂ 'ਚ ਗਮੀ ਉਤਰਨ ਲੱਗੀ। ਇਹ ਗੱਲ ਸੁਣ ਕੇ ਵੀ ਸਾਰੀ ਰਕਮ 'ਤੇ 10 ਰੁਪਈਏ ਸੈਂਕੜੇ ਵਧਾਰਾ ਲੱਗੂ, ਸਾਰੀ ਦੁਨੀਆ ਇਹ ਕਰਦੀ ਹੈ, ਹੁਣ ਦੱਸ ਤਾਂ ਤੈਨੂੰ ਫੇਰ ਨਾ ਸਹੀ। ਉਹਨੇ ਮਨ 'ਚ ਸੋਚਿਆ, ਕਹਿ ਦੇਵੇ 2 ਘੁਮਾਂ ਜ਼ਮੀਨ ਦੀ ਫਸਲ ਨਹੀਂ ਖਾਏਗਾ ਤੂੰ, ਪਰ ਉਹ ਕੁਝ ਵੀ ਆਖ ਨਾ ਸਕਿਆ, ਜੱਟ ਦਾ ਕੀ ਹੈ ਕਿਤੇ ਜਵਾਬ ਹੀ ਨਾ ਦੇ ਦੇਵੇ, ਫਿਰ ਕਿੱਥੋਂ ਬਣੇਗੀ ਇੰਨੀ ਰਕਮ? 8,000 ਪੱਲੇ ਪੈ ਜਾਏ ਤਾਂ ਕੁੜੀ ਦੇ ਵਿਆਹ ਦਾ ਫਿਕਰ ਮੁੱਕੇ। ਉਹਨੇ ਬੈਠਕ ਦੀ ਚੁਗਾਟ ਨੂੰ ਹੱਥ ਪਾ ਕੇ ਆਖਿਆ, ਉਹ ਤਾਂ ਠੀਕ ਹੈ ਝੰਡਾ ਸਿਆਂ,
ਵਧਾਰਾ ਲੈਣਾ ਹੈ, ਵਧਾਰਾ ਲਾ ਲਈ। ਮੇਰੇ ਨਾਲ ਕਿਹੜਾ ਤੂੰ ਅੱਡ ਵਿਹਾਰ ਕਰੇਗਾ, ਜਿਵੇਂ ਕਰਨਾ ਕਰਨੀ। ਤੇ ਫਿਰ ਸਾਰੀ ਗੱਲ ਭੁਲਾ ਕੇ ਪੁੱਛਿਆ, ਪਰਸੋਂ ਨੂੰ ਆਵਾਂ ਜਾਂ ਚੌਥੇ? ਝੰਡਾ ਵੀ ਮੰਜੇ ਤੋਂ ਉੱਠਿਆ, ਖੰਗੂਰ ਜੀ ਮਾਰ ਕੇ ਕਹਿੰਦਾ, ਪਰਸੋਂ ਆਥਣੇ ਪਤਾ ਕਰਨੀ ਘਰ ਆ ਕੇ, ਨਹੀਂ ਤਾਂ ਮੈਂ ਤੈਨੂੰ ਆਪ ਹੀ ਦੱਸ ਆਉਂ। ਗਿੱਲਾ ਸੁੱਕਾ ਜਿਹਾ ਮਨ ਲੈ ਕੇ ਮੱਲਣ ਨੇ ਬੈਠਕ ਦੀ ਦਿਹਲੀ ਦੇ ਬਾਹਰ ਪੈਰ ਰੱਖਿਆ ਹੀ ਸੀ ਕਿ ਹਰਦਿੱਤ ਦੀ ਮਾਂ ਡੋਲੂ ਦੁੱਧ ਦਾ ਤੇ ਦੋ ਖਾਲੀ ਬਾਟੀਆਂ ਲੈ ਕੇ ਆ ਖੜੀ। ਕਹਿੰਦੀ, ਭਾਈ ਮੱਲਣਾ, ਆ ਦੁੱਧ ਹੀ ਘੁੱਟ ਪੀ ਕੇ ਜਾਈ, ਹੁਣ ਆ ਜਾ ਬਹਿ ਜਾ। ਹੁਣ ਬਸ ਬੰਤ ਕੁਰੇ, ਦੁੱਧ ਨੂੰ ਕੀ ਹੈ, ਰੱਜੇ ਫਿਰਦੇ ਆ। ਨਹੀਂ ਆ ਜਾ ਬੰਤ ਨੇ, ਬੰਤੂ ਨੇ ਗੇਰੂ ਰੰਗਾ ਕਾੜਨੀ ਦਾ ਦੁੱਧ ਦੋਵੇਂ ਬਾਟੀਆਂ ਚ ਪਾਇਆ ਤੇ ਇੱਕ ਇੱਕ ਬਾਟੀ ਝੰਡੇ ਤੇ ਮੱਲਣ ਦੇ ਹੱਥ ਫੜਾਤੀ। ਕੋਸਾ ਕੋਸਾ ਦੁੱਧ ਘੁੱਟੀ ਘੁੱਟੀ ਪੀਣ ਲੱਗੇ। ਬੰਤੋ ਚਲੀ ਗਈ, ਬਾਟੀਆਂ ਖਾਲੀ ਕਰਕੇ ਦੋਵਾਂ ਨੇ ਅੱਖ ਨਹੀਂ ਮਿਲਾਈ। ਘਰ ਨੂੰ ਜਾ ਰਿਹਾ ਮੱਲਣ ਮਹਿਸੂਸ ਕਰਦਾ ਸੀ ਜਿਵੇਂ ਝੰਡੇ ਦੇ ਘਰ ਦਾ ਦੁੱਧ ਉਹਦੇ ਦਿਲ ਤੇ ਪਿਆ ਹੀ ਰਹਿ ਗਿਆ। ਸੱਥ 'ਚ ਪਹਿਲਾਂ ਵਾਂਗ ਹੀ ਬੰਦੇ ਬੈਠੇ ਸੀ, ਧੂਣੀ ਦੁਆਲੇ ਗੱਲਾਂ ਕਰ ਰਹੇ ਜਵਾਕ, ਖੁੰਡਾ ਉੱਤੇ ਖੇਸਾਂ ਦੀਆਂ ਬੁੱਕਲਾਂ ਮਾਰ ਕੇ ਬੈਠੇ ਬੁੱਢੇ। ਇਸ ਵਾਰ ਵੀ ਉਹ ਅੱਖ ਬਚਾ ਕੇ ਲੰਘ ਗਿਆ, ਪਰ ਹੁਣ ਹਨੇਰਾ ਉੱਤਰ ਆਇਆ ਸੀ। ਮੱਲਣ ਦਾ ਚਿਹਰਾ ਤਾਂ ਕਿਸੇ ਨੂੰ ਦਿਸਿਆ ਹੀ ਨਹੀਂ। ਘਰ ਜਾ ਕੇ ਉਹਨੇ ਦੇਖਿਆ ਝਲਾਣੀ 'ਚ ਚੁੱਲ੍ਹੇ ਮੂਹਰੇ ਸਾਰਾ ਟੱਬਰ ਬੈਠਾ ਹੋਇਆ ਸੀ। ਮੀਤੋ ਰੋਟੀ ਪਕਾ ਰਹੀ ਸੀ, ਜੀਤੋ ਤੇ ਬਲਕਾਰ ਉੱਚਾ ਬੋਲ ਕੇ ਕੋਈ ਗੱਲ ਕਰ ਰਹੇ ਸੀ। ਮੱਲਣ ਦੀ ਪੈਰ ਚਾਲ ਸੁਣ ਕੇ ਚੰਦ ਕੁਰ ਕੋਈ ਭਾਂਡਾ ਮਾਂਜਦੀ ਚੀਕ ਕੇ ਬੋਲੀ, ਚੁੱਪ ਵੇ, ਲੱਗਦਾ ਤੁਹਾਡਾ ਪਿਓ ਹੈ। ਸਾਰੇ ਜਣੇ ਮੱਲਣ ਦੇ ਮੂੰਹ ਵੱਲ ਦੇਖਣ ਲੱਗੇ। ਉਹ ਝਲਾਣੀ 'ਚ ਇੱਕ ਖੂੰਜੇ ਲੱਗ ਕੇ ਬੈਠ ਗਿਆ, ਬੋਲਿਆ ਕੁਝ ਨਹੀਂ। ਅਖੀਰ ਚੰਦ ਕੌਰ ਨੇ ਪੁੱਛਿਆ, ਰੋਟੀ ਦੇਵਾਂ ਤੱਤੀ ਤੱਤੀ? ਉਹ ਕਹਿੰਦਾ, ਇਹਨਾਂ ਨੂੰ ਖੁਆਤੀ? ਹਾਂ, ਇਹ ਤਾਂ ਖਾ ਚੁੱਕੇ, ਕਹਿ ਕੇ ਚੰਦ ਕੁਰ ਤਪਲੇ 'ਚੋਂ ਸਾਗ ਦੀ ਡੋਈ ਭਰ ਕੇ ਥਾਲੀ ਦੇ ਇੱਕ ਪਾਸੇ ਪਾਉਣ ਲੱਗੀ। ਮੀਤੋ ਨੇ ਮੱਕੀ ਦੀਆਂ ਦੋ ਰੋਟੀਆਂ, ਦੋ ਚਾਰ ਖੰਨੇ ਬਣਾਏ ਤੇ ਥਾਲੀ 'ਚ ਧਰਤੇ। ਇੱਕ ਹੱਥ ਉੱਤੇ ਥਾਲੀ ਰੱਖ ਕੇ ਦੂਜੇ ਹੱਥ ਨਾਲ ਮੱਲਣ ਚੁੱਪ ਚਾਪ ਹੀ ਰੋਟੀ ਖਾਣ ਲੱਗਿਆ। ਥਾਲੀ ਤੱਤੀ ਲੱਗੀ ਤਾਂ ਉਹਨੇ ਥੱਲੇ ਸਮੋਸੇ ਦਾ ਲੜ ਲਾ ਲਿਆ। ਘਿਓ ਦੀਆਂ ਕੰਕਰਾਂ ਪਾਣੀ 'ਤੇ ਨਿਤਾਰ ਕੇ ਚੰਦ ਕੁਰ ਨੇ ਉਹਦੇ ਸਾਗ 'ਤੇ ਰੱਖੀਆਂ ਤਾਂ ਬੇਧਿਆਨ ਨਹੀਂ ਘਿਓ ਨੂੰ ਤੱਤੇ ਸਾਗ 'ਚ ਰਲਾਉਣ ਲੱਗ ਪਿਆ। ਛੋਟੇ ਮੁੰਡੇ ਕੁੜੀ ਪਿਓ ਦੇ ਗੰਭੀਰ ਚਿਹਰੇ ਨੂੰ ਦੇਖ ਕੇ ਝਲਾਨੀ 'ਚ ਉੱਠ ਕੇ ਸਬਾਤ ਵਿੱਚ ਜਾ ਕੇ ਹੌਲੀ ਹੌਲੀ ਇੱਕ ਦੂਜੇ ਨਾਲ ਨਿੱਕੀਆਂ ਨਿੱਕੀਆਂ ਗੱਲਾਂ ਕਰਨ ਲੱਗ ਪਏ। ਧੰਨਵਾਦ।